ਸਵਾਗਤ ਹੈ ਜੀ ਤੁਹਾਡਾ ਪੰਜਾਬੀ ਸ਼ੇਅਰ ਬਾਜ਼ਾਰ ਚੈਨਲ ਤੇ ਅੱਜ ਆਪਾਂ ਆਪਣਾ ਕੋਰਸ ਸਟਾਰਟ ਕਰਨ ਲੱਗੇ ਹਾਂ। ਸੋ ਸਭ ਤੋਂ ਪਹਿਲਾਂ ਤੁਸੀਂ ਨੇ ਇਹ ਜਾਣ ਕੇ ਨਹੀਂ ਕੋਰਸ ਕਰਨਾ ਕਿ ਅਸੀਂ ਫ੍ਰੀ ਦੇ ਵਿੱਚ ਸਿੱਖ ਰਹੇ ਹਾਂ, ਕਿਉਂਕਿ ਇਹਦੇ ਵਿੱਚ ਤੁਹਾਨੂੰ ਪੇਡ ਤੋਂ ਬਹੁਤ ਜ਼ਿਆਦਾ ਬਿਹਤਰ ਮਿਲੂਗਾ। ਠੀਕ ਹੈ, ਕਿਉਂਕਿ ਇਹ ਰਿਜ਼ਲਟ ਤੁਹਾਨੂੰ ਕੋਰਸ ਦੇ ਐਂਡ 'ਤੇ ਮਿਲੂਗਾ। ਤਾਂ ਕਰਕੇ ਮਤਲਬ ਕਿ ਜਿਨ੍ਹਾਂ ਨੇ ਵੀ ਜੁਆਇਨ ਕੀਤਾ ਔਰ ਜੁਆਇਨ ਕਰ ਰਹੇ ਨੇ ਉਹਨਾਂ ਨੂੰ ਇੱਕੋ ਰਿਕੁਐਸਟ ਹੈ, ਜੇਕਰ ਅਸੀਂ ਇਹਨੂੰ ਇਹ ਸਮਝ ਕੇ ਜੁਆਇਨ ਕਰਾਂਗੇ ਕਿ ਚਲੋ ਫ੍ਰੀ ਵਾਲਾ ਅੱਜ ਕਲਾਸ ਜੁਆਇਨ ਕਰ ਲਈ, ਕੱਲ੍ਹ ਨੂੰ ਨਹੀਂ ਕੀਤੀ, ਚਲੋ ਆਪਣਾ ਕਿਹੜਾ ਕੁਛ ਜਾਂਦਾ ਜਾਂ ਕੁਛ ਵੀ ਹੈ ਨਾ, ਉਹਦੇ ਵਿੱਚ ਕਿਸੇ ਦਾ ਕੁਛ ਨਹੀਂ ਜਾਣਾ, ਲੋਸ ਸਿਰਫ ਤੁਹਾਡਾ ਹੋਣਾ। ਸੋ ਤਾਂ ਕਰਕੇ ਕਿ ਡੇ ਬਾਈ ਡੇ ਜੋ ਵੀ ਆਪਣੇ ਸਟੈਪ ਬਾਈ ਸਟੈਪ ਕਲਾਸਿਸ ਹੋਣਗੀਆਂ ਉਹਨਾਂ ਨੂੰ ਡੇਲੀ ਟਾਈਮ ਦੇ ਨਾਲ ਜੁਆਇਨ ਕਰਨਾ। ਸੋ ਜਿਨ੍ਹਾਂ ਦੀ ਕੋਈ ਕਲਾਸ ਹੈ ਜਿਹੜੀ ਮਿਸ ਹੋ ਜਾਂਦੀ ਹੈ ਅਤੇ ਨਾਲ ਆਪਾਂ ਰਿਕਾਰਡਡ ਵੀਡੀਓ ਆਪਣੇ ਇਸੇ ਚੈਨਲ ਦੇ ਉੱਪਰ ਪਾਇਆ ਕਰਾਂਗੇ, ਜਿਹਨੂੰ ਦੇਖ ਕੇ ਤੁਸੀਂ ਨੇ ਆਪਣਾ ਜੋ ਵੀ ਕੋਈ ਉਹਦੇ ਬਾਰੇ ਆਪਣਾ ਕਹਿ ਦਈਏ ਕੋਈ ਕੁਐਸਚਨ ਹੈ ਜਾਂ ਕੁਐਰੀ ਹੈ ਉਹਨੂੰ ਨੈਕਸਟ ਡੇ ਤੁਸੀਂ ਨੇ ਮਤਲਬ ਕਿ ਡਿਸਕਸ ਕਰਨਾ ਹੈ। ਸੋ ਆਪਾਂ ਥੋੜ੍ਹੀ ਜਿਹੀ ਹੋਰ ਵੇਟ ਕਰ ਲੈਂਦੇ ਹਾਂ, ਕਿਉਂਕਿ ਬਾਕੀ ਤੁਹਾਨੂੰ ਗੂਗਲ ਮੀਟ ਦੇ ਰੂਲਸ ਬਾਰੇ ਪਤਾ ਲੱਗ ਹੀ ਗਿਆ ਹੋਣਾ ਕਿ ਜਿਹੜੇ ਮਾਈਕਰੋਫੋਨ ਨੇ ਆਪਣੇ ਤੇ ਵੀਡੀਓ ਬੰਦ ਕਰਕੇ ਰੱਖਣੀ ਹੈ। ਔਰ ਜੇ ਕਿ ਤੁਹਾਨੂੰ ਕੋਈ ਗੱਲ ਨਹੀਂ ਸਮਝ ਆ ਰਹੀ ਤਾਂ ਜਿਹੜਾ ਆਪਣਾ ਹੈਂਡ ਰੇਜ਼ ਦਾ ਫੀਚਰ ਹੈ ਉਹਦੇ ਉੱਪਰ ਕਲਿੱਕ ਕਰਕੇ ਤੁਸੀਂ ਆਪਣਾ ਜਿਹੜਾ ਪੁਆਇੰਟ ਹੈ ਉਹਨੂੰ ਡਿਸਕਸ ਕਰ ਸਕਦੇ ਹੋ। ਸੋ ਕੋਈ ਵੀ ਪੁਆਇੰਟ ਉਹ ਸਕਿਪ ਨਹੀਂ ਕਰਨਾ ਜਿਹੜਾ ਤੁਹਾਨੂੰ ਸਮਝ ਨਹੀਂ ਆਇਆ ਔਰ ਅਸੀਂ ਚੁੱਪ ਕਰਕੇ ਬੈਠੇ ਰਹੇ। ਜਿੱਥੇ ਤੁਹਾਨੂੰ ਕਿਤੇ ਕੋਈ ਡਾਊਟ ਲੱਗੇ, ਜਿਹੜੀ ਗੱਲ ਸਮਝ ਨਾ ਆਵੇ, ਉੱਥੇ ਤੁਸੀਂ ਆਪਣੀ ਜੋ ਵੀ ਕੁਐਰੀ ਹੈ ਹੈਂਡ ਰੇਜ਼ ਵਾਲਾ ਬਟਨ ਪ੍ਰੈਸ ਕਰਕੇ ਉਦੋਂ ਬਾਅਦ ਦੇ ਵਿੱਚ ਡਿਸਕਸ ਕਰ ਸਕਦੇ ਹੋ ਅਤੇ ਆਪਾਂ ਅੱਗੇ ਚੱਲਾਂਗੇ ਫਿਰ। ਸੋ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਕਲਾਸ ਸ਼ੁਰੂ ਕਰਦੇ ਹਾਂ ਜੀ। ਹੁਣ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸ਼ੇਅਰ ਮਾਰਕੀਟ ਨੂੰ ਲੈ ਕੇ ਹਰੇਕ ਦੇ ਦਿਮਾਗ ਦੇ ਵਿੱਚ ਬਹੁਤ ਸਵਾਲ ਪਏ ਨੇ। ਕੋਈ ਇਸ ਨੂੰ ਜੂਆ ਸਮਝ ਰਿਹਾ, ਕੋਈ ਇਸ ਨੂੰ ਬਿਜ਼ਨਸ ਸਮਝ ਰਿਹਾ, ਔਰ ਕੁਛ ਲੋਕ ਐਵੇਂ ਦੇ ਨੇ ਜਿਨ੍ਹਾਂ ਨੂੰ ਇਸ ਬਾਰੇ ਬਿਲਕੁਲ ਨਹੀਂ ਪਤਾ। ਸੋ ਇਹਨਾਂ ਦਾ ਕਾਰਨ ਕੀ ਹੈ, ਲੋਕ ਇਹਨੂੰ ਜੂਆ ਕਿਉਂ ਕਹਿੰਦੇ ਆ ਅਤੇ ਬਿਜ਼ਨਸ ਕਿਉਂ ਕਹਿੰਦੇ ਆ? ਇਹਦਾ ਸਭ ਤੋਂ ਵੱਡਾ ਰੀਜ਼ਨ ਕੀ ਹੈ ਕਿ ਜਦੋਂ ਅਸੀਂ ਬਿਨਾਂ ਸਿੱਖੇ ਤੋਂ ਕਿਸੇ ਦੇ ਪਿੱਛੇ ਲੱਗ ਕੇ ਜਾਂ ਕਿਸੇ ਦੇ ਕਹੇ ਕਹਾਏ ਇਹਦੇ ਵਿੱਚ ਐਂਟਰ ਕਰ ਜਾਂਦੇ ਹਾਂ ਔਰ ਸਾਨੂੰ ਇਹਦੇ ਬਾਰੇ ਨੌਲੇਜ ਬਿਲਕੁਲ ਨਹੀਂ ਹੁੰਦੀ, ਤਾਂ ਕੀ ਹੈ ਉਹ ਸਾਡਾ ਇੱਕ ਲੋਸ ਵਾਲੇ ਪਾਸੇ ਤੁਰਨ ਦਾ ਸਟੈਪ ਹੋ ਜਾਂਦਾ, ਜਾਂ ਫਿਰ ਆਪਾਂ ਇਹ ਕਹਿ ਦਈਏ ਕਿ ਜੂਏ ਵਾਲਾ ਕੰਮ ਹੋ ਜਾਂਦਾ। ਕਈ ਵਾਰ ਸਾਡਾ ਤੁੱਕਾ ਲੱਗ ਵੀ ਜਾਂਦਾ ਔਰ ਕਈ ਵਾਰ ਸਾਡਾ ਜਿਹੜਾ ਪ੍ਰੋਪਰ ਹੈ ਲੋਸ ਵੀ ਹੋ ਜਾਂਦਾ। ਸੋ ਉਹਦੇ ਕਰਕੇ ਜਿਹੜੇ ਹੁਣ ਇਹਨੂੰ ਸਿੱਖ ਕੇ ਕਰਦੇ ਆ ਉਹਨਾਂ ਵਾਸਤੇ ਬਿਜ਼ਨਸ ਹੈ, ਕਿਉਂਕਿ ਉਹਨਾਂ ਕੋਲ ਇੱਕ ਪ੍ਰੋਪਰ ਸੈਟਅਪ ਹੁੰਦਾ ਔਰ ਸੈਟਅਪ ਦੇ ਅਕੋਰਡਿੰਗ ਟਰੇਡ ਕਰਦੇ ਆ ਅਤੇ ਜਿਹੜਾ ਆਪਣਾ ਲੋਸ ਹੈ ਉਹਨੂੰ ਮੇਨਟੇਨ ਕਰਕੇ ਰੱਖਦੇ ਆ। ਅਤੇ ਬਾਕੀ ਆਪਾਂ ਕਲਾਸ ਸ਼ੁਰੂ ਕਰਦੇ ਹਾਂ ਜੀ। ਅਤੇ ਆਪਣਾ ਜਿਹੜਾ ਸਭ ਤੋਂ ਪਹਿਲਾ ਪੁਆਇੰਟ ਹੈ ਉਹ ਕੀ ਹੈ ਕਿ ਸ਼ੇਅਰ ਮਾਰਕੀਟ ਹੁੰਦੀ ਕੀ ਹੈ, ਸ਼ੇਅਰ ਜਾਂ ਸਟਾਕ ਮਾਰਕੀਟ ਕਿਹਨੂੰ ਕਹਿੰਦੇ ਨੇ। ਹੁਣ ਜਿਵੇਂ ਆਪਾਂ ਨੋਰਮਲ ਮੰਡੀਆਂ ਬਾਰੇ ਸਾਨੂੰ ਪਤਾ ਹੈ, ਕੋਈ ਸਬਜ਼ੀ ਮੰਡੀ ਹੁੰਦੀ ਹੈ, ਕੋਈ ਫਲਾਂ ਦੀ ਮੰਡੀ ਹੁੰਦੀ ਹੈ, ਜਿੱਥੇ ਕੀ ਹੈ ਲੋਕ ਫਲ ਜਾਂ ਸਬਜ਼ੀਆਂ ਵੇਚਣ ਵੀ ਆਉਂਦੇ ਆ ਅਤੇ ਖਰੀਦਣ ਵੀ ਆਉਂਦੇ ਆ। ਉਸੇ ਤਰ੍ਹਾਂ ਜਿਹੜਾ ਸ਼ੇਅਰ ਮਾਰਕੀਟ ਹੈ, ਸ਼ੇਅਰ ਮਾਰਕੀਟ ਦੇ ਵਿੱਚ ਕੀ ਹੈ, ਲੋਕ ਸ਼ੇਅਰਾਂ ਨੂੰ ਐਕਸਚੇਂਜ ਕਰਦੇ ਆ, ਮੀਨਜ਼ ਕਿ ਉਹਨਾਂ ਨੂੰ ਖਰੀਦਦੇ ਵੀ ਹੈ ਅਤੇ ਵੇਚਦੇ ਵੀ ਹੈ। ਸਟਾਕ ਮਾਰਕੀਟ ਇੱਕ ਇੱਦਾਂ ਦਾ ਪਲੇਟਫਾਰਮ ਹੈ ਜਿੱਥੇ ਲੋਕ ਸ਼ੇਅਰ ਨੂੰ ਐਕਸਚੇਂਜ ਕਰਦੇ ਆ। ਹੁਣ ਨੈਕਸਟ ਪੁਆਇੰਟ ਆਪਣਾ ਨੈਕਸਟ ਪੁਆਇੰਟ ਹੈ ਕਿ ਸਟਾਕ ਹੁੰਦਾ ਕੀ ਹੈ ਔਰ ਇਹਨੂੰ ਲਿਸਟ ਕਰਨ ਦੀ ਸਾਨੂੰ ਲੋੜ ਕੀ ਹੁੰਦੀ ਹੈ। ਕਿਉਂਕਿ ਜਦੋਂ ਆਪਾਂ ਸਟਾਕ ਮਾਰਕੀਟ ਬਾਰੇ ਜਾਂ ਸ਼ੇਅਰ ਮਾਰਕੀਟ ਬਾਰੇ ਸਿੱਖਣਾ ਸਟਾਰਟ ਕੀਤਾ ਹੈ ਤਾਂ ਜਿਵੇਂ ਤੁਹਾਨੂੰ ਦੱਸਿਆ ਕਿ ਬਿਲਕੁਲ ਆਪਾਂ ਜ਼ੀਰੋ ਲੈਵਲ ਤੋਂ ਸਟਾਰਟ ਕਰਾਂਗੇ ਤਾਂ ਕਿ ਕੋਈ ਵੀ ਕਿਸੇ ਦੀ ਕੋਈ ਬਰੀਕੀ ਵਿੱਚੋਂ ਸਕਿਪ ਨਾ ਹੋ ਜੇ। ਅਤੇ ਜਿਵੇਂ ਕਿ ਆਪਾਂ ਕਹਿੰਦੇ ਹਾਂ ਕਿ ਸਟਾਕ ਕੀ ਹੁੰਦਾ ਔਰ ਇਹਨੂੰ ਸਾਨੂੰ ਲਿਸਟ ਕਰਨ ਦੀ ਲੋੜ ਕਿਉਂ ਪੈਂਦੀ ਹੈ। ਹੁਣ ਜਿਵੇਂ ਮੰਨ ਕੇ ਚਲੋ ਫਾਰ ਐਗਜ਼ਾਮਪਲ ਟਾਟਾ ਹੈ, ਟਾਟਾ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਅਤੇ ਉਹਦੇ ਕੋਲ ਕੀ ਹੈ ਆਲਰੇਡੀ 2 ਸਟਾਕ ਪਹਿਲਾਂ ਤੋਂ ਨੇ, ਜਿਹੜੇ ਕਿ ਟਾਟਾ ਸਟੀਲ ਅਤੇ ਟਾਟਾ ਮੋਟਰਸ ਹੋ ਗਏ। ਜਿਵੇਂ ਹੁਣ ਉਹ ਕੀ ਚਾਹੁੰਦਾ ਹੈ ਕਿ ਆਪਣਾ ਜਿਹੜਾ ਬਿਜ਼ਨਸ ਹੈ ਉਹਨੂੰ ਹੋਰ ਡਿਵੈਲਪ ਕਰੇ, ਔਰ ਉਹ ਕਿਹੜੇ ਪਾਸੇ ਜਾਣਾ ਚਾਹੁੰਦਾ ਹੁਣ ਦੁਬਾਰਾ, ਮਤਲਬ ਕਿ ਕੈਮੀਕਲ ਸਾਈਡ ਪਾਸੇ,
ਤੇ ਉਹ ਕੀ ਚਾਹੁੰਦਾ ਕਿ ਇੱਕ ਸਟਾਕ ਹੈ ਜਿਹੜਾ ਉਹ ਟਾਟਾ ਕੈਮੀਕਲ ਦੇ ਨਾਂ 'ਤੇ ਆਪਾਂ ਕੀ ਹੈ ਲਿਸਟ ਕਰਵਾਈਏ। ਹੁਣ ਸਾਰਿਆਂ ਦੇ ਦਿਮਾਗ ਦੇ ਵਿੱਚ ਇਹ ਹੋਊਗਾ ਕਿ ਲਿਸਟ ਕਰਵਾਉਣਾ ਕਿਵੇਂ ਹੈ, ਕਿ ਆਪਾਂ ਵੀ ਕਰਵਾ ਸਕਦੇ ਹਾਂ, ਇਹਦੇ ਪ੍ਰੋਸੈਸ ਕੀ ਨੇ, ਹੈ ਨਾ। ਅਤੇ ਉਹਨਾਂ ਦੇ ਵਾਸਤੇ ਕੀ ਕਰਨਾ ਪਊਗਾ, ਇਹਨੂੰ ਸਟੈਪ ਬਾਏ ਸਟੈਪ ਸਾਨੂੰ ਸਟੱਡੀ ਕਰਨਾ ਪਊਗਾ। ਔਰ ਨਾਲ ਤੁਹਾਨੂੰ ਇੱਕ ਗੱਲ ਹੋਰ ਕਹਿ ਰਿਹਾ ਮੈਂ ਕਿ ਜਿਹੜੇ ਵੀ ਪੁਆਇੰਟ ਨੇ ਉਹਨਾਂ ਨੂੰ ਚਾਹੇ ਤਾਂ ਨੋਟ ਡਾਊਨ ਕਰ ਲਓ, ਕਿਉਂਕਿ ਕੱਲ੍ਹ ਦੀ ਕਲਾਸ ਜਦੋਂ ਸਟਾਰਟ ਹੋਊਗੀ ਉਹਦੇ ਵਿੱਚ ਆਪਾਂ ਕੁਐਸਚਨ ਪੁੱਟ ਕਰਨੇ ਆ, ਔਰ ਕਿਸੇ ਤੋਂ ਵੀ ਰੈਂਡਮਲੀ ਕੋਈ ਵੀ ਕੁਐਸਚਨ ਪੁੱਟ ਕੀਤਾ ਜਾ ਸਕਦਾ ਹੈ, ਜਾਂ ਫਿਰ ਹੋ ਸਕਦਾ ਪੂਰੇ ਦੇ ਪੂਰੇ ਇੱਕ ਤੋਂ ਹੀ ਪੁੱਛੇ ਜਾਣ। ਸੋ ਤਾਂ ਕਰਕੇ ਚਾਹੇ ਤਾਂ ਇਹਨਾਂ ਨੂੰ ਨਾਲ ਦੀ ਨਾਲ ਨੋਟ ਡਾਊਨ ਕਰ ਲਓ, ਚਾਹੇ ਫਿਰ ਦੁਬਾਰਾ ਜੋ ਮੈਂ ਤੁਹਾਨੂੰ ਕਹਿ ਰਿਹਾ ਕਿ 7 ਵਜੇ ਤੱਕ ਮੰਨ ਕੇ ਚਲੋ ਸ਼ਾਮ ਤੱਕ ਜਿਹੜੀ YouTube 'ਤੇ ਵੀਡੀਓ ਆਪਾਂ ਅਪਲੋਡ ਕਰ ਦਾਂਗੇ ਅਤੇ ਉਹਦੇ ਅਕੋਰਡਿੰਗ ਤੁਸੀਂ ਕਰ ਲਿਓ। ਸੋ ਤਾਂ ਕਰਕੇ ਬਾਕੀ ਜੇ ਕਿਸੇ ਨੂੰ ਹੁਣ ਤੱਕ ਕੋਈ ਕੁਐਰੀ ਹੈ ਤਾਂ ਆਪਣਾ ਹੈਂਡ ਰੇਜ਼ ਕਰਕੇ ਜਾਂ ਫਿਰ ਮਾਈਕ ਔਨ ਕਰਕੇ ਤੁਸੀਂ ਕਲੀਅਰ ਕਰ ਸਕਦੇ ਹੋ, ਅਦਰਵਾਈਜ਼ ਆਪਾਂ ਅੱਗੇ ਚੱਲ ਰਹੇ ਹਾਂਗੇ, ਠੀਕ ਹੈ। ਅਤੇ ਹੁਣ ਜਿਵੇਂ ਤੁਹਾਨੂੰ ਕਿਹਾ ਕਿ ਟਾਟਾ ਨੂੰ ਹੁਣ ਕੈਮੀਕਲ ਦਾ ਇੱਕ ਜਿਹੜਾ ਸਟਾਕ ਹੈ ਉਹ ਲਾਂਚ ਕਰਨ ਦੀ ਜ਼ਰੂਰਤ ਹੈ, ਉਹਦੇ ਵਾਸਤੇ ਉਹ ਸਟੈਪ ਕੀ ਨੇ, ਕੀ ਕਰਨਾ ਪਊਗਾ। ਹੁਣ ਮੰਨ ਕੇ ਚੱਲੋ ਕਿ ਜਦੋਂ ਵੀ ਕੋਈ ਸਟਾਕ ਲਾਂਚ ਕਰਦਾ ਤਾਂ ਉਹਦੇ ਵਿੱਚੋਂ ਸਭ ਤੋਂ ਵੱਡੀ ਕੰਡੀਸ਼ਨ ਕੀ ਹੈ ਕਿ ਜਿਹਨੇ ਸਟਾਕ ਲਾਂਚ ਕਰਨਾ ਹੈ ਉਹ ਕੰਪਨੀ ਕੀ ਹੋਣੀ ਚਾਹੀਦੀ ਹੈ, ਪ੍ਰਾਈਵੇਟ ਲਿਮਟਿਡ ਕੰਪਨੀ ਹੋਣੀ ਚਾਹੀਦੀ ਹੈ, ਤਾਂ ਹੀ ਉਹ ਆਪਣਾ ਕੀ ਹੈ ਪਬਲਿਕਲੀ ਜਿਹੜਾ ਆਪਣਾ ਸਟਾਕ ਹੈ ਉਹਨੂੰ ਲਾਂਚ ਕਰ ਸਕਦੇ ਹੋ। ਤਾਂ ਇਹਦੇ ਵਾਸਤੇ ਕੰਡੀਸ਼ਨਾਂ ਕੀ ਨੇਗੀਆਂ, ਇਹਦੇ ਵਾਸਤੇ ਕੀ ਹੈ ਕਿ ਆਪਾਂ ਨੂੰ ਜਿਹੜਾ ਸਟਾਕ ਹੈ ਉਹਨੂੰ ਲਾਂਚ ਕਰਨ ਦੀ ਜਾਂ ਕਹਿ ਦਈਏ ਵੀ ਲਿਸਟ ਕਰਨ ਦੀ ਜ਼ਰੂਰਤ ਕਿਉਂ ਪੈਂਦੀ ਹੈ। ਹੁਣ ਫਾਰ ਐਗਜ਼ਾਮਪਲ ਆਪਣੇ ਕੋਲੇ ਕੀ ਹੈ ਆਪਣੇ ਕੋਲੇ ਕਿ ਅਸੀਂ ਨੇ ਕੋਈ ਹੌਸਪੀਟਲ ਹੈ ਜਾਂ ਕੁਛ ਵੀ ਖੋਲ੍ਹਿਆ ਹੋਇਆ ਹੈ, ਔਰ ਉਹਦੇ ਵਾਸਤੇ ਨਾਲ ਅਸੀਂ ਨੇ ਕੋਈ ਨਵਾਂ ਹੌਸਪੀਟਲ ਜਾਂ ਆਪਾਂ ਕਹਿ ਦਈਏ ਕੋਈ ਕੈਮੀਕਲ ਸਟੋਰ ਉਹ ਖੋਲ੍ਹਣਾ ਹੈ। ਔਰ ਹਰੇਕ ਚੀਜ਼ ਨੂੰ ਆਪਾਂ ਨੂੰ ਓਪਨ ਕਰਨ ਵਾਸਤੇ ਕਾਹਦੀ ਜ਼ਰੂਰਤ ਹੁੰਦੀ ਹੈ, ਮੇਨ ਪੈਸੇ ਦੀ ਜ਼ਰੂਰਤ ਹੁੰਦੀ ਹੈ। ਹੁਣ ਪੈਸੇ ਦੇ ਦੋ ਤਰੀਕੇ ਨੇ, ਚਾਹੇ ਤਾਂ ਅਸੀਂ ਬੈਂਕ ਤੋਂ ਲੋਨ ਲੈ ਲਈਏ ਜਾਂ ਫਿਰ ਆਪਾਂ ਉਹਦਾ ਕੀ ਕਰ ਸਕਦੇ ਹਾਂਗੇ, ਦੋ ਪਾਰਟਨਰ ਮਿਲ ਕੇ ਮਤਲਬ ਕਿ ਸ਼ੇਅਰ ਕਰਕੇ ਆਪ ਦੇ ਵਿੱਚ 50% ਪਾ ਕੇ ਉਹ ਬਿਜ਼ਨਸ ਸਟਾਰਟ ਕਰ ਸਕਦੇ ਹਾਂ। ਸੋ ਇਸੇ ਦੇ ਅਕੋਰਡਿੰਗ ਜਿਹੜੀਆਂ ਵੱਡੀਆਂ ਕੰਪਨੀਆਂ ਨੇ ਉਹ ਕੀ ਹੈ ਆਪਣੀ ਲਿਸਟ ਨੂੰ ਜਿਹੜਾ ਆਪਣਾ ਸਟਾਕ ਹੈ ਉਹਨੂੰ ਲਿਸਟ ਕਰਕੇ ਲੋਕਾਂ ਦੇ ਫੰਡਿੰਗ ਦੇ ਅਕੋਰਡਿੰਗ ਉਹਨੂੰ ਮਤਲਬ ਕਿ ਅੱਗੇ ਵਧਾਉਂਦੇ ਨੇ ਆਪਣੇ ਕੰਮ ਨੂੰ। ਜਿਵੇਂ ਕਿ ਤੁਸੀਂ ਪਹਿਲਾਂ ਜਾਣਦੇ ਹੋ, ਜਿਵੇਂ ਟਾਟਾ ਦੀ ਗੱਲ ਕਰਕੇ ਹਟੇ ਆਪਾਂ, ਅਤੇ ਉਹਨਾਂ ਦੇ ਵਿੱਚ ਕੀ ਹੈ ਫੰਡਿੰਗ ਲੋਕਾਂ ਦੀ ਹੁੰਦੀ ਹੈ। ਸਿਰਫ ਉਹਨਾਂ ਨੇ ਕਰਨਾ ਕੀ ਹੁੰਦਾ, ਇੱਕ ਵਾਰ ਜਿਹੜਾ ਆਪਣਾ ਸਟਾਕ ਹੈ ਸਟਾਕ ਨੂੰ ਲਿਸਟ ਕਰਨਾ ਹੁੰਦਾ। ਸੋ ਸਟਾਕ ਨੂੰ ਲਿਸਟ ਕਰਨ ਵਾਸਤੇ ਜਿਵੇਂ ਤੁਹਾਨੂੰ ਦੱਸਿਆ ਕਿ ਸਭ ਤੋਂ ਪਹਿਲੀ ਕੰਡੀਸ਼ਨ ਕੀ ਹੈ ਕਿ ਜਿਹੜੀ ਕੰਪਨੀ ਨੇ ਚਾਹੇ ਆਪਾਂ ਨੇ ਕਰਾਉਣਾ ਕੁਛ ਵੀ ਹੈ, ਉਹਦੇ ਵਾਸਤੇ ਫਸਟ ਸਟੈਪ ਇਹੀ ਹੈ ਕਿ ਕੰਪਨੀ ਹੈ ਜਿਹੜੀ ਉਹ ਪ੍ਰਾਈਵੇਟ ਲਿਮਟਿਡ ਹੋਵੇ। ਉਦੋਂ ਬਾਅਦ ਦੇ ਵਿੱਚ ਕੀ ਹੈ ਆਪਣੇ ਡਾਕੂਮੈਂਟੇਸ਼ਨ ਪੂਰੀ ਕਰਕੇ ਜੋ ਕੁਛ ਵੀ ਹੁੰਦਾ ਉਹ ਸਾਨੂੰ ਸੈਬੀ ਨੂੰ ਦੇਣੀ ਪੈਂਦੀ ਹੈ। ਹੁਣ ਸੈਬੀ ਕੀ ਹੈ, ਸੈਬੀ ਹੈਗੀ ਸਿਕਿਉਰਿਟੀ ਐਂਡ ਐਕਸਚੇਂਜ ਬੋਰਡ ਆਫ ਇੰਡੀਆ। ਇਹਦਾ ਮੇਨ ਕੰਮ ਕੀ ਹੈ ਸੈਬੀ ਦਾ, ਇਹ 1992 ਦੇ ਵਿੱਚ ਮਤਲਬ ਕਿ ਇਹਦਾ ਐਕਟ ਪਾਸ ਹੋਇਆ, ਅਤੇ ਮੇਨ ਕੰਮ ਕੀ ਹੈ ਇਹਦਾ ਮਤਲਬ ਕਿ ਜਿਹੜੇ ਇਨਵੈਸਟਰ ਨੇ ਉਹਨਾਂ ਦਾ ਟਰਸਟ ਗੇਨ ਕਰਨਾ। ਜਦੋਂ ਕੋਈ ਸਟਾਕ ਲਿਸਟ ਹੋਣਾ ਹੁੰਦਾ ਤਾਂ ਸਭ ਤੋਂ ਪਹਿਲਾਂ ਉਹਨੂੰ ਸੈਬੀ ਕੋਲ ਜਾਣਾ ਪੈਂਦਾ। ਸੈਬੀ ਕੀ ਕਰਦੀ ਹੈ ਕਿ ਉਦੋਂ ਬਾਅਦ ਦੇ ਵਿੱਚ ਜੋ ਵੀ ਬੰਦਾ ਹੁੰਦਾ ਕਿ ਸਟਾਕ ਉਹਦੇ ਜੋ ਵੀ ਡਾਕੂਮੈਂਟ ਹੁੰਦੇ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਸਟੱਡੀ ਕਰਦੇ ਨੇ। ਸਟੱਡੀ ਕਰਨ ਤੋਂ ਬਾਅਦ ਦੇ ਵਿੱਚ ਚੈੱਕ ਕਰਦੇ ਨੇ ਕਿ ਅਸਲ ਦੇ ਵਿੱਚ ਜਿਹੜਾ ਪ੍ਰੋਜੈਕਟ ਇਹਨਾਂ ਨੇ ਡਾਕੂਮੈਂਟ ਦੇ ਵਿੱਚ ਸ਼ੋਅ ਕੀਤਾ ਹੋਇਆ ਰੀਅਲ ਦੇ ਵਿੱਚ ਉਹ ਅਪਲਾਈ ਕਿਤੇ ਕਰਨਾ ਹੈ ਜਾਂ ਨਹੀਂ ਕਰਨਾ, ਕਿਤੇ ਕੋਈ ਕੰਮ ਫੇਕ ਤਾਂ ਨਹੀਂ। ਅਤੇ ਤਾਂ ਕਰਕੇ ਉਹਦੀ ਪੂਰੀ ਦੀ ਪੂਰੀ ਡੀਪਲੀ ਇਨਵੈਸਟੀਗੇਸ਼ਨ ਕਰਕੇ ਕਿ ਹਾਂ ਬਾਕੀ ਦੇ ਵਿੱਚ ਇਹ ਬੰਦਾ ਜੋ ਕੰਮ ਕਰਨਾ ਚਾਹੁੰਦਾ ਮਤਲਬ ਕਿ ਜਿਹਦੇ ਅਕੋਰਡਿੰਗ ਇਹ ਸਟਾਕ ਲਿਸਟ ਕਰਕੇ ਲੋਕਾਂ ਤੋਂ ਫੰਡਿੰਗ ਕਰਾਉਣਾ ਚਾਹੁੰਦਾ ਉਹ ਪ੍ਰੋਜੈਕਟ ਰੀਅਲ ਦੇ ਵਿੱਚ ਹੈਗਾ ਜਾਂ ਨਹੀਂ ਹੈਗਾ। ਜਦੋਂ ਮਤਲਬ ਕਿ ਪੂਰੇ ਦੇ ਪੂਰੇ ਪ੍ਰੋਸੈਸ ਦੇ ਵਿੱਚੋਂ ਜਿਹੜਾ ਉਹਨਾਂ ਦਾ ਮਤਲਬ ਕਿ ਡਾਕੂਮੈਂਟੇਸ਼ਨ ਲੰਘ ਜਾਂਦੀ ਹੈ ਤਾਂ ਇਹ ਆਪਣੇ ਵੱਲੋਂ ਉਹਨੂੰ ਪਾਸ ਕਰਕੇ ਅਤੇ ਉਹਦਾ ਕੀ ਕਰ ਦਿੰਦੇ ਨੇ, IPO ਲਾਂਚ ਕਰ ਦਿੰਦੇ ਨੇ ਪਹਿਲੀ ਵਾਰ। IPO ਕੀ ਹੈ ਕਿ ਡਾਇਰੈਕਟ ਜਿਹੜਾ ਸਟਾਕ ਹੈ ਉਹ ਡਾਇਰੈਕਟ ਐਕਸਚੇਂਜ ਦੇ ਉੱਪਰ ਲਿਸਟ ਨਹੀਂ ਹੁੰਦਾ। ਸਭ ਤੋਂ ਪਹਿਲਾਂ ਉਹਦਾ ਕੀ ਹੁੰਦਾ ਮਤਲਬ ਕਿ ਜੋ ਵੀ ਆਪਣਾ ਸਟਾਕ ਹੈ ਉਹਦੀ ਫੇਸ ਵੈਲਿਊ ਦੇਖੀ ਜਾਂਦੀ ਹੈ, ਔਰ ਉਹਦੇ ਵਿੱਚ ਇਹ ਦੇਖਿਆ ਜਾਂਦਾ ਕਿ ਕਿੰਨੇ ਲੋਕਾਂ ਨੂੰ ਇਹਦੀ ਜ਼ਰੂਰਤ ਹੈ ਔਰ ਕਿੰਨੀ ਇਹਦੀ ਆਪਾਂ ਕਹਿ ਦਈਏ ਕਿ ਇਨਵੈਸਟਮੈਂਟ ਇਹਦੇ ਵਾਸਤੇ ਚਾਹੀਦੀ ਹੈ। ਉਹਦੇ ਅਕੋਰਡਿੰਗ ਜਿਹੜਾ ਸੈਬੀ ਹੈ ਉਹ ਕੀ ਕਰਦਾ, ਇੱਕ ਫਿਕਸ ਪ੍ਰਾਈਸ ਸੈੱਟ ਕਰ ਦਿੰਦਾ। ਜਿਹੜਾ ਆਪਣਾ IPO ਹੈ, ਜਦੋਂ ਸਟਾਕ IPO ਦੇ ਵਿੱਚ ਆਉਂਦਾ ਇਟ ਮੀਨਸ ਕਿ ਉਹ ਪ੍ਰਾਇਮਰੀ ਮਾਰਕੀਟ ਦੇ ਵਿੱਚ ਹੁੰਦਾ ਅਤੇ ਸੈਕੰਡਰੀ ਮਾਰਕੀਟ ਦੇ ਵਿੱਚ ਨਹੀਂ ਹੁੰਦਾ। ਪ੍ਰਾਇਮਰੀ ਮਾਰਕੀਟ ਦਾ ਕੰਮ ਕੀ ਹੈ ਕਿ ਉਹਦਾ ਰੇਟ ਹੈ ਜਿਹੜਾ ਉਹ ਫਿਕਸ ਹੁੰਦਾ। ਇਹ ਹੋ ਸਕਦਾ 3 ਤੋਂ ਲੈ ਕੇ 5 ਦਿਨਾਂ ਦੇ ਵਿੱਚ ਪ੍ਰਾਇਮਰੀ ਮਾਰਕੀਟ ਦੇ ਵਿੱਚ ਰਹੇ। ਜਿਵੇਂ ਕਿ ਤੁਸੀਂ ਸੁਣਿਆ ਹੋਊਗਾ ਕਿ ਕਿਸੇ ਕੰਪਨੀ ਦਾ IPO ਲਾਂਚ ਹੋਇਆ
ਜਾਂ ਫਿਰ ਕਿਸੇ ਨੇ ਆਈਪੀਓ ਦੇ ਵਿੱਚ ਪੈਸੇ ਲਾਏ ਸੀ ਉਹਦੇ ਡਬਲ ਹੋ ਗਏ ਜਾਂ ਟ੍ਰਿਪਲ ਹੋ ਗਏ, ਕੁਛ ਵੀ ਹੈ। ਸੋ ਇਹਦਾ ਮੇਨ ਰੀਜ਼ਨ ਕੀ ਹੈ? ਜਦੋਂ ਕਿ ਆਈਪੀਓ ਲਾਂਚ ਹੋ ਜਾਂਦਾ ਹੈ, ਸਪੋਜ਼ ਕਰੋ ਆਪਾਂ ਟਾਟਾ ਦੀ ਗੱਲ ਕਰ ਰਹੇ ਹਾਂ, ਟਾਟਾ ਨੇ ਮਤਲਬ ਕਿ ਜਿਵੇਂ ਕਿਹਾ ਕਿ ਆਪਾਂ ਨੇ ਕੈਮੀਕਲ ਵਾਲੇ ਪਾਸੇ ਜਾਂ ਕੋਈ ਹੋਰ ਆਪਣਾ ਸਟਾਕ ਲਾਂਚ ਕਰਵਾਉਣਾ ਸੀ, ਲੋਕਾਂ ਦਾ ਕੀ ਹੈ ਆਲਰੇਡੀ ਟਾਟਾ 'ਤੇ ਵਿਸ਼ਵਾਸ ਬਣਿਆ ਹੋਇਆ ਔਰ ਟਾਟਾ ਦਾ ਪਤਾ ਹੈ ਕਿ ਜੇ ਟਾਟਾ ਨੇ ਆਈਪੀਓ ਲਾਂਚ ਕਰਨਾ ਹੈ, ਇਟ ਮੀਨਸ ਕਿ ਉਹਦੇ ਵਿੱਚ ਇਨਵੈਸਟਰ ਵੱਧ ਤੋਂ ਵੱਧ ਹੋਣਗੇ। ਸਪੋਜ਼ ਕਰੋ ਆਪਾਂ ਫਾਰ ਐਗਜ਼ਾਮਪਲ ਕਿ ਟਾਟਾ ਨੂੰ ਲੱਖ ਰੁਪਏ ਦੀ ਲੋੜ ਸੀ ਅਤੇ ਲੱਖ ਰੁਪਏ ਦੇ ਅਕੋਰਡਿੰਗ ਉਹਨਾਂ ਨੂੰ ਸ਼ੇਅਰਾਂ ਦੇ ਵਿੱਚ ਡਿਵਾਈਡ ਕਰਤਾ। ਸਪੋਜ਼ ਕਰੋ ਕਿ ਉਹਨਾਂ ਨੇ ਸੋਚਿਆ ਕਿ ਇਹਨਾਂ ਦੇ ਅੰਡਰ 100 ਬੰਦਾ ਆਊਗਾ ਅਤੇ ਸ਼ੇਅਰ ਦਾ ਪ੍ਰਾਈਸ ਹੈ ਜਿਹੜਾ ਉਹ ਕਿੰਨਾ ਰੱਖਤਾ, 1000 ਰੁਪਏ ਰੱਖਤਾ ਔਰ ਲੋਕਾਂ ਦੇ ਵਿਸ਼ਵਾਸ ਕਰਕੇ ਇਨਵੈਸਟਮੈਂਟ ਉਹਦੇ ਵਿੱਚ ਜ਼ਿਆਦਾ ਹੋ ਗਈ। ਹੋ ਸਕਦਾ 200 ਬੰਦੇ ਨੇ ਕਰਤਾ, 300 ਨੇ ਕਰਤਾ, ਕੁਛ ਵੀ ਕਰਤਾ। ਹੁਣ ਕੰਪਨੀ ਨੂੰ ਜ਼ਰੂਰਤ ਸੀਗੀ ਲੱਖ ਰੁਪਏ ਦੀ, ਬਟ ਉਹਦੇ ਕੋਲ ਕਿੰਨਾ ਹੋ ਗਿਆ, 2 ਲੱਖ ਹੋ ਗਿਆ ਜਾਂ ਕੁਛ ਵੀ ਹੋ ਗਿਆ। ਹੁਣ ਜਿਹੜੇ ਦਿਨ ਆਈਪੀਓ ਨੇ ਲਿਸਟ ਹੋਣਾ, ਮੀਨਸ ਕਿ ਸਟਾਕ ਮਾਰਕੀਟ ਦੇ ਵਿੱਚ ਜਿਹੜੀ ਐਕਸਚੇਂਜ ਹੈ ਉਹਦੇ ਉੱਪਰ ਲਿਸਟ ਹੋਣਾ, ਉਸ ਟਾਈਮ 'ਤੇ ਜਿਹੜੀ ਉਹਦੀ ਵੈਲਿਊ ਹੈ, ਸਪੋਜ਼ ਕਰੋ ਜਦੋਂ ਆਈਪੀਓ ਲਾਂਚ ਹੋਇਆ ਸੀ ਉਸ ਟਾਈਮ 'ਤੇ ਉਹਦੀ ਵੈਲਿਊ ਸਿਰਫ 10 ਰੁਪਏ ਸੀ। ਉਦੋਂ ਬਾਅਦ ਦੇ ਵਿੱਚ ਇਨਵੈਸਟ ਜ਼ਿਆਦਾ ਹੋ ਗਿਆ ਅਤੇ ਜਦੋਂ ਓਪਨਿੰਗ 'ਤੇ ਉਹਦੀ ਵੈਲਿਊ ਕੀ ਬਣ ਗਈ, 20 ਰੁਪਏ ਬਣ ਗਈ। ਇਟ ਮੀਨਸ ਕਿ ਡਾਇਰੈਕਟ ਲੋਕਾਂ ਨੂੰ ਡਬਲ ਬੈਨੀਫਿਟ ਹੋ ਗਿਆ। ਜਿਹਨੇ ਲੱਖ ਰੁਪਏ ਲਾਇਆ ਸੀ ਉਹਦਾ 2 ਲੱਖ ਹੋ ਗਿਆ, ਜੋ ਵੀ ਲਗਾਇਆ ਸੀ ਉਹਨੇ ਮਤਲਬ ਕਿ ਉਹਦੇ ਅਕੋਰਡਿੰਗ ਲੋਕਾਂ ਨੂੰ ਕੀ ਹੋ ਗਿਆ, ਉਹਦਾ ਡਬਲ ਫਾਇਦਾ ਮਿਲ ਗਿਆ। ਅਤੇ ਜਦੋਂ ਹੁਣ ਮਾਰਕੀਟ ਸੈਕੰਡਰੀ ਮਾਰਕੀਟ ਦੇ ਵਿੱਚ ਆ ਗਿਆ ਅਤੇ ਆਈਪੀਓ ਲਾਂਚ ਹੋ ਗਿਆ, ਸਪੋਜ਼ ਕਰੋ ਆਪਾਂ ਨੇ ਉਹਦੇ ਵਿੱਚ ਇਨਵੈਸਟ ਕੀਤਾ ਹੁੰਦਾ ਤਾਂ ਲੱਖ ਰੁਪਇਆ ਇਨਵੈਸਟ ਕੀਤਾ ਹੁੰਦਾ ਅਤੇ ਸਾਡਾ 2 ਲੱਖ ਬਣ ਜਾਂਦਾ। ਤਾਂ ਜਦੋਂ ਆਪਣਾ ਡਬਲ ਹੋ ਜੇ ਤਾਂ ਆਪਾਂ ਕੀ ਕੋਸ਼ਿਸ਼ ਕਰਦੇ ਉਹਦੇ ਵਿੱਚੋਂ ਕਿ ਆਪਾਂ ਆਪਣਾ ਫਾਇਦਾ ਲੈ ਕੇ ਨਿਕਲੀਏ। ਠੀਕ ਹੈ, ਸਪੋਜ਼ ਕਰੋ ਉਹਦਾ ਰੇਟ ਕੀ ਸੀਗਾ, 2 ਲੱਖ ਤੱਕ ਜੋ ਅਮਾਊਂਟ ਹੋ ਗਈ ਸੀ ਉਹਦੇ ਕਰਕੇ ਉਹਦਾ ਜਿਹੜਾ ਰੇਟ ਸੀ ਉਹ 20 ਰੁਪਏ ਹੋ ਗਿਆ ਸ਼ੇਅਰ ਦਾ। ਅਤੇ ਜਦੋਂ ਮਤਲਬ ਕਿ ਲੋਕਾਂ ਨੇ ਆਪਣਾ ਫਾਇਦਾ ਕੱਢਣਾ ਸਟਾਰਟ ਕਰਤਾ ਅਤੇ ਉਹਨਾਂ ਨੂੰ ਜਿਹੜੇ ਸ਼ੇਅਰ ਨੇ ਉਹਨਾਂ ਨੂੰ ਸੈੱਲ ਕਰਨਾ ਸਟਾਰਟ ਕਰਤਾ, ਇਟ ਮੀਨਸ ਕਿ ਕੰਪਨੀ ਦਾ ਜਿਹੜਾ ਉਹ ਸੀਗਾ ਆਪਣਾ ਜਿਹੜੀ ਅਮਾਊਂਟ ਸੀ ਘਟਣ ਲੱਗ ਗਈ ਅਤੇ ਉਦੋਂ ਬਾਅਦ ਦੇ ਵਿੱਚ ਕੀ ਹੈ, ਜਿਹੜਾ ਸ਼ੇਅਰ ਦਾ ਪ੍ਰਾਈਸ ਹੈ ਉਹ ਵੀ ਕੀ ਹੋਣ ਲੱਗ ਗਿਆ, ਡਾਊਨ ਆਉਣ ਲੱਗ ਗਿਆ, ਮਤਲਬ ਕਿ ਫਾਲਿੰਗ ਸਾਈਡ ਚੱਲ ਪਿਆ। ਇਸੇ ਤਰ੍ਹਾਂ ਜਦੋਂ ਮਤਲਬ ਕਿ ਲਿਸਟ ਹੋ ਜਾਂਦਾ ਸਟਾਕ ਕੋਈ ਵੀ, ਜਿਹੜੀ ਪ੍ਰਾਈਸ ਦੀ ਮੂਵਮੈਂਟ ਹੁੰਦੀ ਹੈ ਉਹ ਸਿਰਫ ਲੋਕਾਂ ਦੇ ਅਕੋਰਡਿੰਗ ਹੁੰਦੀ ਹੈ, ਸਪਲਾਈ ਔਰ ਡਿਮਾਂਡ ਦੇ ਅਕੋਰਡਿੰਗ ਹੁੰਦੀ ਹੈ। ਸਪਲਾਈ ਔਰ ਡਿਮਾਂਡ ਕੀ ਹੈ ਇਹ ਆਪਾਂ ਨੈਕਸਟ ਚੈਪਟਰ ਦੇ ਵਿੱਚ ਅੱਗੇ ਜਾ ਕੇ ਕਲੀਅਰ ਕਰਾਂਗੇ। ਉਹਦੇ ਅਕੋਰਡਿੰਗ ਫਿਰ ਜਦੋਂ ਮੂਵਮੈਂਟ ਦੇ ਵਿੱਚ ਆ ਜਾਂਦਾ ਫਿਰ ਲੋਕ ਉਹਦੇ ਵਿੱਚ ਇਨਵੈਸਟ ਕਰਨਾ ਸਟਾਰਟ ਕਰ ਜਾਂਦੇ ਨੇ ਔਰ ਕਈ ਉਹਦੇ ਵਿੱਚੋਂ ਫਾਇਦਾ ਲੈ ਕੇ ਨਿਕਲ ਜਾਂਦੇ ਨੇ। ਐਵੇਂ ਕਰਕੇ ਉਹਦਾ ਜਿਹੜਾ ਅਪ ਡਾਊਨ ਮਤਲਬ ਕਿ ਲਾਈਵ ਮਾਰਕੀਟ ਦਾ ਉਹ ਚੱਲਦਾ ਰਹਿੰਦਾ ਅਤੇ ਉਹਦਾ ਫਾਇਦਾ ਕਿਹਨੂੰ ਹੁੰਦਾ ਹੈ, ਜਿਨ੍ਹਾਂ ਦੇ ਮਤਲਬ ਕਿ ਸਟਾਕ ਉਹ ਲਿਸਟ ਕੀਤੇ ਹੁੰਦੇ ਆ। ਅਤੇ ਹੁਣ ਇਹ ਲਿਸਟ ਕਿੱਥੇ ਹੁੰਦੇ ਆ? ਹੁਣ ਜਿਵੇਂ ਆਪਾਂ ਇੰਡੀਆ ਦੀ ਗੱਲ ਕਰ ਰਹੇ ਹਾਂ, ਇੰਡੀਆ ਦੀ ਐਕਸਚੇਂਜ ਦੀ ਗੱਲ ਕਰ ਰਹੇ ਹਾਂਗੇ, ਉਹ ਸਾਰੇ ਦੇ ਸਾਰੇ ਜਿਹੜੀ ਇੰਡੀਅਨ ਐਕਸਚੇਂਜ ਹੈ ਉਹਦੇ ਉੱਪਰ ਲਿਸਟ ਹੁੰਦੇ ਨੇ। ਹੁਣ ਇੰਡੀਆ ਦੇ ਵਿੱਚ 2 ਮੇਨ ਐਕਸਚੇਂਜ ਨੇ, ਇੱਕ ਕੀ ਹੈ NSE ਅਤੇ ਦੂਜੀ ਕਿਹੜੀ ਹੈਗੀ BSE। ਹੁਣ ਇਹਨਾਂ ਦੇ ਵਿੱਚ ਜਿਹੜੇ ਸਟਾਕ ਨੇ ਉਹ ਕੀ ਹੋ ਜਾਂਦੇ ਨੇ, ਲਿਸਟ ਹੋ ਜਾਂਦੇ ਨੇ। ਅਤੇ ਉਸ ਤੋਂ ਬਾਅਦ ਹੁਣ ਮੰਨ ਕੇ ਚੱਲੋ ਕਿ ਜਿਹੜੇ ਸਟਾਕ ਸੀਗੇ ਉਹ ਲਿਸਟ ਤਾਂ ਹੋ ਗਏ, ਬਟ ਹੁਣ ਪ੍ਰੋਬਲਮ ਕਿੱਥੇ ਹੈ ਕਿ ਸਾਨੂੰ ਇੱਥੇ ਤੱਕ ਤਾਂ ਕਲੀਅਰ ਹੋ ਗਿਆ ਕਿ ਸਟਾਕ ਕਿਵੇਂ ਜਾ ਕੇ ਕਿਹੜੇ ਪ੍ਰੋਸੈਸ ਦੇ ਵਿੱਚ ਜਾ ਕੇ ਲਿਸਟ ਹੁੰਦਾ ਅਤੇ ਅੱਗੇ ਉਹਨੂੰ ਅਸੀਂ ਨੇ ਬਾਏ ਕਿਵੇਂ ਕਰਨਾ ਹੈ, ਅੱਗੇ ਉਹਦੇ ਵਿੱਚੋਂ ਪ੍ਰੋਫਿਟ ਕਿਵੇਂ ਲੈਣਾ ਹੈ। ਇਹ ਅੱਗੇ ਵਾਲੇ ਸਵਾਲ ਨੇ ਜਿਹੜੇ ਆਪਾਂ ਉਹਨਾਂ ਨੂੰ ਅੱਗੇ ਜਾਣ ਤੋਂ ਪਹਿਲਾਂ ਜੇ ਕਿਸੇ ਨੂੰ ਪਿੱਛੇ ਵਾਲੇ ਪੁਆਇੰਟ ਦੇ ਵਿੱਚ ਕਿਤੇ ਵੀ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਆਪਣਾ ਹੈਂਡ ਰੇਜ਼ ਕਰਕੇ ਜਾਂ ਆਪਾਂ ਕਹਿ ਦਈਏ ਮਾਈਕ ਔਨ ਕਰਕੇ ਤੁਸੀਂ ਕੁਐਸਚਨ ਪੁੱਟ ਕਰ ਸਕਦੇ ਹੋ। ਅਦਰਵਾਈਜ਼ ਆਪਾਂ ਫਿਰ ਕੰਟੀਨਿਊ ਕਰਦੇ ਹਾਂ। ਕਿਸੇ ਨੂੰ ਕੋਈ ਡਾਊਟ ਹੋਵੇ ਤਾਂ ਦੱਸ ਸਕਦੇ ਹੋ। ਮਾਈਕ ਔਨ ਕਰਕੇ ਜੈਸ ਨੋ ਕਹਿ ਦਿਓ, ਨੋ ਇਸ਼ੂ। ਸਾਰਿਆਂ ਨੂੰ ਕਲੀਅਰ ਹੈ? ਹਾਂਜੀ ਸਰ ਕਲੀਅਰ ਹੈ। ਓਕੇ, ਕਿਸੇ ਨੂੰ ਕੋਈ ਡਾਊਟ ਹੈ ਤਾਂ ਮਤਲਬ ਕਿ ਹੁਣ ਕਲੀਅਰ ਕਰ ਦਿਓ। ਸਵੇਰੇ ਇਹਨਾਂ ਦੇ ਵਿੱਚੋਂ ਹੀ ਕੁਐਸਚਨ ਪਾਏ ਜਾਣਗੇ, ਫਿਰ ਇਹ ਨਹੀਂ ਕਹਿਣਾ ਕਿ ਸਾਨੂੰ ਇਹ ਪੁਆਇੰਟ ਦਾ ਪਤਾ ਨਹੀਂ ਲੱਗਿਆ। ਸਾਰਿਆਂ ਨੂੰ ਕਲੀਅਰ ਹੈ? ਹਾਂਜੀ, ਅਮਰ ਸਿੰਘ ਜੀ ਕਲੀਅਰ ਹੈ ਆਪਾਂ ਨੂੰ? ਹਾਂਜੀ ਸਰ। ਹਾਂਜੀ, ਕੋਈ ਡਾਊਟ ਹੋਵੇ ਜੀ? ਨਹੀਂ ਸਰ। ਓਕੇ ਜੀ, ਅਤੇ ਚਲੋ ਜੀ ਫਿਰ ਆਪਾਂ ਅੱਗੇ ਕੰਟੀਨਿਊ ਕਰਦੇ ਹਾਂ ਆਪਣਾ। ਅਤੇ ਹੁਣ ਆਪਣੀ ਗੱਲ ਆ ਗਈ ਕਿ ਸਟਾਕ ਲਿਸਟ ਤਾਂ ਹੋ ਗਿਆ, ਹੁਣ ਅਸੀਂ ਨੇ ਉਹਨੂੰ ਬਾਏ ਕਿਵੇਂ ਕਰਨਾ ਹੈ, ਉਹਦੇ ਪ੍ਰੋਸੈਸ ਕੀ ਨੇ। ਹੁਣ ਉਹਦੇ ਵਾਸਤੇ ਕੀ ਕਰਨਾ ਪੈਂਦਾ ਹੈ, ਸਭ ਤੋਂ ਪਹਿਲਾਂ ਸਾਨੂੰ ਕਾਹਦੀ ਜ਼ਰੂਰਤ ਪੈਂਦੀ ਹੈਗੀ, ਡੀਮੈਟ ਅਕਾਊਂਟ ਦੀ। ਡੀਮੈਟ ਅਕਾਊਂਟ ਟ੍ਰੇਡਿੰਗ ਅਕਾਊਂਟ ਹੁੰਦਾ ਹੈ ਜਿਹਦੇ ਵਿੱਚ ਅਸੀਂ ਟ੍ਰੇਡਿੰਗ ਕਰ ਸਕਦੇ ਹਾਂ। ਜਿਵੇਂ ਆਪਣੇ ਨੋਰਮਲੀ ਆਪਾਂ ਕਹਦੇ ਕਿ ਬੈਂਕ ਦੇ ਵਿੱਚ ਅਕਾਊਂਟ ਖੁੱਲ੍ਹਦਾ ਸਾਡਾ, ਉਸੇ ਤਰ੍ਹਾਂ ਹੀ ਕੀ ਹੁੰਦਾ ਇੱਕ ਡੀਮੈਟ ਅਕਾਊਂਟ ਹੁੰਦਾ ਹੈ ਜਿਹਨੂੰ ਆਪਾਂ ਟ੍ਰੇਡਿੰਗ ਅਕਾਊਂਟ ਵੀ ਬੋਲ ਸਕਦੇ ਹਾਂ।
ਔਰ ਇਹਨੂੰ ਖੋਲ੍ਹਣ ਦੇ ਅਤੇ ਇਹਦੇ ਵਿੱਚ ਕੰਮ ਕਰਨ ਦੇ ਪ੍ਰੋਸੈਸ ਕੀ ਨੇ, ਉਹ ਆਪਾਂ ਸਟੈਪ ਬਾਏ ਸਟੈਪ ਅੱਗੇ ਲਿਖੇ ਹੋਏ ਨੇ। ਵੀ ਸਭ ਤੋਂ ਪਹਿਲਾਂ ਤਾਂ ਸਾਨੂੰ ਕੀ ਹੈ ਕਿ ਜਿਹੜਾ ਵੀ ਅਸੀਂ ਡੀਮੈਟ ਅਕਾਊਂਟ ਯੂਜ਼ ਕਰ ਰਹੇ ਹਾਂ ਉਹ ਇਹ ਪਤਾ ਕਰਨਾ ਕਿ ਸੈਬੀ ਤੋਂ ਰਜਿਸਟਰ ਹੈ ਜਾਂ ਨਹੀਂ। ਸੈਬੀ ਬਾਰੇ ਆਲਰੇਡੀ ਤੁਹਾਨੂੰ ਪਤਾ ਹੈ ਕਿ ਸੈਬੀ ਦੀ ਫਾਰਮੈਲਿਟੀਜ਼ ਕੀ ਨੇ ਔਰ ਉਹਦਾ ਮੇਨ ਕੰਮ ਕੀ ਹੈ, ਉਹਦਾ ਮੇਨ ਪਰਪਸ ਕੀ ਹੈ। ਜੇ ਆਪਾਂ ਕਹਿ ਦਈਏ ਕੋਈ ਬੰਦਾ ਇਹ ਕਹਿੰਦਾ ਕਿ ਅਸੀਂ ਸੈਬੀ ਤੋਂ ਰਜਿਸਟਰ ਹਾਂ, ਇਟ ਮੀਨਸ ਕਿ ਉਹ ਟਰਸਟੇਬਲ ਹੈ, ਬਈ ਫਰੋਡ ਨਹੀਂ ਕਰਦਾ ਸਾਡੇ ਨਾਲ, ਅਤੇ ਉਹਦੀ ਸਾਰੀ ਦੀ ਸਾਰੀ ਰਿਸਪੌਂਸੀਬਿਲਿਟੀ ਕਿਹਦੀ ਹੁੰਦੀ ਹੈ, ਸੈਬੀ ਦੀ ਹੁੰਦੀ ਹੈ। ਠੀਕ ਹੈ, ਸਭ ਤੋਂ ਪਹਿਲਾਂ ਅਸੀਂ ਨੇ ਇਹ ਚੈੱਕ ਕਰਨਾ ਹੈ ਕਿ ਜਿਹੜਾ ਵੀ ਸਾਡਾ ਡੀਮੈਟ ਅਕਾਊਂਟ ਦਾ ਮਤਲਬ ਕਿ ਜੋ ਬ੍ਰੋਕਰ ਹੈ ਉਹ ਰਜਿਸਟਰ ਹੈਗਾ ਜਾਂ ਨਹੀਂ ਹੈਗਾ। ਹੁਣ ਬ੍ਰੋਕਰ ਤੋਂ ਯਾਦ ਆ ਗਿਆ ਆਪਣਾ, ਜਦੋਂ ਮਤਲਬ ਕਿ ਹੁਣ ਇਹ ਤਾਂ ਔਨਲਾਈਨ ਬ੍ਰੋਕਰ ਹੋ ਗਏ, ਉਸ ਤੋਂ ਪਹਿਲਾਂ ਜਦੋਂ ਔਨਲਾਈਨ ਸਿਸਟਮ ਹੈ ਨਹੀਂ ਸੀ, ਨੈੱਟ ਹੈ ਨਹੀਂ ਸੀਗਾ, ਅਤੇ ਸਪੋਜ਼ ਕਰੋ ਮਤਲਬ ਕਿ ਨੈੱਟ ਹੈ ਨਹੀਂ ਸੀ, ਉਸ ਟਾਈਮ 'ਤੇ ਲੋਕ ਕਿਵੇਂ ਟਰੇਡ ਕਰਦੇ ਸੀਗੇ, ਕਿਵੇਂ ਮਤਲਬ ਕਿ ਆਪਾਂ ਕਹਿ ਦਈਏ ਕਿ ਕੋਈ ਸਟਾਕ ਖਰੀਦਦੇ ਜਾਂ ਬਾਏ ਕਰਦੇ ਸੀਗੇ। ਤਾਂ ਜਿਵੇਂ ਆਪਾਂ BSE ਐਕਸਚੇਂਜ ਦੀ ਗੱਲ ਕੀਤੀ ਹੈ ਅਤੇ ਇਹ ਬਹੁਤ ਪੁਰਾਣੀ ਹੈ। ਉਸ ਟਾਈਮ 'ਤੇ ਕੀ ਸੀ ਕਿ ਐਕਸਚੇਂਜ ਦੇ ਨਾਲ ਲਿੰਕਡ ਕੁਛ ਕੁ ਬ੍ਰੋਕਰ ਹੁੰਦੇ ਸੀਗੇ ਜਿਹੜੇ ਕੀ ਕਰਦੇ ਸੀ, ਕੁਛ ਕੁ ਆਪਣਾ ਚਾਰਜ ਲੈਂਦੇ ਸੀਗੇ। ਉਹਨਾਂ ਨੂੰ ਚਾਹੇ ਤਾਂ ਆਪਾਂ ਮੰਨ ਕੇ ਚਲੋ ਬਾਏ ਫੇਸ ਮਿਲ ਕੇ ਆਪਾਂ ਉਹਨਾਂ ਨੂੰ ਆਪਣੇ ਸਟਾਕ ਬਾਰੇ ਦੱਸਦੇ ਸੀਗੇ ਕਿ ਅਸੀਂ ਨੇ ਇਹ ਸਟਾਕ ਲੈਣਾ ਹੈ, ਇਹਦੇ ਇੰਨੇ ਸ਼ੇਅਰ ਲੈਣੇ ਆ, ਕੁਛ ਵੀ ਹੈ, ਅਤੇ ਉਹ ਸਾਨੂੰ ਬਕਾਇਦਾ ਕੀ ਕਰਦਾ ਸੀ, ਉਹਦਾ ਸਰਟੀਫਿਕੇਟ ਪ੍ਰੋਵਾਈਡ ਕਰਾਉਂਦਾ ਸੀਗਾ। ਅਤੇ ਉਹਦੇ ਅਕੋਰਡਿੰਗ ਮਤਲਬ ਕਿ ਜਿਵੇਂ ਅੱਗੇ ਅੱਗੇ ਚੱਲ ਕੇ ਸਾਨੇ ਕਦੇ ਉਹ ਸ਼ੇਅਰ ਵੇਚਣੇ ਹੁੰਦੇ ਜਾਂ ਦੁਬਾਰਾ ਖਰੀਦਣੇ ਹੁੰਦੇ, ਕੁਛ ਵੀ ਸੀ, ਸਾਨੂੰ ਡਾਇਰੈਕਟ ਕਿਹਦੇ ਕੋਲ ਜਾਣਾ ਪੈਂਦਾ ਸੀਗਾ, ਬ੍ਰੋਕਰ ਕੋਲ ਜਾਣਾ ਪੈਂਦਾ ਸੀਗਾ। ਔਰ ਉਹੀ ਸਾਰਾ ਕੁਛ ਇਹਦਾ ਕਰਤਾ ਧਰਤਾ ਸੀ, ਉਹ ਆਪਣੀ ਇੱਕ ਕੁਛ ਕੁ ਕਹਿ ਦਈਏ ਆਪਾਂ ਕਿ ਫੀਸ ਚਾਰਜ ਕਰਦਾ ਸੀਗਾ। ਠੀਕ ਹੈ, ਹੁਣ ਜਿਵੇਂ ਜਿਵੇਂ ਸਾਰਾ ਕੁਛ ਐਡਵਾਂਸ ਹੋ ਗਿਆ ਅਤੇ ਔਨਲਾਈਨ ਹੋ ਗਿਆ, ਉਹਦੇ ਅਕੋਰਡਿੰਗ ਜਿਹੜੇ ਬ੍ਰੋਕਰ ਸੀਗੇ ਉਹ ਵੀ ਕੀ ਹੋ ਗਏ, ਔਨਲਾਈਨ ਹੋ ਗਏ। ਜਿਵੇਂ ਹੁਣ ਆਪਾਂ ਕਹਿ ਸਕਦੇ ਹਾਂ ਕਿ ਧਨ, ਜਰੋਦਾ, ਗਰੋ, ਅਪਸਟਾਕ, ਐਂਜਲ ਵਨ, ਬਾਕੀ ਹੁਣ ਕਈ ਬੈਂਕਾਂ ਨੇਗੀਆਂ, ਜਿਵੇਂ ਆਪਾਂ ਕਹਿ ਦਈਏ ਕਿ ICICI ਬੈਂਕ ਹੋ ਗਿਆ, HDFC ਬੈਂਕ ਹੋ ਗਿਆ, ਇਹਨਾਂ ਨੇ ਵੀ ਕੀ ਹੈ ਆਪਣਾ ਮਤਲਬ ਕਿ ਬ੍ਰੋਕਰ ਅਕਾਊਂਟ, ਡੀਮੈਟ ਅਕਾਊਂਟ ਨਾਲ ਹੀ ਖੋਲ੍ਹਣੇ ਸਟਾਰਟ ਕੀਤੇ ਹੋਏ ਹੈਗੇ, ਅਤੇ ਇਹਨਾਂ ਦੇ ਅਕੋਰਡਿੰਗ ਵੀ ਅਸੀਂ ਟਰੇਡ ਕਰ ਸਕਦੇ ਹਾਂ। ਬਟ ਹੁਣ ਇਹਦਾ ਟਰੇਡਿੰਗ ਦਾ ਪ੍ਰੋਸੈਸ ਕੀ ਹੁੰਦਾ, ਜਦੋਂ ਅਸੀਂ ਇਹਨਾਂ ਦੇ ਥਰੂ ਮੰਨ ਕੇ ਚੱਲੋ ਆਰਡਰ ਲੈਂਦੇ ਹਾਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਗੱਲ ਕੀਤੀ ਹੈ ਕਿ ਇਹ ਥੋੜ੍ਹੀ ਜਿਹੀ ਆਪਦੀ ਬ੍ਰੋਕਰੇਜ ਲੈਂਦੇ ਆ। ਜੇ ਆਪਾਂ ਡਾਇਰੈਕਟ ਸਟਾਕ ਬਾਏ ਕਰਦੇ ਹਾਂ ਉਹਦਾ ਕੁਛ ਕੁ % ਹੁੰਦਾ, ਮੰਨ ਕੇ ਚਲੋ 1 ਤੋਂ ਲੈ ਕੇ 10 ਰੁਪਏ ਤੱਕ ਚਾਰਜ ਹੁੰਦਾ ਪਰ ਆਰਡਰ। ਬਟ ਜਦੋਂ ਆਪਾਂ ਆਪਸ਼ਨ ਦੇ ਵਿੱਚ ਕੰਮ ਕਰਦੇ ਹਾਂ, ਜਿਹਨੂੰ ਆਪਾਂ ਜਿਵੇਂ ਕਹਿੰਦੇ ਹਾਂ ਕਿ ਬੈਂਕ ਨਿਫਟੀ ਹੋ ਗਿਆ, ਨਿਫਟੀ 50 ਹੋ ਗਿਆ, ਸਨਸੈਕਸ ਹੋ ਗਿਆ, ਇਹ ਸਾਰੇ ਦੇ ਸਾਰੇ ਆਪਸ਼ਨ ਦੇ ਵਿੱਚ ਕੰਮ ਕਰਦੇ ਹਾਂ, ਅਤੇ ਉੱਥੇ ਆਲਮੋਸਟ ਜਿਹੜਾ ਇਹਨਾਂ ਦਾ ਚਾਰਜ ਹੈ ਉਹ 20 ਰੁਪਏ ਪਰ ਆਰਡਰ ਹੈ। ਮਤਲਬ ਕਿ 20 ਰੁਪਏ ਆਰਡਰ ਨੂੰ ਬਾਏ ਕਰਨ ਦਾ ਅਤੇ 20 ਰੁਪਏ ਦੁਬਾਰਾ ਉਹਨੂੰ ਸੈੱਲ ਕਰਨ ਦਾ, ਮੀਨਸ ਕਿ ਟੋਟਲ ਬਾਏ ਅਤੇ ਸੈੱਲ ਦਾ 40 ਰੁਪਏ ਉਹਨਾਂ ਦੀ ਬ੍ਰੋਕਰੇਜ ਕੱਟੀ ਜਾਂਦੀ ਹੈ। ਅਤੇ ਉਸ ਤੋਂ ਬਾਅਦ ਜੋ ਵੀ ਸਾਡਾ ਅੱਗੇ ਕੋਈ ਸਟਾਕ ਖਰੀਦਿਆ ਉਹਦੇ ਵਿੱਚੋਂ ਲਾਸ ਹੋ ਰਿਹਾ, ਪ੍ਰੋਫਿਟ ਹੋ ਰਿਹਾ, ਉਹ ਐਕਸਟਰਾ ਹੋਊਗਾ। ਸਪੋਜ਼ ਕਰੋ ਕਿ ਅਸੀਂ ਨੇ ਕੋਈ ਸਟਾਕ ਖਰੀਦਿਆ ਸੀ, ਉਹਦੇ ਵਿੱਚੋਂ ਸਾਨੂੰ ਫਾਇਦਾ ਹੋ ਗਿਆ 50 ਰੁਪਏ ਦਾ, ਠੀਕ ਹੈ ਨਾ, ਅਤੇ ਬਟ ਉਹਦੇ ਵਿੱਚੋਂ ਸਾਨੂੰ 50 ਰੁਪਏ ਨਹੀਂ ਮਿਲਣੇ, ਉਹਦੇ ਵਿੱਚੋਂ ਕੀ ਹੈ 40 ਰੁਪਏ ਤੋਂ ਉਹਨਾਂ ਦੀ ਬ੍ਰੋਕਰੇਜ ਕੱਟੀ ਜਾਣੀ ਹੈ, ਔਰ 10 ਦੇ ਵਿੱਚੋਂ ਹੋ ਸਕਦਾ 1-2 ਰੁਪਏ ਹੋਰ ਕੱਟੇ ਜਾਣ, ਹੋ ਸਕਦਾ 7-8 ਰੁਪਏ ਮਿਲਣ। ਜੇ ਆਪਾਂ ਰਾਊਂਡ ਫਿਗਰ ਚੱਲੀਏ ਤਾਂ 40 ਰੁਪਏ ਤਾਂ ਉਹਨਾਂ ਨੇ ਕੱਟਣੇ ਨੇ। ਹੁਣ ਅਮਾਊਂਟ ਸਾਡੀ ਕਿੰਨੀ ਵੀ ਹੋ ਸਕਦੀ ਹੈ, ਜੇ ਜ਼ਿਆਦਾ ਅਮਾਊਂਟ ਨਾਲ ਟਰੇਡ ਕਰ ਰਹੇ ਹਾਂ ਅਸੀਂ, ਸਪੋਜ਼ ਕਰੋ ਅਸੀਂ ਲੱਖ ਦੇ ਹਿਸਾਬ ਨਾਲ ਕਰ ਰਹੇ ਹਾਂ, ਕੁਛ ਵੀ ਕਰ ਰਹੇ ਹਾਂ, ਫਿਰ ਵੀ ਉਹਨਾਂ ਦਾ ਚਾਰਜ ਹੈ ਜਿਹੜਾ ਉਹ 40 ਰੁਪਏ ਹੋਊਗਾ, ਮਤਲਬ ਕਿ ਆਰਡਰ ਨੂੰ ਬਾਏ ਅਤੇ ਸੈੱਲ ਕਰਨ ਦਾ। ਠੀਕ ਹੈ ਨਾ। ਸੋ ਨੈਕਸਟ ਸਟੈਪ ਕੀ ਹੈ, ਅਤੇ ਉਹਦੇ ਨਾਲ ਕੀ ਹੈ, ਜਦੋਂ ਆਪਾਂ ਨੇ ਡੀਮੈਟ ਅਕਾਊਂਟ ਖੋਲ੍ਹ ਲਿਆ, ਪਹਿਲਾਂ ਤਾਂ ਅਸੀਂ ਨੇ ਬ੍ਰੋਕਰ ਚੂਜ਼ ਕਰ ਲਿਆ ਜਿਹੜਾ ਸੈਬੀ ਤੋਂ ਰਜਿਸਟਰ ਹੈ ਕੋਈ ਵੀ। ਸੈਕਿੰਡ 'ਤੇ ਉਹਦੇ ਨਾਲ ਅਸੀਂ ਨੇ ਕੀ ਕੀਤਾ, ਆਪਣਾ ਜਿਹੜਾ ਬੈਂਕ ਅਕਾਊਂਟ ਹੈ ਉਹ ਲਿੰਕ ਕਰ ਲਿਆ। ਅਤੇ ਨਾਲ ਹੀ ਤੁਹਾਨੂੰ ਇੱਕ ਚੀਜ਼ ਮੈਂ ਹੋਰ ਦੱਸ ਦਿੰਦਾ, ਕਿਉਂਕਿ ਸ਼ੇਅਰ ਮਾਰਕੀਟ ਨੂੰ ਲੈ ਕੇ ਜਿਵੇਂ ਆਪਾਂ ਕਹਿੰਦੇ ਹਾਂ ਕਿ ਸਾਰਾ ਕੁਝ ਫਰੋਡ ਚੱਲ ਰਿਹਾ ਨਾ, ਇਹਦੇ ਵਿੱਚ ਕੀ ਹੈ ਕਿ ਕਈਆਂ ਦੇ ਦਿਮਾਗ ਦੇ ਵਿੱਚ ਇਹ ਕਨਸੈਪਟ ਹੁੰਦਾ ਹੈ ਕਿ ਅਸੀਂ ਨੇ ਇਹਦੇ ਨਾਲ ਬੈਂਕ ਅਕਾਊਂਟ ਅਟੈਚ ਕਰ ਲਿਆ, ਕਿਤੇ ਸਾਡੀ ਬੈਂਕ 'ਤੇ ਇਫੈਕਟ ਨਾ ਪੈ ਜੇ, ਜੇ ਨਾ ਹੋ ਜੇ ਕੋਈ ਬੰਦਾ ਫਰੋਡ ਨਾ ਕਰ ਜੇ, ਕੁਛ ਵੀ ਹੈ। ਹਾਂ, ਜੇ ਤਾਂ ਆਪਾਂ ਮੰਨ ਕੇ ਚੱਲੋ ਕੋਈ ਜਿਹੜਾ ਕੁਛ ਵੀ ਲਾ ਲਓ ਸੈਬੀ ਤੋਂ ਰਜਿਸਟਰ ਨਹੀਂ ਹੈਗਾ, ਅਤੇ ਆਪਾਂ ਨੇ ਸੁਣੇ ਸੁਣਾਏ ਕਿਸੇ ਦੇ, ਜਾਂ ਫਿਰ ਵੈਸੇ ਹੀ ਲਿੰਕ ਆਏ ਨੇ ਉੱਦਾਂ ਦਾ ਕੋਈ ਬ੍ਰੋਕਰ ਚੂਜ਼ ਕਰ ਲਿਆ, ਤਾਂ ਹੋ ਸਕਦਾ ਕੁਛ ਵੀ ਹੋ ਜੇ। ਬਟ ਜਿਵੇਂ ਤੁਹਾਡੇ ਕੋਲ ਟਰਸਟੇਬਲ ਆਪਾਂ ਨੇ ਦੱਸ ਰੱਖੇ ਨੇ, ਧਨ, ਜਰੋਦਾ, ਗਰੋ, ਹੈ ਨਾ, ਇਹਨਾਂ ਦੇ ਵਿੱਚ ਕਰਦੇ ਹਾਂ ਤਾਂ ਇਹਨਾਂ ਦੇ ਵਿੱਚ ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ। ਅਤੇ ਕਿਉਂਕਿ ਇਹ ਸੈਬੀ ਤੋਂ ਮਾਨਤਾ ਪ੍ਰਾਪਤ ਨੇ, ਰਜਿਸਟਰ ਨੇ, ਔਰ ਲੌਂਗ ਟਰਮ ਤੋਂ ਇਹ ਚੱਲ ਰਹੇ ਨੇ। ਅਤੇ ਹੁਣ ਇਹਨਾਂ ਦੇ ਵਿੱਚ ਕੀ ਹੈ, ਸਭ ਤੋਂ ਵੱਡਾ ਪਲੱਸ ਪੁਆਇੰਟ ਕੀ ਹੁੰਦਾ ਹੈ, ਕਿਉਂਕਿ ਅਸੀਂ ਇਹ ਸੋਚਦੇ ਹਾਂ ਵੀ ਹੋ ਸਕਦਾ ਅਸੀਂ ਆਪਣਾ ਜਿਹੜਾ ਅਕਾਊਂਟ ਹੈ ਉਹਦੇ ਵਿੱਚ, ਕਿਉਂਕਿ ਸਟਾਰਟਿੰਗ ਦੇ ਵਿੱਚ ਮੈਨੂੰ ਕਈ ਦੀ ਕਾਲ ਆਈ, ਉਹਨਾਂ ਦੇ ਇਹੀ ਕੁਐਸਚਨ ਸੀ ਕਿ ਅਸੀਂ ਕਿੰਨੇ ਤੋਂ ਸਟਾਰਟ ਕਰ ਸਕਦੇ ਹਾਂ,
ਕਿੰਨੇ ਰੁਪਏ ਇਨਵੈਸਟ ਕਰ ਸਕਦੇ ਹਾਂ, ਜਾਂ ਆਪਾਂ ਕਹਿ ਦਈਏ ਕਿ ਅਕਾਊਂਟ ਦੇ ਵਿੱਚ ਕਿੰਨੇ ਰੱਖਣੇ ਨੇ। ਅਤੇ ਉਹਨਾਂ ਦਾ ਮਤਲਬ ਕਿ ਇੱਦਾਂ ਦੇ ਬਹੁਤ ਡਾਊਟ ਹੁੰਦੇ ਆ, ਕਿਉਂਕਿ ਇੱਕ ਡਰ ਹੁੰਦਾ ਹੈ ਕਿ ਅਸੀਂ ਜੇ ਵੱਧ ਪੈਸੇ ਪਾ ਲਏ ਸਾਡੇ ਐਵੇਂ ਨਾ ਹੋ ਜੇ, ਜਾਂ ਕੁਛ ਵੀ ਲਾ ਲਓ ਹੈ ਨਾ, ਹਰ ਇੱਕ ਨੂੰ ਡਰ ਹੁੰਦਾ। ਅਤੇ ਬਟ ਪ੍ਰੋਬਲਮ ਕੀ ਹੈ ਕਿ ਆਪਾਂ ਪਹਿਲਾਂ ਪੈਸੇ ਬਾਰੇ ਬਿਲਕੁਲ ਨਹੀਂ ਸੋਚਣਾ ਕਿ ਕਿੰਨੇ ਪੈਸੇ ਪਾਉਣੇ ਨੇ, ਕਿੰਨੇ ਇਨਵੈਸਟਮੈਂਟ ਕਰਨੀ ਹੈ, ਕੁਛ ਵੀ ਹੈ। ਬਟ ਸਟਾਰਟਿੰਗ ਕਰਨੀ ਹੈ ਸਿੱਖਣ ਤੋਂ। ਪਹਿਲਾਂ ਚੰਗੀ ਤਰ੍ਹਾਂ ਸਿੱਖਣਾ ਹੈ, ਉਦੋਂ ਬਾਅਦ ਦੇ ਵਿੱਚ ਓਨੀ ਕੁ ਅਮਾਊਂਟ ਦਾ ਰਿਸਕ ਲੈ ਕੇ ਚੱਲਣਾ ਹੈ ਜਿਹਦੇ ਵਿੱਚੋਂ ਆਪਾਂ ਨੂੰ ਕੋਈ ਲੋਸ ਪ੍ਰੋਫਿਟ ਹੁੰਦਾ ਹੈ, ਅਤੇ ਜ਼ਿਆਦਾ ਮਤਲਬ ਕਿ ਆਪਾਂ ਕਹਦੇ ਹਰਟ ਨਾ ਹੋਈਏ। ਇਹ ਨਹੀਂ ਕਰਨਾ ਕਿ ਪਹਿਲੇ ਦਿਨ ਹੀ ਆਪਾਂ ਲੱਖ ਰੁਪਇਆ ਪਾ ਲਿਆ, 2 ਲੱਖ ਪਾ ਲਿਆ। ਸਟਾਰਟਿੰਗ ਦੇ ਵਿੱਚ 1000, 500, 2000 ਤੋਂ ਮੈਕਸੀਮਮ 5000 ਰੁਪਇਆ ਪਾ ਕੇ ਉਹਦੇ ਨਾਲ ਇਹਨੂੰ ਸਿੱਖਣਾ ਸਟਾਰਟ ਕਰੋ। ਫਿਰ ਸਟੈਪ ਬਾਏ ਸਟੈਪ ਜਿਵੇਂ ਜਿਵੇਂ ਆਪਣਾ ਮਤਲਬ ਕਿ ਕੀ ਹੈ ਪ੍ਰੋਫਿਟ ਹੋ ਰਿਹਾ, ਜਿਹੜਾ ਆਪਣਾ ਪੋਰਟਫੋਲੀਓ ਹੈ ਉਹ ਗ੍ਰੀਨ ਦੇ ਵਿੱਚ ਕਲੋਜ਼ ਹੋ ਰਿਹਾ। ਗ੍ਰੀਨ ਦਾ ਮਤਲਬ ਕੀ ਹੈ ਕਿ ਜਿਹੜੇ ਸਾਡੇ ਆਰਡਰ ਨੇ ਉਹ ਕਾਹਦੇ ਵਿੱਚ ਜਾ ਰਹੇ ਨੇ, ਪ੍ਰੋਫਿਟ ਦੇ ਵਿੱਚ ਜਾ ਰਹੇ ਨੇ। ਇਟ ਮੀਨਸ ਕਿ ਜੇ ਅਸੀਂ ਵਧੀਆ ਪ੍ਰੋਫਿਟੇਬਲ ਹੋ ਰਹੇ ਹਾਂ, ਜੇ ਅੱਜ ਸਟਾਰਟਿੰਗ ਦੇ ਵਿੱਚ ਸਾਨੂੰ 10 ਰੁਪਏ ਦਾ ਪ੍ਰੋਫਿਟ ਹੋ ਰਿਹਾ, ਤਾਂ ਜੇ ਅਸੀਂ ਉਹਦੇ ਅਮਾਊਂਟ ਨੂੰ ਡਬਲ ਕਰਾਂਗੇ 20 ਦਾ ਵੀ ਹੋਊਗਾ। ਅਤੇ ਹੌਲੀ ਹੌਲੀ ਮਤਲਬ ਕਿ ਇੱਦਾਂ ਕਰਕੇ ਅਸੀਂ ਨੇ ਵਧਾਉਣਾ। ਪਰ ਕਈ ਵਾਰ ਕੀ ਹੁੰਦਾ ਹੈ ਕਿ ਸਾਡਾ ਪੋਰਟਫੋਲੀਓ ਰੈੱਡ ਹੁੰਦਾ। ਕਹਿਣ ਦਾ ਮਤਲਬ ਕੀ ਹੈ ਕਿ ਲੋਸ ਦੇ ਵਿੱਚ ਅਸੀਂ ਪਹਿਲੇ ਹੀ ਹੁੰਦੇ ਹਾਂ। ਫਿਰ ਅਸੀਂ ਕੀ ਕਰਦੇ ਹਾਂ ਕਿ ਲੋਸ ਕਵਰ ਕਰਨ ਬਾਰੇ ਆਪਣਾ ਜਿਹੜੀ ਅਮਾਊਂਟ ਆ ਉਹ ਵਧਾ ਦਿੰਦੇ ਹਾਂ, ਕਿ ਐਵੇਂ ਕਰਕੇ ਵੀ ਹਾਂ ਛੇਤੀ ਤੋਂ ਛੇਤੀ ਜਿਹੜਾ ਲੋਸ ਹੈ ਉਹ ਕਵਰ ਕਰ ਲਈਏ। ਉਹ ਜਦੋਂ ਅਸੀਂ ਪਹਿਲੀ ਲੋਸ ਦੇ ਵਿੱਚ ਹੁੰਦੇ ਹਾਂ, ਮਤਲਬ ਕਿ ਕਿਤੇ ਨਾ ਕਿਤੇ ਸਾਡੇ 'ਚ ਕਮੀ ਹੁੰਦੀ ਹੈ, ਔਰ ਅਸੀਂ ਦੁਬਾਰਾ ਮਤਲਬ ਕਿ ਲੋਟ ਵਧਾ ਕੇ ਕਹਿ ਦਈਏ ਆਪਾਂ, ਜਾਂ ਉਹ ਕਰਕੇ ਕਹਿ ਦਈਏ, ਉਹਦਾ ਹੋਰ ਪ੍ਰੋਬਲਮ ਕ੍ਰੀਏਟ ਕਰ ਦਿੰਦੇ ਹੈਗੇ, ਔਰ ਇਹੋ ਜਿਹਾ ਫਸਦੇ ਹਾਂ ਕਿ ਸਾਨੂੰ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕਿੰਨਾ ਲੋਸ ਹੋ ਗਿਆ। ਤਾਂ ਕਰਕੇ ਮਤਲਬ ਕਿ ਜ਼ਿਆਦਾ ਜਿੰਨਾ ਚਿਰ ਮਤਲਬ ਕਿ ਸਾਨੂੰ ਛੋਟੇ ਪ੍ਰੋਫਿਟ ਨਹੀਂ ਹੋਣ ਲੱਗਦੇ, ਉਨਾ ਚਿਰ ਅਸੀਂ ਨੇ ਵੱਡੇ ਪ੍ਰੋਫਿਟ ਬਾਰੇ ਬਿਲਕੁਲ ਨਹੀਂ ਸੋਚਣਾ। ਠੀਕ ਹੈ, ਜੇ ਲੋਸ ਹੋ ਗਿਆ ਤਾਂ ਉਹਨੂੰ ਇਗਨੋਰ ਕਰੋ, ਔਰ ਅੱਗੇ ਕਾਹਲ ਨਾ ਕਰੋ ਕਿ ਹਾਂ ਜੇ ਅੱਜ ਲੋਸ ਹੋ ਗਿਆ ਅਤੇ ਨਾਲ ਦੀ ਨਾਲ ਹੀ ਅਸੀਂ ਕਵਰ ਕਰਨਾ। ਅਤੇ ਉਹਦਾ ਕੀ ਹੈ, ਅਤੇ ਕਿਤੇ ਨਾ ਕਿਤੇ ਇਫੈਕਟ ਕਰੂਗਾ ਉਹ ਚੀਜ਼, ਜਿੱਥੇ ਸਾਨੂੰ ਮਤਲਬ ਕਿ ਇਹ ਸਾਰੀ ਦੀ ਸਾਰੀ ਗੇਮ ਕਿਹਦੀ ਹੈ, ਮਾਇੰਡ ਦੀ ਗੇਮ ਹੈ। ਅਤੇ ਜਿੰਨਾ ਚਿਰ ਅਸੀਂ ਪੇਸ਼ੈਂਸ ਰੱਖ ਸਕਦੇ ਹਾਂਗੇ ਓਨਾ ਇਹਦੇ ਵਿੱਚੋਂ ਸਾਨੂੰ ਪ੍ਰੋਫਿਟ ਰਹੂਗਾ। ਠੀਕ ਹੈ, ਅਤੇ ਨੈਕਸਟ ਆਪਾਂ ਚੱਲਦੇ ਆਂਗੇ। ਅਤੇ ਉਦੋਂ ਬਾਅਦ ਦੇ ਵਿੱਚ ਕੀ ਹੈ, KYC ਕਰਨੀ ਪਊਗੀ। ਉਹਦੀ KYC ਵਾਸਤੇ ਕਾਹਦੀ ਜ਼ਰੂਰਤ ਹੈ, ਪੈਨ ਕਾਰਡ ਦੀ, ਆਧਾਰ ਕਾਰਡ ਦੀ, ਆਪਣੇ ਕੋਲ ਇੱਕ ਬੈਂਕ ਅਕਾਊਂਟ ਹੋਣਾ ਚਾਹੀਦਾ ਹੈ, ਅਤੇ ਡਿਜੀਟਲੀ ਸਾਈਨ ਮੀਨਸ ਕਿ ਜਿਹੜਾ ਆਪਣਾ ਆਧਾਰ ਕਾਰਡ ਹੈ, ਪੈਨ ਕਾਰਡ ਹੈ, ਉਹ ਕਾਹਦੇ ਨਾਲ ਅਟੈਚ ਹੋਣਾ ਚਾਹੀਦਾ, ਆਪਣੇ ਫ਼ੋਨ ਨੰਬਰ ਨਾਲ। ਅਤੇ ਨਾਲ ਆਪਾਂ ਨੂੰ ਜ਼ਰੂਰਤ ਪਊਗੀ ਇੱਕ ਈਮੇਲ ਦੀ। ਤਾਂ ਇਸ ਤੋਂ ਬਾਅਦ ਦੇ ਵਿੱਚ ਜਦੋਂ ਇਹ ਸਾਰੇ ਦਾ ਸਾਰਾ ਆਪਣਾ ਜਿਹੜਾ ਅਕਾਊਂਟ ਹੈ ਐਕਟੀਵੇਟ ਹੋ ਗਿਆ, ਕਿਉਂਕਿ ਜੇ ਸਪੋਜ਼ ਕਰੋ ਅਸੀਂ ਅੱਜ ਅਕਾਊਂਟ ਖੋਲ੍ਹਦੇ ਹਾਂ ਤਾਂ 1-2 ਦਿਨ ਲੱਗ ਜਾਂਦੇ ਨੇ ਇਹਨੂੰ ਐਕਟੀਵੇਟ ਹੋਣ 'ਤੇ, ਕਿਉਂਕਿ ਇਹਨਾਂ ਦੀ ਮਤਲਬ ਕਿ ਪਿੱਛੇ ਬੈਕ ਟੈਸਟਿੰਗ ਕਰਦੇ ਆ ਅਤੇ ਉੱਥੇ ਜਾ ਕੇ ਅਪਰੂਵਲ ਆਉਂਦੀ ਹੈ, ਤਾਂ ਕਰਕੇ ਅਸੀਂ ਇਹਦੇ ਵਿੱਚ ਟਰੇਡ ਕਰਨ ਦੇ ਲਾਇਕ ਬਣਦੇ ਹਾਂ। ਅਤੇ ਉਸ ਤੋਂ ਬਾਅਦ ਦੇ ਵਿੱਚ ਕੀ ਕਰਨਾ, ਜਦੋਂ ਸਾਡਾ ਪੂਰੇ ਦਾ ਪੂਰਾ ਅਕਾਊਂਟ ਵੈਰੀਫਾਈ ਹੋ ਗਿਆ ਤਾਂ ਅਸੀਂ ਇਹਦੇ ਵਿੱਚ ਕੀ ਕਰਨਾ ਹੈ, ਐਡ ਫੰਡ ਕਰਨਾ ਹੈ। ਫੰਡ ਜਿਵੇਂ ਤੁਹਾਨੂੰ ਦੱਸਿਆ ਵੀ ਕਿੰਨੇ ਰੁਪਏ ਵੀ ਕਰ ਸਕਦੇ ਹੋ, ਸਟਾਰਟਿੰਗ ਦੇ ਵਿੱਚ 10 ਰੁਪਏ ਵੀ ਕਰ ਸਕਦੇ ਹੋ, 5 ਰੁਪਏ ਵੀ ਕਰ ਸਕਦੇ ਹੋ, ਅਤੇ ਕੋਈ ਜ਼ਰੂਰੀ ਨਹੀਂ ਵੀ 1000 ਰੁਪਇਆ ਕਰੋ, 2000 ਕਰੋ। ਬਟ ਇਹਦਾ ਵੱਡਾ ਪਲੱਸ ਪੁਆਇੰਟ ਕੀ ਹੈ ਕਿ ਇਹਦੇ ਵਿੱਚ ਜਿੰਨੇ ਵੀ ਪੈਸੇ ਪਾਵਾਂਗੇ ਸਿਰਫ ਅਸੀਂ ਉਹ ਕਢਵਾ ਸਕਦੇ ਹਾਂ, ਅਸੀਂ ਉਹ ਇਹਦੇ ਵਿੱਚ ਪਾ ਸਕਦੇ ਹਾਂ। ਸਿਰਫ ਸਾਡਾ ਅਕਾਊਂਟ ਹੀ ਅਟੈਚ ਹੋਊਗਾ। ਇਹ ਨਹੀਂ ਹੋਊਗਾ ਕਿ ਜਿਵੇਂ ਆਪਾਂ ਕਹਿ ਦਈਏ ਕਿ ਮੈਂ ਆਪਣੇ ਅਕਾਊਂਟ 'ਚੋਂ ਪਾ ਕੇ ਕਹਾਂ ਕਿ ਫੈਮਿਲੀ ਮੈਂਬਰ ਦੇ ਦੂਜੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰਦਾ, ਇਹ ਕਦੇ ਨਹੀਂ ਹੋਊਗਾ। ਕਿਉਂਕਿ ਜਿਹੜਾ ਪੈਨ ਕਾਰਡ ਇਹਦੇ ਨਾਲ ਅਟੈਚ ਹੈ, ਉਸ ਪੈਨ ਕਾਰਡ ਦੇ ਨਾਲ ਜਿੰਨੇ ਵੀ ਸਾਡੇ ਬੈਂਕ ਖਾਤੇ ਅਟੈਚ ਨੇ ਉਹਨਾਂ ਦੇ ਨਾਲ ਹੀ ਲੈਣ ਦੇਣ ਕਰ ਸਕਦੇ ਹਾਂ। ਥਰਡ ਪਰਸਨ ਇਹਦੇ ਨਾਲ ਨਾ ਤਾਂ ਇਹਦੇ ਵਿੱਚੋਂ ਪੈਸੇ ਕਢਵਾ ਸਕਦਾ ਹੈ ਔਰ ਨਾ ਇਹਦੇ ਵਿੱਚ ਪਾ ਸਕਦਾ ਹੈ, ਜਿਹੜਾ ਸਭ ਤੋਂ ਸਾਡਾ ਸੇਫ ਬੈਨੀਫਿਟ ਹੈ। ਅਤੇ ਉਸ ਤੋਂ ਬਾਅਦ ਕੀ ਕਰਨਾ ਹੈ, ਫੰਡ ਐਡ ਕਰ ਲਿਆ, ਅਤੇ ਉਸ ਤੋਂ ਬਾਅਦ ਦੇ ਵਿੱਚ ਸਟਾਕ ਸਰਚ ਕਰਨਾ ਹੈ ਕਿ ਕਿਹੜਾ ਸਟਾਕ ਵਧੀਆ, ਔਰ ਸਰਚ ਕਿਵੇਂ ਕਰਨਾ ਉਹ ਅੱਗੇ ਆਪਾਂ ਸਟੈਪ ਬਾਏ ਸਟੈਪ ਕਲਾਸਾਂ ਦੇ ਵਿੱਚ ਪੜ੍ਹਾਂਗੇ। ਅਤੇ ਉਸ ਤੋਂ ਬਾਅਦ ਕੀ ਹੈ, ਆਰਡਰ ਪਲੇਸ ਕਰਨਾ ਹੈ। ਆਰਡਰ ਪਲੇਸ ਕਰਨ ਤੋਂ ਬਾਅਦ ਦੇ ਵਿੱਚ ਕੀ ਹੈ, ਆਰਡਰ ਪਲੇਸ ਕਰਨ ਦੇ ਅਲੱਗ-ਅਲੱਗ ਸਟੈਪ ਹੁੰਦੇ ਆ, ਉਹ ਵੀ ਆਪਾਂ ਅੱਗੇ ਜਾ ਕੇ ਕਲੀਅਰ ਕਰਾਂਗੇ। ਸੋ ਹੁਣ ਤੱਕ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ ਹੈਂਡ ਰੇਜ਼ ਕਰ ਸਕਦੇ ਆਪਾਂ। ਹਾਂਜੀ ਕੁਲਵਿੰਦਰ ਜੀ। ਸਰ ਸਭ ਤੋਂ ਵਧੀਆ ਡੀਮੈਟ ਕਿਹੜਾ ਹੈ, ਧਨ ਹੈ, ਜ਼ਰੋਦਾ, ਗਰੋ ਹੈ, ਅਪਸਟੋਕ ਹੈ, ਕਿਹੜਾ ਪ੍ਰੈਫਰ ਕਰਦੇ ਹੋ ਤੁਸੀਂ? ਦੇਖੋ ਜਿਹੜਾ ਮੈਂ ਯੂਜ਼ ਕਰ ਰਿਹਾ ਉਹ ਧਨ ਕਰ ਰਿਹਾ ਮੈਂ। ਉਹਦਾ ਰੀਜ਼ਨ ਕੀ ਅੱਛਾ ਹੈ, ਜੀ। ਅਤੇ ਮੈਂ ਸ਼ੁਰੂ ਤੋਂ ਹੀ ਕਰ ਰਿਹਾ ਪਤੰਦਰ, ਤਾਂ ਕਰਕੇ ਮਤਲਬ ਕਿ ਆਪਾਂ ਕਹਿ ਦਈਏ ਇੱਕ ਇੰਟਰਫੇਸ ਨੂੰ ਲਾ ਲਓ ਜਾਂ ਸਪੋਰਟ ਨੂੰ ਲੈ ਕੇ ਲਾ ਲਓ, ਹੈ ਨਾ, ਅਤੇ ਪੂਰੇ ਦਾ ਪੂਰਾ ਮੇਰੇ ਵਾਸਤੇ ਬਹੁਤ ਵਧੀਆ ਇਹ। ਠੀਕ ਹੈ ਜੀ। ਸਰ ਹਾਂਜੀ ਮੈंने ਨਾ ਗਰੋ ਕੀਤਾ ਹੋਇਆ ਹੈਗਾ ਜੀ, ਬਟ ਉਹਦੀ KYC ਵੀ ਹੋ ਗਈ, ਪਰ ਉਹ ਇਨ ਦਾ ਪ੍ਰੋਗਰੈਸ 'ਚ ਹੀ ਦਿਖਾ ਰਿਹਾ ਹੈਗਾ, 14-15 ਦਿਨ ਹੋ ਗਏ ਉਹਨੂੰ, ਪੂਰੀ ਤਰ੍ਹਾਂ ਐਕਟੀਵੇਟ ਨਹੀਂ ਹੋ ਰਿਹਾ। ਕੀ ਚੱਕਰ ਹੈ ਜੀ ਉਸਦਾ?
ਨਹੀਂ ਤੁਹਾਡੇ ਮੈਨੂੰ ਇਹ ਦੱਸੋ ਵੀ ਜਿਵੇਂ ਆਪਾਂ ਕਹਿ ਦਈਏ ਪੈਨ ਕਾਰਡ ਆਧਾਰ ਕਾਰਡ ਸਾਰਾ ਕੁਝ ਮਤਲਬ ਕਿ ਲਿੰਕਡ ਹੈ ਸਾਰਾ ਕੁਝ, ਕੀ ਚੱਕਰ ਹੈ? ਹਾਂਜੀ ਹਾਂ, ਸਾਰਾ ਕੁਝ ਲਿੰਕ ਹੈ ਜੀ, ਬਸ ਇਨ ਪ੍ਰੋਗਰੈਸ ਦੱਸ ਰਹੀ ਹੈ, ਐਕਟੀਵੇਟ ਇਨ ਪ੍ਰੋਗਰੈਸ ਫਿਰ ਆਪਸ਼ਨ। ਇੱਕ ਵਾਰ ਸਪੋਰਟ ਤੇ ਗੱਲ ਕਰਕੇ ਦੇਖ ਲੈਂਦੇ ਜਾਂ ਤਾਂ ਉਹਨਾਂ ਦੇ। ਅੱਛਾ ਜੀ। ਹਾਂ, ਉਹ ਤੁਹਾਨੂੰ ਮਤਲਬ ਕਲੈਰੀਫਾਈ ਕਰ ਦਿੰਦੇ। ਕਈ ਵਾਰ ਕੋਈ ਡਾਕੂਮੈਂਟ ਦੇ ਪੈਂਡਿੰਗ ਪਿਆ ਹੁੰਦਾ, ਆਪਣਾ ਕਹਿ ਦਈਏ ਕੋਈ ਜਾਂ ਜਿਵੇਂ ਆਪਾਂ ਕਹਿ ਦਈਏ ਵੀ ਡਿਜੀਟਲ ਸਿਗਨੇਚਰ ਹੁੰਦਾ ਆਧਾਰ ਹਾਂਜੀ ਕਾਰਡ ਹਾਂਜੀ। ਸਿਸਟਮ, ਉਹ ਕਿਤੇ ਨਾ ਕਿਤੇ ਕੁਛ ਨਾ ਕੁਛ ਪੈਂਡਿੰਗ ਪਿਆ ਹੋਊਗਾ ਸ਼ਾਇਦ ਮੇ ਵੀ, ਠੀਕ ਹੈ ਕਿਉਂਕਿ ਜੀ। ਸਪੋਰਟ ਤੇ ਗੱਲ ਕਰਕੇ ਪਤਾ ਲੱਗਣਾ ਆਪਾਂ ਨੂੰ। ਜੇ ਗਰੋ ਨੂੰ ਡਿਲੀਟ ਕਰ ਦਈਏ ਤੇ ਧਨ ਯੂਜ਼ ਕਰੀਏ, ਵਧੀਆ ਜੀ। ਹਾਂਜੀ ਹਾਂਜੀ, ਕੋਈ ਗੱਲ ਨਹੀਂ। ਆਪਾਂ ਧਨ ਦਾ ਮੈਂ ਤੁਹਾਨੂੰ ਲਾਸਟ ਦੇ ਵਿੱਚ ਦੱਸਦੇ ਹਾਂ ਵੀ ਧਨ ਆਪਾਂ ਮਤਲਬ ਕਿ ਮੈਂ ਤੁਹਾਨੂੰ ਲਿੰਕ ਸ਼ੇਅਰ ਕਰ ਦੂੰਗਾ ਜੇ ਧਨ ਦੇ ਨਾਲ ਚੱਲਾਂਗੇ ਆਪਾਂ ਅੱਗੇ, ਤੁਹਾਨੂੰ ਹੋਰ ਵੀ ਬਹੁਤ ਬਹੁਤ ਬੈਨੀਫਿਟ ਮਿਲਣਗੇ। ਉਹ ਆਪਾਂ ਉਹੀ ਵੀਡੀਓ ਦੇ ਮੈਨੂੰ ਵਿੱਚ ਸਭ ਤੋਂ ਵਧੀਆ ਡੀਮੈਟ ਅਕਾਊਂਟ ਮਿਲਣਾ ਚਾਹੀਦਾ ਆਪਾਂ ਨੂੰ, ਕਿਉਂ ਬ੍ਰੋਕਰ ਚਾਰजेस ਘੱਟ ਹੋਣ, ਬਾਕੀ ਫੈਸਿਲਿਟੀ ਵਧੀਆ ਹੋਵੇ ਜੀ। ਨਹੀਂ, ਸਭ ਤੋਂ ਵਧੀਆ ਤਾਂ ਮੈਨੂੰ ਇੱਕ ਚੀਜ਼ ਲੱਗਦੀ ਵੀ ਸਪੋਰਟ ਵਧੀਆ ਹੋਵੇ। ਹਾਂਜੀ ਹਾਂ, ਬਿਲਕੁਲ ਬਿਲਕੁਲ। ਠੀਕ ਹੈ ਨਾ। ਅਤੇ ਕਿਉਂਕਿ ਕਈ ਮੈਂ ਦੇਖਿਆ ਅਤੇ ਉਸ ਤੋਂ ਬਾਅਦ ਦੇ ਵਿੱਚ ਨਾ ਤਾਂ ਮੇਲ ਦਾ ਰਿਪਲਾਈ ਕਰਦੇ ਆ ਅਤੇ ਕਾਲ ਤਾਂ ਕਰਨੀ ਕੀ ਉਹਨਾਂ ਨੇ ਨਾ। ਬਿਲਕੁਲ ਬਿਲਕੁਲ ਜੀ, ਮੈਨੂੰ 14-15 ਦਿਨ ਹੋ ਗਏ, ਇਨ ਪ੍ਰੋਗਰੈਸ ਹੀ ਦਿਖਾ ਰਿਹਾ, ਕੁਝ ਨਹੀਂ ਦੱਸ ਰਿਹਾ ਅੱਗੇ। ਨਹੀਂ ਕੋਈ ਗੱਲ ਨਹੀਂ, ਆਪਾਂ ਮਤਲਬ ਕਿ ਸਾਰੇ ਦੇ ਸਾਰੇ ਪੁਆਇੰਟ ਕਲੀਅਰ ਕਰ ਦਾਂਗੇ, ਨੋ ਇਸ਼ੂ। ਠੀਕ ਹੈ ਜਦੋਂ ਸਰ, ਤੱਕ ਜਿਹੜਾ ਥੈਂਕ ਆਪਾਂ ਯੂ। ਕਰ ਰਹੇ ਹਾਂ ਇਹਦੇ ਵਿੱਚ ਕੋਈ ਡਾਊਟ ਹੋਵੇ ਆਪਾਂ ਨੂੰ। ਨਹੀਂ ਜੀ ਨਹੀਂ, ਥੈਂਕ ਯੂ ਸੋ ਮਚ ਜੀ। ਓਕੇ ਜੀ, ਚਲੋ ਕੰਟੀਨਿਊ ਕਰਦੇ ਹਾਂ ਜੀ ਆਪਾਂ। ਓਕੇ, ਠੀਕ ਹੈ ਜੀ। ਹਾਂਜੀ, ਕਿਸੇ ਹੋਰ ਨੂੰ ਕੋਈ ਕੁਐਰੀ ਹੋਵੇ ਤੇ ਚਲੋ ਜੀ ਆਪਾਂ ਅੱਗੇ ਕੰਟੀਨਿਊ ਕਰਦੇ ਹਾਂ ਫਿਰ ਆਪਣਾ। ਤੇ ਹੈਲੋ, ਹਾਂਜੀ ਹਾਂਜੀ ਕੰਟੀਨਿਊ ਸਰ। ਕਰੋ। ਹਾਂਜੀ, ਸਰ ਡੀਮੈਂਟ ਅਕਾਊਂਟ ਖੋਲ੍ਹਣ ਲਈ ਕਿੰਨੀ ਅਮਾਊਂਟ ਲੱਗਦੀ ਆ? ਨਹੀਂ ਨਹੀਂ, ਇਹ ਮਤਲਬ ਕਿ ਫ੍ਰੀ ਆਫ ਕਾਸਟ ਹੈ। ਓਕੇ ਸਰ। ਹਾਂਜੀ, ਉਹ ਮੈਂ ਤੁਹਾਨੂੰ ਲਿੰਕ ਸ਼ੇਅਰ ਕਰ ਦੂੰਗਾ, ਉਹਦੇ ਅਕੋਰਡਿੰਗ ਬਿਲਕੁਲ ਫ੍ਰੀ ਖੁੱਲ੍ਹ ਜੂਗਾ। ਅਤੇ ਹਾਂਜੀ ਉਦੋਂ ਬਾਅਦ ਦੇ ਵਿੱਚ ਚੋਇਸ ਹੈ ਆਪਣੀ, ਜਿਵੇਂ ਤੁਹਾਡੇ ਨਾਲ ਪਹਿਲਾਂ ਗੱਲ ਹੋਈ ਹੈ ਕਿ ਆਪਾਂ ਹਾਂਜੀ ਨੇ ਕਿੰਨੇ ਤੋਂ ਸਟਾਰਟ ਕਰਨਾ ਹੈ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਨੇ ਕੀ ਹੈ, ਜਿਵੇਂ ਆਪਾਂ ਕਲਾਸਾਂ ਲਾ ਰਹੇ ਹਾਂਗੇ ਹਲੇ 3-4 ਦਿਨ, ਆਪਾਂ ਮਤਲਬ ਕਿ ਇਹ ਆਪਾਂ ਕਹਿ ਦਈਏ ਬੇਸਿਕ ਹੈ ਜਿਹੜਾ ਆਪਾਂ ਡਿਸਕਸ਼ਨ ਕਰਾਂਗੇ। ਉਦੋਂ ਬਾਅਦ ਦੇ ਵਿੱਚ ਆਰਡਰ ਪਲੇਸ ਕਰਨ ਵਾਲੇ ਪਾਸੇ ਜਾਵਾਂਗੇ। ਤਾਂ ਕਰਕੇ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਮਤਲਬ ਕਿ ਲਿੰਕ ਸ਼ੇਅਰ ਕਰ ਦੂੰਗਾ ਧਨ ਦਾ। ਅਤੇ ਓਕੇ ਸਰ। ਕਿਉਂਕਿ ਆਪਾਂ ਧਨ ਦੇ ਵਿੱਚ ਚੱਲਾਂਗੇ, ਜਿਨ੍ਹਾਂ ਦਾ ਆਲਰੇਡੀ ਧਨ ਦੇ ਵਿੱਚ ਖੁੱਲ੍ਹਿਆ ਹੋਇਆ ਹੈ ਉਹ ਉਸੇ ਨੂੰ ਕੰਟੀਨਿਊ ਕਰ ਲੈਣਗੇ, ਔਰ ਜਿਨ੍ਹਾਂ ਨੇ ਨਹੀਂ ਖੋਲ੍ਹਿਆ ਉਹ ਮੈਂ ਲਿੰਕ ਸ਼ੇਅਰ ਕਰ ਦੂੰਗਾ ਗਰੁੱਪ ਦੇ ਵਿੱਚ, ਅਤੇ ਉਹਦੇ 'ਚੋਂ ਓਕੇ ਆਪਣਾ ਸਰ। ਅਕਾਊਂਟ ਖੋਲ੍ਹ ਲਿਓ। ਅਤੇ ਸ਼ਾਇਦ ਮੇਰੇ ਕੋਲ ਇੱਕ ਦੂਜਾ ਚੈਨਲ ਸੀ ਮੇਰਾ, ਉਹਦੇ ਵਿੱਚ ਵੀਡੀਓ ਵੀ ਸ਼ਾਇਦ ਪਈ ਹੈ ਕਿ ਅਕਾਊਂਟ ਮਤਲਬ ਕਿ ਸਟੈਪ ਬਾਏ ਸਟੈਪ ਖੋਲ੍ਹਣਾ ਕਿੱਦਾਂ ਅਸੀਂ ਨੇ। ਅਤੇ ਜਿਵੇਂ ਤੁਹਾਨੂੰ ਦੱਸਿਆ ਵੀ 3-4 ਚੀਜ਼ਾਂ ਦੀ ਮੇਨ ਜ਼ਰੂਰਤ ਹੈ, ਪੈਨ ਕਾਰਡ ਹੋ ਗਿਆ, ਆਧਾਰ ਕਾਰਡ ਹੋ ਗਿਆ, ਅਤੇ ਆਪਣਾ ਹਾਂਜੀ ਬੈਂਕ ਦੇ ਵਿੱਚ ਅਕਾਊਂਟ ਹੋ ਗਿਆ ਨਾ। ਅਤੇ ਇੱਦਾਂ ਦੇ ਮਤਲਬ ਕਿ ਸਟੈਪ ਬਾਏ ਸਟੈਪ, ਜੇ ਕੋਈ ਡਾਊਟ ਲੱਗੇ ਤਾਂ ਆਪਾਂ ਵੀਡੀਓ ਸ਼ੇਅਰ ਕਰ ਦੂੰਗਾ ਉਹਦੇ ਵਿੱਚੋਂ ਕਰਕੇ ਵੀ 1-2 ਦਿਨ ਦੇ ਵਿੱਚ ਜੇ ਆਪਾਂ ਖੋਲਾਂਗੇ ਤਾਂ ਅੱਗੇ ਜਾ ਕੇ 1-2 ਦਿਨ ਫਿਰ ਉਹਨੂੰ ਮਤਲਬ ਕਿ ਐਕਟੀਵੇਟ ਹੋਣ ਨੂੰ ਲੱਗਣਗੇ, ਤਾਂ ਕਿ ਆਪਾਂ ਹਾਂਜੀ ਉਹ ਅੱਗੇ ਜਾ ਕੇ ਮਤਲਬ ਕਿ ਜਿਵੇਂ ਆਰਡਰ ਵਾਲਾ ਸਿਸਟਮ ਚੱਲਣਾ ਅੱਗੇ, ਉਹਦੇ ਅਕੋਰਡਿੰਗ ਸਪੋਜ਼ ਕਰੋ ਆਪਾਂ ਸਟਾਰਟਿੰਗ ਦੇ ਵਿੱਚ ਸਿਰਫ ਤੁਸੀਂ ਕੀ ਕਰਨਾ ਹੈ 1000 ਜਾਂ 500 ਰੁਪਏ ਪਾ ਲਓ ਮੈਕਸੀਮਮ, ਠੀਕ ਹੈ। ਹਾਂਜੀ ਅਤੇ ਉਦੋਂ ਬਾਅਦ ਦੇ ਵਿੱਚ ਆਪਾਂ ਨੇ ਜਿਹੜਾ ਸਟਾਕ ਚੂਜ਼ ਕਰਨਾ ਉਹ ਵੀ ਆਪਾਂ ਘੱਟ ਤੋਂ ਘੱਟ ਵਾਲਾ ਕਰਾਂਗੇ। ਇਹ ਨਹੀਂ ਕਰਨਾ ਕਿ ਹਾਂ 500 ਵਾਲਾ ਕਰ ਲਿਆ, 1000 ਵਾਲਾ ਕਰ ਲਿਆ, ਕਿਉਂਕਿ 20 ਰੁਪਏ ਦੇ ਸਟਾਕ ਵੀ ਪਏ ਨੇ, 15 ਰੁਪਏ ਦੇ ਪਏ ਨੇ। ਔਰ ਮੇਨ ਗੱਲ ਹੈ ਆਪਾਂ ਨੂੰ ਮਾਰਕੀਟ ਦਾ ਬਿਹੇਵੀਅਰ ਸਮਝਣਾ ਵੀ ਜਦੋਂ ਮਾਰਕੀਟ, ਜੇ ਆਪਾਂ ਨੇ ਦੇਖੋ ਆਰਡਰ ਅੱਖਾਂ ਵਿੱਚ ਤਾਂ ਕਰਨਾ ਕੋਈ ਨਹੀਂ, ਆਪਾਂ ਨੇ ਦੇਖ ਹਾਂਜੀ ਕੇ ਸਰ। ਕਰਨਾ ਹੈ ਕਿ ਜਦੋਂ ਆਹ ਚੀਜ਼ ਬਣਦੀ ਹੈ ਕੈਂਡਲ ਪੈਟਰਨ, ਚਾਰਟ ਪੈਟਰਨ, ਹੈ ਨਾ, ਬਹੁਤ ਚੀਜ਼ਾਂ ਨੇ ਜਿਹੜੀਆਂ ਆਪਾਂ ਨੇ ਸਿੱਖਣੀਆਂ ਨੇ। ਉਹਦੇ ਅਕੋਰਡਿੰਗ ਜਦੋਂ ਤੁਸੀਂ ਆਪਣਾ ਇੰਪਲੀਮੈਂਟ ਕਰੋਗੇ ਉਹਨੂੰ, ਫਿਰ ਕਲੀਅਰ ਹੋਗਾ ਤੁਹਾਨੂੰ ਕਿ ਹਾਂ ਅਸੀਂ ਪ੍ਰੋਫਿਟ ਵਾਲੇ ਪਾਸੇ ਜਾ ਰਹੇ ਹਾਂ ਜਾਂ ਲੋਸ ਵਾਲੇ ਪਾਸੇ ਜਾ ਰਹੇ ਹਾਂ। ਔਰ ਉਹ ਚੀਜ਼ਾਂ ਨੂੰ ਅਸੀਂ ਨੇ ਇੰਪਰੂਵ ਕਿਵੇਂ ਕਰਨਾ ਹੈ, ਕਿਉਂਕਿ ਜਿੰਨਾ ਚਿਰ ਪ੍ਰੈਕਟੀਕਲ ਨਹੀਂ ਕਰਦੇ ਉਨਾ ਚਿਰ ਆਪਾਂ ਇਹਨੂੰ ਕੁਛ ਨਹੀਂ ਕਰ ਸਕਦੇ। ਸੋ ਤਾਂ ਕਰਕੇ ਕੀ ਹੈ ਵੀ ਸਟਾਰਟਿੰਗ ਦੇ ਵਿੱਚ ਪੈਸੇ ਲੋਸ ਕਰਨ ਨਾਲੋਂ ਮਤਲਬ ਕਿ ਬਿਲਕੁਲ ਛੋਟੇ ਛੋਟੇ, ਤਾਂ ਕਿ ਦਿਨ ਦੇ ਵਿੱਚ ਆਪਾਂ ਸੋਚ ਲਈਏ ਵੀ ਹਾਂ ਜੇ 10 ਰੁਪਇਆਂ ਦਾ ਫਾਇਦਾ ਹੋ ਗਿਆ ਸਾਨੂੰ ਤਾਂ ਕੋਈ ਚੱਕਰ ਨਹੀਂ, ਔਰ ਲੋਸ ਹੋ ਗਿਆ ਸਾਨੂੰ ਤਾਂ ਕੋਈ ਚੱਕਰ ਨਹੀਂ। ਜਦੋਂ ਅਸੀਂ ਵੱਡੀ ਅਮਾਊਂਟ ਨਾਲ ਚੱਲਦੇ ਹਾਂ ਉਦੋਂ ਫਸ ਜਾਂਦੇ ਹੈਗੇ। ਹਾਂਜੀ ਸਰ, ਬੈਂਕ 'ਚ ਹੀ ਅਕਾਊਂਟ ਹੋਣਾ ਚਾਹੀਦਾ ਕਿ ਪੋਸਟ ਆਫਿਸ ਵਾਲਾ ਵੀ ਚੱਲ ਜੂਗਾ? ਇਹਦੇ ਬਾਰੇ ਥੋੜ੍ਹਾ ਜਿਹਾ ਦੇਖਣਾ ਪੈਣਾ ਹੈ, ਮਤਲਬ ਕਿ ਉਹਦੇ 'ਚ ਉਹ ਹੈਗਾ ਆਪਣਾ IFSC ਕੋਡ ਤਾਂ ਹੁੰਦਾ ਉਹ ਸਾਰਾ ਕੁਛ। ਹਾਂਜੀ ਸਰ, ਸਾਰਾ ਹੁੰਦਾ ਵਾ। ਨਹੀਂ ਫਿਰ ਤਾਂ ਮੇ ਵੀ ਚੱਲ ਹੀ ਪਊਗਾ। ਸਰ ਮੇਰਾ ਜ਼ਿਆਦਾ ਲੈਣ ਦੇਣ ਲਿੰਕ ਸਾਰਾ ਗੂਗਲ ਪੇ ਵਗੈਰਾ ਉਹਦੇ ਨਾਲ ਆ ਨਾ, ਪੋਸਟ ਆਫਿਸ ਨਾਲ, ਤਾਂ ਪੁੱਛਦੀ ਸੀ ਮੈਂ। ਨਹੀਂ ਨਹੀਂ, ਫਿਰ ਤਾਂ ਹੋ ਜਾਊਗਾ ਕੋਈ ਇਸ਼ੂ ਨਹੀਂ, ਕਿਉਂਕਿ ਜਦੋਂ ਗੂਗਲ ਪੇ ਵਗੈਰਾ ਚੱਲ ਰਿਹਾ ਨਾ। ਅਤੇ ਹਾਂ ਇੱਕ ਚੀਜ਼ ਹੋਰ ਹੈ, ਜਦੋਂ ਅਕਾਊਂਟ ਖੋਲ੍ਹਾਂਗੇ ਉੱਥੇ ਜਾ ਕੇ ਕੀ ਹੈ, ਇੱਕ ਵਾਰ ਮਤਲਬ ਅਕਾਊਂਟ ਤਾਂ ਫਿਲ ਕਰ ਦਾਂਗੇ, ਉੱਥੇ ਇੱਕ ਆਪਸ਼ਨ ਆਉਂਦੀ ਹੈ ਕਿ ਬੈਂਕ ਸਟੇਟਮੈਂਟ ਦੀ, ਵੀ ਬੈਂਕ ਸਟੇਟਮੈਂਟ ਹੈ ਜਿਹੜੀ 6 ਮਹੀਨਿਆਂ ਦੀ ਪਿਛਲੀ ਅਪਲੋਡ ਕਰ ਦਿਓ। ਉਹ ਹੁੰਦੀ ਆ ਆਪਸ਼ਨ ਵਾਸਤੇ, ਮਤਲਬ ਕਿ ਜੇ ਆਪਾਂ ਇੱਕ ਤਾਂ ਸਟਾਕ ਦੀ ਟ੍ਰੇਡਿੰਗ ਹੁੰਦੀ ਹੈ, ਇੱਕ ਹੁੰਦੀ ਆਪਸ਼ਨ ਦੀ। ਉਹ ਆਪਸ਼ਨ ਵਾਲੀ ਆਪਾਂ ਥੋੜ੍ਹਾ ਜਿਹਾ ਅੱਗੇ ਜਾ ਕੇ ਸਿਖਾਵਾਂਗੇ। ਤਾਂ ਕਰਕੇ ਕੀ ਹੈ ਵੀ ਉਹ ਚੀਜ਼ ਨੂੰ ਜਿਹੜਾ ਬੈਂਕ ਸਟੇਟਮੈਂਟ ਵਾਲਾ ਉਹਨੂੰ ਇੱਕ ਵਾਰ ਸਕਿਪ ਕਰਕੇ ਨੋਰਮਲੀ ਆਪਾਂ ਕਹਿ ਦਈਏ ਕਿ ਇੱਕ ਵਾਰ ਆਪਣਾ ਅਕਾਊਂਟ ਹੈ ਉਹਨੂੰ ਐਕਟੀਵੇਟ ਕਰ ਲਓ। ਉਦੋਂ ਬਾਅਦ ਦੇ ਵਿੱਚ ਅੱਗੇ ਜਾ ਕੇ ਆਪਾਂ ਬੈਂਕ ਦੀ ਸਟੇਟਮੈਂਟ ਜੋ ਵੀ ਹੋਊਗੀ
ਉਹ ਬਾਅਦ ਦੇ ਵਿੱਚ ਅਪਲੋਡ ਕਰ ਸਕਦੇ ਹਾਂ, ਕੋਈ ਕੰਪਲਸਰੀ ਨਹੀਂ ਵੀ ਅੱਜ ਹੀ ਆਪਾਂ ਨੂੰ ਨਾਲ ਦੀ ਸਟੇਟਮੈਂਟ ਵੀ ਚਾਹੀਦੀ ਹੈ। ਸਰ ਇਹ ਇਕੱਲੇ ਗਵਰਨਮੈਂਟ ਬੈਂਕਸ ਦੇ ਵਿੱਚ ਹੀ ਹੋਣਾ ਚਾਹੀਦਾ ਅਕਾਊਂਟ ਕਿ ਪ੍ਰਾਈਵੇਟ ਵੀ ਨਹੀਂ ਚਾਹੀਦਾ? ਨਹੀਂ ਨਹੀਂ, ਮਤਲਬ ਕਿ ਜਿਵੇਂ ਆਪਣੇ ICA ਹੋਊਗੀ, SBI ਹੋਊਗੀ, ਕੋਈ ਵੀ ਬੈਂਕ, ਇਹਦਾ ਕੋਈ ਇਸ਼ੂ ਨਹੀਂ ਹੈਗਾ। ਸਰ PNB ਚ ਅਕਾਊਂਟ ਹੈ ਨਾ, ਮਤਲਬ ਉਹ ਚੱਲ ਜੂਗਾ? ਹਾਂ ਹਾਂ, ਚੱਲੂਗਾ ਚੱਲੂਗਾ ਚੱਲੂਗਾ, ਸਹੀ ਚੱਲੂਗਾ। ਬਸ ਮੇਨ ਗੱਲ ਹੈ ਆਪਣਾ ਪਰਸਨਲ ਅਕਾਊਂਟ ਹੋਣਾ ਚਾਹੀਦਾ, ਮਤਲਬ ਇਹ ਨਾ ਹੋਵੇ ਜਿਹੜਾ ਆਪਣੇ ਜਿਹਦੇ ਨਾਲ ਆਪਣਾ ਪੈਨ ਕਾਰਡ ਅਟੈਚ ਹੈ ਉਹੀ ਅਕਾਊਂਟ ਹੋਣਾ ਚਾਹੀਦਾ। ਬਸ ਉਹੀ ਬੰਦਾ ਲੈਣ ਦੇਣ ਕਰ ਸਕਦਾ, ਉਸੇ ਨੂੰ ਸਾਰਾ ਕੁਝ ਵੈਰੀਫਾਈ ਕਰਕੇ ਫਿਰ ਐਕਟੀਵੇਟ ਹੋਊਗਾ ਅਕਾਊਂਟ ਆਪਣਾ ਜਿਹੜਾ। ਓਕੇ ਸਰ। ਹਾਂਜੀ, ਕੋਈ ਹੋਰ ਕੁਐਰੀ ਹੋਵੇ? ਨਹੀਂ ਸਰ ਬਸ। ਹਾਂਜੀ ਹਾਂਜੀ, ਕਿਸੇ ਨੂੰ ਹੋਰ ਕੁਝ ਪੁੱਛਣਾ ਹੋਵੇ ਕਿਸੇ ਨੇ? ਤੇ ਇੱਕ ਚੀਜ਼ ਸਾਰੇ ਸੁਣ ਲਓ ਕਿ ਕੱਲ ਨੂੰ ਇਹਨਾਂ ਦੇ ਵਿੱਚੋਂ ਕਿਸੇ ਤੋਂ ਕੁਝ ਵੀ ਪੁੱਛਿਆ ਜਾ ਸਕਦਾ ਹੈ। ਮਨਪ੍ਰੀਤ ਮਾਈਕ ਬੰਦ ਕਰ ਦਿਓ। ਤੇ ਵੀ ਕਿਸੇ ਤੋਂ ਕੁਝ ਵੀ ਪੁੱਛਿਆ ਜਾ ਸਕਦਾ, ਠੀਕ ਹੈ ਨਾ? ਤੇ ਚਲੋ ਜੀ ਆਪਾਂ ਅੱਗੇ ਗੱਲ ਕਰ ਦਿਆਂਗੇ ਹੁਣ। ਹਾਂਜੀ ਹਾਂਜੀ ਗੁਰਦੀਪ ਜੀ। ਮੇਰੀ ਕੁਐਰੀ ਸੀ ਸਰ ਇੱਕ। ਹਾਂਜੀ ਹਾਂਜੀ ਸਰ ਸਰਟੀਫਿਕੇਟ ਵਗੈਰਾ ਇਸ਼ੂ ਹੋਊਗਾ ਆਫਟਰ ਕੰਪਲੀਸ਼ਨ ਕੋਰਸ ਦੇ? ਹਾਂ, ਆਪਾਂ ਉਹ ਇਹ ਚੀਜ਼ ਕਰਾਂਗੇ, ਜਿਨ੍ਹਾਂ ਦੇ ਅਕਾਊਂਟ ਆਪਾਂ ਧਨ ਦੇ ਥਰੂ ਖੁੱਲ੍ਹਣਗੇ, ਜਿਹੜਾ ਆਪਾਂ ਲਿੰਕ ਕਰਾਂਗੇ ਉਹਨਾਂ ਦੇ ਮਤਲਬ ਕਿ ਸਰਟੀਫਿਕੇਟ ਵੀ ਪ੍ਰੋਵਾਈਡ ਕਰਾਂਗੇ। ਪਲੱਸ ਉਹਨਾਂ ਨੂੰ ਨਾਲ ਆਪਾਂ ਕੀ ਕਰਨਾ ਹੈ, ਤੇ ਅਲੱਗ ਤੋਂ ਗਰੁੱਪ ਬਣੂਗਾ ਜਿਹਦੇ ਵਿੱਚ ਆਪਾਂ ਲਾਈਵ ਟ੍ਰੇਡ ਕਰਿਆ ਕਰਨੀ ਹੈ। ਔਰ ਨਾਲ ਦੀ ਨਾਲ ਕੀ ਹੈ, ਜਿਵੇਂ ਆਪਾਂ ਕਹਿ ਦਈਏ ਕੋਈ ਕਿਸੇ ਨੂੰ ਅੱਗੇ ਜਾ ਕੇ ਕੋਈ ਪ੍ਰੋਬਲਮ ਆਉਂਦੀ ਹੈ, ਕੁਝ ਸਮਝ ਨਹੀਂ ਆ ਰਿਹਾ ਹੈ ਨਾ, ਉਹਦੀ ਵੀ ਡਿਸਕਸ਼ਨ ਕਰਿਆ ਕਰਾਂਗੇ ਆਪਾਂ। ਮਤਲਬ ਇਹ ਆਪਾਂ ਕਹਿੰਦੇ ਜੋ ਆਪਣੇ ਨਾਲ ਜਿਹੜਾ ਲਿੰਕ ਦੇ ਥਰੂ ਧਨ ਦਾ ਅਕਾਊਂਟ ਖੁੱਲ੍ਹੂਗਾ ਉਹਨਾਂ ਨੂੰ ਇਹ ਬੈਨੀਫਿਟ ਮਿਲਣਗੇ, ਸਰਟੀਫਿਕੇਟ ਮਿਲੂਗਾ ਤੇ ਅੱਗੇ ਦੀ ਸਪੋਰਟ ਵੀ ਮਿਲੂਗੀ। ਤੇ ਸਰ ਉਹਦਾ ਲਿੰਕ ਵਗੈਰਾ ਤੁਸੀਂ ਫਿਰ ਗਰੁੱਪ ਦੇ ਵਿੱਚ ਸ਼ੇਅਰ ਕਰ ਦੋਗੇ ਜੀ? ਹਾਂ ਹਾਂ, ਮੈਂ ਇਹ ਤੋਂ ਬਾਅਦ ਦੇ ਵਿੱਚ ਆਪਣਾ ਕਲਾਸ ਤੋਂ ਬਾਅਦ ਦੇ ਵਿੱਚ ਆਪਣਾ ਲਿੰਕ ਸ਼ੇਅਰ ਕਰ ਦੂੰਗਾ ਮੈਂ। ਠੀਕ ਹੈ ਸਰ, ਓਕੇ, ਥੈਂਕ ਯੂ। ਓਕੇ ਜੀ, ਵੈਲਕਮ। ਹਾਂਜੀ, ਹੁਣ ਇੱਕ ਚੀਜ਼ ਤੁਸੀਂ ਹੋਰ ਸੁਣੀ ਹੋਣੀ, ਕੋਈ ਸ਼ੇਅਰ ਮਾਰਕੀਟ ਕਹਿੰਦਾ ਹੈ, ਕੋਈ ਸਟਾਕ ਮਾਰਕੀਟ ਕਹਿੰਦਾ ਹੈ, ਔਰ ਸਾਨੂੰ ਇਹ ਲੱਗਦਾ ਕਿ ਸ਼ੇਅਰ ਮਾਰਕੀਟ ਕੁਝ ਹੋਰ ਹੈ, ਸਟਾਕ ਮਾਰਕੀਟ ਕੋਈ ਹੋਰ ਹੈ, ਜਾਂ ਮਤਲਬ ਕਿ ਜਦੋਂ ਆਪਾਂ ਨੂੰ ਕੁਝ ਪਤਾ ਹੀ ਨਹੀਂ ਹੁੰਦਾ ਨਾ, ਤਾਂ ਛੋਟੇ ਛੋਟੇ ਜਿਹੜੇ ਬਰੀਕੀਆਂ ਨੇ ਉਹ ਸਾਨੂੰ ਕਨਫਿਊਜ਼ ਕਰਕੇ ਰੱਖ ਦਿੰਦੀਆਂ ਨੇ, ਅਤੇ ਅੱਗੇ ਵਧਣੋਂ ਅਸੀਂ ਮਤਲਬ ਕਿ ਰੁਕ ਜਾਂਦੇ ਹਾਂ ਕਿ ਇਹ ਦੋਨੇ ਅਲੱਗ-ਅਲੱਗ ਪਲੇਟਫਾਰਮ ਨੇ। ਅਤੇ ਤਾਂ ਕਰਕੇ ਕੀ ਹੈ, ਆਪਾਂ ਜਿਵੇਂ ਤੁਹਾਡੇ ਨਾਲ ਪਹਿਲਾਂ ਗੱਲ ਕੀਤੀ ਹੈ ਕਿ ਇਕੱਲੇ ਪੁਆਇੰਟ ਨੂੰ ਬਰੀਕੀ ਡੀਪਲੀ ਵਧੀਆ ਐਕਸਪਲੇਨ ਕਰਕੇ ਚੱਲਾਂਗੇ, ਠੀਕ ਹੈ? ਹੁਣ ਜਿਵੇਂ ਆਪਣੇ ਕੋਲ ਗੱਲ ਹੈਗੀ ਸਟਾਕ ਅਤੇ ਸ਼ੇਅਰ ਮਾਰਕੀਟ ਦੀ। ਹੁਣ ਇਹਨਾਂ ਦੇ ਵਿੱਚ ਫ਼ਰਕ ਕੀ ਹੈ? ਕਿਉਂਕਿ ਆਪਾਂ ਜਦੋਂ ਨੋਰਮਲ ਆਪਾਂ ਸ਼ੇਅਰ ਮਾਰਕੀਟ ਹੀ ਬੋਲਦੇ ਹਾਂ, ਅਤੇ ਕੋਈ ਸਟਾਕ ਮਾਰਕੀਟ ਵੀ ਕਹਿੰਦਾ ਹੈ, ਔਰ ਇਹਨਾਂ ਦੇ ਵਿੱਚ ਮੇਨ ਫ਼ਰਕ ਕੀ ਹੈ ਆਪਾਂ ਉਹਨੂੰ ਸਮਝਦੇ ਹਾਂ ਹੁਣ, ਠੀਕ ਹੈ? ਹੁਣ ਜਿਵੇਂ ਆਪਣੀ ਪਹਿਲਾਂ ਗੱਲ ਹੋਈ ਹੈ ਸਟਾਕ ਬਾਰੇ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਸਟਾਕ ਹੈ ਜਿਹੜਾ ਉਹ ਲਾਂਚ ਕਿਵੇਂ ਹੁੰਦਾ ਹੈ, ਅੱਗੇ ਆਪਾਂ ਕਹਿ ਦਈਏ ਕਿ ਉਹ ਲਿਸਟ ਕਿਵੇਂ ਹੁੰਦਾ ਹੈ, ਸਾਰਾ ਕੁਝ ਪਤਾ ਹੈ। ਆਪਾਂ ਟਾਟਾ, ਜਿਵੇਂ ਆਪਾਂ ਕਹਿ ਦਈਏ ਕਿ ਟਾਟਾ ਵੀ ਇੱਕ ਸਟਾਕ ਹੈ, ਰਿਲਾਇੰਸ ਹੈ, HDFC, ਬਜਾਜ, ਇਹ ਕੀ ਨੇ? ਸਾਰੇ ਦੇ ਸਾਰੇ ਸਟਾਕ ਨੇ। ਅਤੇ ਹੁਣ ਗੱਲ ਕਰਨ ਲੱਗੇ ਆਪਾਂ ਅੱਗੇ ਜਾ ਕੇ ਸ਼ੇਅਰ ਦੀ, ਵੀ ਜੇ ਇਹ ਸਟਾਕ ਨੇ ਤਾਂ ਸ਼ੇਅਰ ਕੀ ਹੈ, ਠੀਕ ਹੈ? ਸ਼ੇਅਰ ਨੂੰ ਆਪਾਂ ਪੰਜਾਬੀ ਦੇ ਵਿੱਚ ਸਮਝਦੇ ਹਾਂ ਤਾਂ ਸ਼ੇਅਰ ਮੀਨਜ਼ ਕੀ ਹੁੰਦਾ ਹੈ? ਹਿੱਸਾ। ਹਿੱਸੇ ਦਾ ਸਾਨੂੰ ਪਤਾ ਹੀ ਹੈ, ਕੋਈ ਪਾਰਟਨਰਸ਼ਿਪ, ਓਨਰਸ਼ਿਪ, ਸ਼ੇਅਰ ਹੋਲਡਰ ਜਾਂ ਇਕੁਇਟੀ ਹੋਲਡਰ। ਹੁਣ ਇੱਥੇ ਜਾ ਕੇ ਮਤਲਬ ਕਿ ਮੈਨੂੰ ਲੱਗਦਾ ਤੁਹਾਨੂੰ ਇੰਨਾ ਕੁਝ ਕਲੀਅਰ ਨਹੀਂ ਹੋਇਆ ਨਾ, ਤਾਂ ਆਪਾਂ ਅੱਗੇ ਜਾ ਕੇ ਥੋੜ੍ਹਾ ਜਿਹਾ ਹੋਰ ਐਕਸਪਲੇਨ ਕਰਦੇ ਹਾਂ ਇਹਨੂੰ। ਸਪੋਜ਼ ਕਰੋ ਸਟਾਕ ਬਾਰੇ ਸਾਨੂੰ ਪਤਾ ਹੈ, ਇੱਕ ਬਿਲਡਿੰਗ ਹੈ, ਉਹਨੂੰ ਪੂਰੀ ਦੀ ਪੂਰੀ ਨੂੰ ਅਸੀਂ ਕੀ ਮੰਨਦੇ ਹਾਂਗੇ? ਸਟਾਕ ਮੰਨਦੇ ਹਾਂ। ਉਹਦੇ ਵਿੱਚ 100 ਫਲੋਰ ਹੈ, ਉਹ ਕੀ ਨੇ? ਉਹਦੇ ਸ਼ੇਅਰ। ਜਿਵੇਂ ਤੁਹਾਡੇ ਨਾਲ ਪਹਿਲਾਂ ਗੱਲ ਕੀਤੀ ਹੈ ਵੀ ਜਦੋਂ ਕੋਈ ਸਟਾਕ ਲਿਸਟ ਹੁੰਦਾ ਹੈ ਤਾਂ ਉਹਦੇ ਵਿੱਚ ਇਹ ਕਲੀਅਰ ਕੀਤਾ ਜਾਂਦਾ ਵੀ ਇਸ ਕੰਪਨੀ ਨੂੰ ਫਾਰ ਐਗਜ਼ਾਮਪਲ ਜੇ ਲੱਖ ਰੁਪਏ ਦੀ ਲੋੜ ਹੈ ਔਰ 100 ਬੰਦਾ ਇਹਦੇ ਵਿੱਚ ਇਨਵੈਸਟ ਕਰਨ ਵਾਲਾ ਹੈ, ਤਾਂ 1000 ਰੁਪਇਆ ਕੀ ਹੋ ਜੂ? ਉਹਦੀ ਸ਼ੇਅਰ ਦੀ ਵੈਲਿਊ ਕਲੀਅਰ ਹੋ ਜੂਗੀ, ਠੀਕ ਹੈ? ਉਸੇ ਤਰ੍ਹਾਂ ਕੀ ਹੈ, ਮਤਲਬ ਕਿ ਉਹਦੇ ਕਿੰਨੇ ਸ਼ੇਅਰ ਹੋ ਗਏ? 1000 ਸ਼ੇਅਰ ਹੋ ਗਿਆ। ਇਸੇ ਤਰ੍ਹਾਂ ਇੱਕ ਬਿਲਡਿੰਗ ਹੈ, ਬਿਲਡਿੰਗ ਨੂੰ ਅਸੀਂ ਕੀ ਮੰਨਦੇ ਹਾਂਗੇ? ਸਟਾਕ ਮੰਨਦੇ ਹਾਂਗੇ। ਅਤੇ ਇਹਦੇ ਜਿਹੜੇ ਫਲੋਰ ਨੇ ਉਹਨਾਂ ਨੂੰ ਕੀ ਮੰਨਦੇ ਹਾਂ ਅਸੀਂ? ਸ਼ੇਅਰ ਮੀਨਜ਼ ਕਿ ਹਿੱਸੇ। ਹੁਣ ਕਦੇ ਵੀ ਅਸੀਂ ਜਦੋਂ ਆਪਾਂ ਬਾਏ ਸੈੱਲ ਕਰਨਾ ਹੈ, ਜਾਂ ਜੇ ਆਪਾਂ ਸ਼ੇਅਰ ਮਾਰਕੀਟ ਦੀ ਲੈਂਗੁਏਜ ਵਿੱਚ ਕਹੀਏ ਕਿ ਕਿਸੇ ਚੀਜ਼ ਨੂੰ ਆਪਾਂ ਕਹਿ ਦਈਏ ਕਿ ਮੈਂ ਸਟਾਕ ਦੇ ਵਿੱਚ ਕੰਮ ਕਰ ਰਿਹਾ, ਸ਼ੇਅਰ ਦੇ ਵਿੱਚ ਕੰਮ ਕਰ ਰਿਹਾ, ਉਹ ਥੋੜ੍ਹਾ ਜਿਹਾ ਐਕਸਪਲੇਨ ਕਰਨ ਵਾਸਤੇ ਕੀ ਹੈ, ਜਿਹੜਾ ਸਟਾਕ ਹੈ ਉਹਨੂੰ ਕਦੇ ਅਸੀਂ ਬਾਏ ਨਹੀਂ ਕਰ ਸਕਦੇ। ਕਾਰਨ ਕੀ ਹੈ? ਕਿਉਂਕਿ ਇੱਕ ਪੂਰੀ ਦੀ ਪੂਰੀ ਜਿਹੜੀ ਬਿਲਡਿੰਗ ਹੈ, ਮੀਨਜ਼ ਕਿ ਜਿਵੇਂ ਆਪਾਂ ਕਹਿ ਦਈਏ ਟਾਟਾ ਹੈ, ਟਾਟਾ ਗਰੁੱਪ ਹੈ, ਜਾਂ ਕਹਿ ਦਈਏ ਰਿਲਾਇੰਸ ਹੈ ਨਾ, ਕਦੇ ਆਪਾਂ ਉਹਨਾਂ ਨੂੰ ਕੀ ਹੈ?
ਬਾਏ ਨਹੀਂ ਕਰ ਸਕਦੇ। ਨੰਬਰ 1 ਤਾਂ ਉਹਨਾਂ ਦੀ ਜਿਹੜੀ ਵੈਲਿਊ ਉਹ ਬਹੁਤ ਜ਼ਿਆਦਾ ਹੈ। ਸੈਕੰਡਲੀ ਅਤੇ ਤਾਂ ਕਰਕੇ ਬਾਕੀ ਜਿਹੜੇ ਫੋਰਮੈਲਿਟੀਜ਼ ਨੇ ਉਹ ਵੀ ਆਪਾਂ ਨਹੀਂ ਕਵਰ ਕਰ ਸਕਦੇ, ਤਾਂ ਕਿ ਜਿਹਨਾਂ ਨੂੰ ਲੋੜ ਹੈ ਉਹ ਆਪਣਾ ਹੀ ਸ਼ੇਅਰ ਲਿਸਟ ਕਰਵਾਉਣਗੇ। ਖਰਾ ਆਪਣੇ ਤੋਂ ਇਹ ਸਮਝ ਤੋਂ ਬਾਹਰ ਦੀਆਂ ਗੱਲਾਂ ਨੇ, ਉੱਤਲੇ ਲੈਵਲ ਦੀ ਗੱਲ ਹੈ। ਅਤੇ ਕਿਉਂਕਿ ਇਹਦੇ ਵਾਸਤੇ ਬਹੁਤ ਐਫਰਟਸ ਲੱਗਦੇ ਆ, ਕੋਈ ਆਪਾਂ ਕਹਦੇ ਸਟਾਕ ਲਾਂਚ ਕਰਾਉਣਾ ਜਾਂ ਕੁਛ ਵੀ ਕਰਨਾ, ਤਾਂ ਇੱਥੇ ਜਾ ਕੇ ਸਮਝ ਦਿਆਂਗੇ ਆਪਾਂ ਕਿ ਜਿਹੜੀ ਬਿਲਡਿੰਗ ਹੈ ਉਹਨੂੰ ਕੀ ਮੰਨਦੇ ਹਾਂ ਅਸੀਂ, ਸਟਾਕ ਹੈ। ਮੀਨਸ ਕਿ ਇਹ ਟਾਟਾ ਦਾ ਇੱਕ ਸਟਾਕ ਹੈ, ਔਰ ਇਹਦੇ ਵਿੱਚ ਜਿੰਨੇ ਫਲੋਰ ਨੇ ਉਹ ਕਿਹਨੇ ਦੇ ਹਿੱਸੇ ਨੇਗੇ, ਸ਼ੇਅਰ ਨੇ। ਹੁਣ ਫਾਰ ਐਗਜ਼ਾਮਪਲ ਅਸੀਂ ਨੇ ਇਹਦੇ ਵਿੱਚੋਂ 10 ਫਲੋਰ ਖਰੀਦ ਲਏ, ਠੀਕ ਹੈ ਨਾ, ਜਾਂ ਆਪਾਂ ਕਹਿ ਦਈਏ ਕਿ ਟਾਟਾ ਦੇ ਅਸੀਂ ਨੇ 100 ਹਰੇਕ ਦੇ ਪਹਿਲਾਂ ਜਦੋਂ ਸੈਬੀ ਹੈ ਜਿਹੜਾ, ਜਦੋਂ ਮਤਲਬ ਕਿ ਕੋਈ ਲਿਸਟ ਕਰਦਾ ਹੈਗਾ ਸਟਾਕ ਨੂੰ ਨਾ, ਉਹਦੇ ਸ਼ੇਅਰ ਪਹਿਲਾਂ ਕਲੀਅਰ ਹੋ ਜਾਂਦੇ ਨੇ ਕਿ ਤੇਰੇ ਇੰਨੇ ਸ਼ੇਅਰ ਹੋਣਗੇ, ਜਾਂ ਆਪਾਂ ਕਹਿ ਦਈਏ ਕਿ ਤੇਰੇ ਇੰਨੇ ਸ਼ੇਅਰ ਹੋਣਗੇ। ਉਹਨਾਂ ਦੇ ਵਿੱਚੋਂ ਜਿਵੇਂ ਸਪੋਜ਼ ਕਰੋ ਆਪਾਂ ਇੱਥੇ ਗੱਲ ਕਰ ਰਹੇ ਹਾਂ ਕਿ ਇਹਦੇ ਟੋਟਲ ਕਿੰਨੇ ਨੇ, ਫਲੋਰ ਕਿੰਨੇ ਨੇ ਜਾਂ ਸ਼ੇਅਰ ਕਿੰਨੇ ਨੇ, 100 ਨੇ। 100 ਦੇ ਵਿੱਚੋਂ ਅਸੀਂ ਨੇ ਕਿੰਨੇ ਹੈ, 10 ਫਲੋਰ ਆਪਾਂ ਨੇ ਖਰੀਦ ਲਏ। ਇਟ ਮੀਨਸ ਕਿ ਅਸੀਂ ਉਹਦੇ 10% ਦੇ ਕੀ ਬਣ ਗਏ, ਪਾਰਟਨਰ ਬਣ ਗਏ, ਓਨਰ, ਸ਼ੇਅਰ ਹੋਲਡਰ ਜਾਂ ਇਕੁਇਟੀ ਹੋਲਡਰ ਹੋ ਗਏ, ਠੀਕ ਹੈ ਨਾ। ਅਤੇ ਹੁਣ ਇਹੀ ਫਰਕ ਹੈ ਵੀ ਜਿਹੜਾ ਸਟਾਕ ਹੈ, ਸਟਾਕ ਤਾਂ ਇੱਕ ਆਪਾਂ ਕਹਿ ਦਈਏ ਬਿਲਡਿੰਗ ਦੀ ਤਰ੍ਹਾਂ, ਜਿਹੜਾ ਜਿਵੇਂ ਆਪਾਂ ਕਹਿ ਦਈਏ ਟਾਟਾ, ਰਿਲਾਇੰਸ ਜਾਂ ਉਹ ਪੂਰੇ ਦਾ ਪੂਰਾ ਕੀ ਹੈ, ਸਟਾਕ ਹੈ, ਉਹਨੂੰ ਅਸੀਂ ਸਟਾਕ ਬੋਲ ਦਿਆਂਗੇ। ਔਰ ਜਿਹੜਾ ਅਸੀਂ ਉਹਦੇ ਜਦੋਂ ਸਟਾਕ ਦੇ ਵਿੱਚੋਂ ਕੰਮ ਕਰ ਦਿਆਂਗੇ ਤਾਂ ਅਸੀਂ ਬਾਏ ਕੀ ਕਰਦੇ ਹਾਂ, ਉਹਦੇ ਸ਼ੇਅਰ, ਠੀਕ ਹੈ। ਇਹ ਪੁਆਇੰਟ ਕਲੀਅਰ ਹੋਇਆ ਜਾਂ ਨਹੀਂ ਹੋਇਆ? ਜੇ ਥੋੜ੍ਹਾ ਬਹੁਤਾ ਵੀ ਡਾਊਟ ਹੈ ਮੈਨੂੰ ਦੱਸ ਸਕਦੇ ਹੋ, ਕਿਸੇ ਨੂੰ ਵੀ ਕੋਈ ਮਤਲਬ ਕਿ ਸਟਾਕ ਵਾਲੇ ਪੁਆਇੰਟ ਦਾ, ਕਿਉਂਕਿ ਇਹ ਥੋੜ੍ਹਾ ਜਿਹਾ ਬਰੀਕੀ ਹੈ ਔਰ ਇਹਨੂੰ ਐਕਸਪਲੇਨ ਕਰਨਾ ਥੋੜ੍ਹਾ ਜਿਹਾ ਹੋ ਸਕਦਾ ਮੈਨੂੰ ਵੀ ਔਖਾ ਲੱਗਦਾ ਹੋਵੇ। ਅਤੇ ਮੈਨੂੰ ਇਹ ਹੈ ਵੀ ਇੱਕ ਵਾਰ ਤੁਹਾਨੂੰ ਪੂਰੇ ਦਾ ਪੂਰਾ ਇਹਦਾ ਕਲੀਅਰ ਹੋ ਜੇ ਕਿ ਸਟਾਕ ਅਤੇ ਸ਼ੇਅਰ ਦੇ ਵਿੱਚ ਫਰਕ ਕੀ ਆ। ਹਾਂਜੀ, ਕਿਸੇ ਨੂੰ ਕੋਈ ਡਾਊਟ ਨਹੀਂ? ਵੈਰੀ ਗੁੱਡ। ਅਤੇ ਚਲੋ ਅੱਗੇ ਚੱਲਦੇ ਹਾਂ ਜੀ ਆਪਾਂ। ਅਤੇ ਹੁਣ ਕੀ ਹੈ, ਇੱਕ ਸਟਾਕ ਹੋਲਡਰ ਹੁੰਦਾ ਹੈ, ਇੱਕ ਸ਼ੇਅਰ ਹੋਲਡਰ ਹੁੰਦਾ ਹੈ, ਇੱਕ ਵਰਡ ਹੋਰ ਆਉਂਦਾ ਆਪਣਾ ਅੱਗੇ ਜਾ ਕੇ। ਹੁਣ ਇਹਨਾਂ ਦੇ ਵਿੱਚ ਫਰਕ ਕੀ ਹੈ? ਹੁਣ ਮੰਨ ਕੇ ਚੱਲੋ ਜਿਵੇਂ ਆਪਾਂ ਟਾਟਾ ਨੂੰ ਫਿਰ ਲੈ ਕੇ ਚੱਲਦੇ ਹਾਂ, ਟਾਟਾ ਦੇ ਸਾਡੇ ਕੋਲੇ 10 ਸ਼ੇਅਰ ਨੇ, ਤਾਂ ਅਸੀਂ ਕੀ ਬਣ ਗਏ, ਉਹਦੇ ਸ਼ੇਅਰ ਹੋਲਡਰ ਬਣ ਗਏ, ਠੀਕ ਹੈ ਨਾ। ਔਰ ਨੈਕਸਟ ਕੀ ਹੈ ਕਿ ਸਾਡੇ ਕੋਲੇ ਇੱਕੋ ਬੰਦੇ ਕੋਲੇ 5 ਸ਼ੇਅਰ ਆਪਣੇ ਕੋਲੇ ਰਿਲਾਇੰਸ ਦੇ ਨੇ, 25 ਸਾਡੇ ਕੋਲੇ ਬਜਾਜ ਦੇ ਨੇ, 10 ਕਿਹਦੇ ਹੋ ਗਏ, ਸਾਡੇ ਕੋਲੇ HDFC ਬੈਂਕ ਦੇ ਹੋ ਗਏ। ਜਦੋਂ ਇੱਕ ਬੰਦੇ ਕੋਲੇ ਮਲਟੀਪਲ ਆਪਾਂ ਕਹਿ ਦਈਏ ਕਿ ਸਟਾਕ ਦੇ, ਠੀਕ ਹੈ ਨਾ, ਜਿਵੇਂ ਆਪਾਂ ਰਿਲਾਇੰਸ, ਬਜਾਜ ਅਤੇ HDFC ਹੋ ਗਿਆ, ਮਲਟੀਪਲ ਸਟਾਕ ਦੇ ਇੱਕੋ ਬੰਦੇ ਕੋਲੇ ਅਲੱਗ-ਅਲੱਗ ਸ਼ੇਅਰ ਹੋਣ, ਮਲਟੀਪਲ ਸ਼ੇਅਰ ਹੋਣ, ਤਾਂ ਉਹ ਕੀ ਹੁੰਦਾ, ਸਟਾਕ ਹੋਲਡਰ ਹੁੰਦਾ। ਇਹ ਫਰਕ ਹੈ ਸ਼ੇਅਰ ਹੋਲਡਰ ਅਤੇ ਸਟਾਕ ਹੋਲਡਰ ਦੇ ਵਿੱਚ, ਕਿਉਂਕਿ ਉੱਥੇ ਸਟਾਕ ਕੁਛ ਹੋਰ ਸੀ, ਇੱਥੇ ਵਾਲਾ ਸਟਾਕ ਕੁਛ ਹੋਰ ਹੈ। ਜਦੋਂ ਇੱਕੋ ਕੰਪਨੀ ਦੇ ਕਹਿ ਦਈਏ ਆਪਾਂ, ਜਾਂ ਫਿਰ ਆਪਾਂ ਇੱਕੋ ਸਟਾਕ ਦੇ ਕਹਿ ਦਈਏ, ਇੱਕੋ ਸਟਾਕ ਦੇ ਸਾਡੇ ਕੋਲੇ ਇੱਕ ਤੋਂ ਲੈ ਕੇ ਵੱਧ ਸ਼ੇਅਰ ਨੇ, ਤਾਂ ਅਸੀਂ ਉਹਨੂੰ ਸ਼ੇਅਰ ਹੋਲਡਰ ਬੋਲਾਂਗੇ। ਬਟ ਜਦੋਂ ਅਲੱਗ-ਅਲੱਗ ਮਲਟੀਪਲ ਮੰਨ ਕੇ ਚਲੋ ਇੱਕ ਤੋਂ ਵੱਧ ਕੰਪਨੀਆਂ ਦੇ ਸਾਡੇ ਕੋਲ ਸ਼ੇਅਰ ਨੇ, ਉਹਨੂੰ ਅਸੀਂ ਕੀ ਬੋਲਾਂਗੇ, ਸਟਾਕ ਹੋਲਡਰ। ਅਤੇ ਹੁਣ ਅੱਗੇ ਆਪਣਾ ਜਿਵੇਂ ਪਹਿਲਾਂ ਡਿਸਕਸ਼ਨ ਹੋਈ ਹੈਗੀ ਧਨ ਬਾਰੇ, ਅਤੇ ਧਨ ਦਾ ਲਿੰਕ ਤੁਹਾਡੇ ਨਾਲ ਸ਼ੇਅਰ ਹੋ ਜਾਊਗਾ ਸਾਰਿਆਂ ਨਾਲ। ਅਤੇ ਉਹਦੇ ਵਿੱਚ ਕੀ ਹੈ ਕਿ ਚਾਹੇ ਤਾਂ ਤੁਸੀਂ ਡਾਇਰੈਕਟ ਆਪਣਾ ਕਹਿ ਦਈਏ ਐਪ ਵਗੈਰਾ ਤੋਂ ਕਿਤੋਂ ਵੀ ਡਾਊਨਲੋਡ ਕਰਕੇ, ਜਿਹੜਾ ਆਹ ਤੁਹਾਨੂੰ ਕੋਡ ਆ ਰਿਹਾ, ਜਿੱਥੇ ਰੈਫਰਲ ਕੋਡ ਆਊਗਾ ਉੱਥੇ ਇਹ ਫਿਲ ਕਰ ਦਿਓ। ਜੇ ਤੁਸੀਂ ਡਾਇਰੈਕਟ ਜਿਹੜਾ ਲਿੰਕ ਹੋਊਗਾ ਉਹ 'ਤੇ ਕਲਿੱਕ ਕਰਕੇ ਕਰੋਗੇ ਤਾਂ ਇਹ ਕੋਡ ਆਪਣੇ ਆਪ ਆਟੋ ਫਿਲ ਹੋ ਜਾਊਗਾ। ਇਹਦੇ ਅਕੋਰਡਿੰਗ ਤੁਸੀਂ ਕੀ ਹੈ, ਆਪਣਾ ਅਕਾਊਂਟ ਖੋਲ੍ਹ ਲਿਓ। ਅਕਾਊਂਟ ਖੋਲ੍ਹਣ ਦੇ ਬਾਅਦ ਦੇ ਵਿੱਚ ਕੀ ਹੈ, ਮਤਲਬ ਕਿ ਜਿਵੇਂ ਤੁਹਾਨੂੰ ਦੱਸਿਆ ਵੀ ਇੱਕੋ ਦਿਨ ਉਹਨੂੰ ਐਕਟੀਵੇਟ ਹੋਣ ਨੂੰ ਲੱਗਦੇ ਆ, ਅਤੇ ਨਾਲ ਮੈਂ ਤੁਹਾਡੇ ਜੇ ਮੈਨੂੰ ਮਿਲੀ ਤਾਂ ਵੀਡੀਓ ਵੀ ਅਪਲੋਡ ਕਰ ਦੂੰਗਾ ਆਪਣੀ, ਅਤੇ ਦੂਜੇ ਚੈਨਲ ਦੀ ਪਈ ਹੈ ਸ਼ਾਇਦ। ਸੋ ਉਹ ਚੈਨਲ ਨੂੰ, ਜਿਹੜੇ ਦੀ ਮੈਂ ਚੈਨਲ ਦੀ ਵੀਡੀਓ ਅਪਲੋਡ ਕਰੂੰਗਾ, ਉਹਨੂੰ ਮਤਲਬ ਕਿ ਸਬਸਕ੍ਰਾਈਬ ਕਰਨ ਦੀ ਜ਼ਰੂਰਤ ਹੈ ਨਹੀਂ, ਕਿਉਂਕਿ ਆਪਣਾ ਬੰਦ ਪਿਆ ਚੈਨਲ ਉਹ, ਠੀਕ ਹੈ ਨਾ। ਅਤੇ ਸੋ ਅੱਜ ਵਾਸਤੇ ਜਿਹੜਾ ਹੈਗਾ ਸੀ ਆਪਣਾ ਇੰਨਾ ਕੁ ਮੈਟਰ ਸੀਗਾ। ਅਤੇ ਨਾਲ ਇਸ ਤੋਂ ਬਾਅਦ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਚਾਰਟ ਨੂੰ ਸਟੱਡੀ ਕਰਾਂਗੇ। ਅਤੇ ਹੁਣ ਤੱਕ ਜਿੰਨਾ ਆਪਾਂ ਨੇ ਪੜ੍ਹਿਆ ਉਹਦੇ ਵਿੱਚੋਂ ਕਿਸੇ ਨੂੰ ਕੋਈ ਡਾਊਟ ਹੋਵੇ ਤਾਂ ਉਹ ਤੁਸੀਂ ਮੇਰੇ ਨਾਲ ਕਲੀਅਰ ਕਰ ਸਕਦੇ ਹੋ। ਬਟ ਜਿਵੇਂ ਤੁਹਾਨੂੰ ਕਿਹਾ ਵੀ ਕੱਲ੍ਹ ਨੂੰ ਇਹਨਾਂ ਦੇ ਵਿੱਚੋਂ ਕੁਛ ਵੀ ਪੁੱਛਿਆ ਜਾ ਸਕਦਾ, ਕਿਸੇ ਤੋਂ ਵੀ ਪੁੱਛਿਆ ਜਾ ਸਕਦਾ, ਹੋ ਸਕਦਾ ਇੱਕ ਤੋਂ ਹੀ ਸਾਰਾ ਪੁੱਛਿਆ ਜਾਵੇ। ਕੋਈ ਵੀ ਡਾਊਟ ਹੋਵੇ ਅਕਾਊਂਟ ਨੂੰ ਲੈ ਕੇ ਹੋਵੇ ਜਾਂ ਫਿਰ। ਹਾਂਜੀ ਅਮਨ ਜੀ। ਸਰ ਇੱਕ ਤਾਂ ਧਨ ਐਪ ਦੇ ਬਾਰੇ ਦੱਸੋ। ਹਾਂਜੀ, ਧਨ ਐਪ ਦੀ ਪ੍ਰੋਫਾਈਲ ਕੀ ਆ, ਮਤਲਬ ਕਿ ਕੌਣ ਰਨ ਕਰ ਰਿਹਾ ਹੈ? ਜਿੱਦਾਂ ਐਗਜ਼ਾਮਪਲ ਐਂਜਲ ਵਨ ਬ੍ਰੋਕਿੰਗ ਐਪ ਹੈ ਨਾ, ਹਾਂਜੀ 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 ਲੀਡਿੰਗ ਐਪ ਹੈ। ਧਨ ਮੈਂ ਪਹਿਲੀ ਵਾਰ ਸੁਣਿਆ, ਮੈਂ ਆਲਰੇਡੀ 4 ਸਾਲ ਤੋਂ ਮਾਰਕੀਟ 'ਚ ਰਨ ਕਰ ਰਿਹਾ ਆ, ਹਾਂਜੀ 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 ਤੇ 2-3 ਅਕਾਊਂਟਸ ਆਲਰੇਡੀ ਹੈਗੇ ਆ। ਧਨ ਬਾਰੇ ਮੈਂ ਸੁਣਿਆ ਨਹੀਂ ਸੀ,
ਕੰਪਨੀ ਪ੍ਰੋਫਾਈਲ ਦੀ? ਦੇਖੋ ਸਰ, ਮੈਂ ਕਲੀਅਰਲੀ ਦੱਸ ਰਿਹਾ ਨਾ, ਤੇ ਹਾਂਜੀ। ਇਹਦੀ ਕੰਪਨੀ ਦੀ ਹਿਸਟਰੀ ਬਾਰੇ ਮੈਨੂੰ ਕੁਝ ਨਹੀਂ ਪਤਾ ਹੈਗਾ, ਤੇ ਡਾਇਰੈਕਟ ਤੁਹਾਨੂੰ ਦੱਸ ਰਿਹਾ ਵੀ ਸੈਬੀ ਦੇ ਅੰਡਰ ਹੈ, ਇੰਨਾ ਮੈਨੂੰ ਟਰਸਟੇਬਲ ਹੈ ਸਾਰਾ ਕੁਝ, ਔਰ ਮੈਂ ਬਹੁਤ ਟਾਈਮ ਤੋਂ ਇਹਨੂੰ ਯੂਜ਼ ਕਰ ਰਿਹਾ। ਕਿੰਨੇ ਟਾਈਮ ਪੁਰਾਣੀ ਹੈ ਕੰਪਨੀ? ਤੇ ਇਹ ਮੰਨ ਕੇ ਚੱਲੋ ਜੀ 5-6 ਸਾਲ ਤੋਂ ਤਾਂ ਮੈਂ ਕੰਮ ਕਰ ਰਿਹਾ ਇਹਦੇ ਵਿੱਚ। ਅੱਛਾ, ਔਰ ਇੱਕ ਐਮਟੀਐਫ ਆਪਸ਼ਨ ਅਵੇਲੇਬਲ ਹੈਗਾ ਇਹਦੇ? ਹਾਂਜੀ ਐਮਟੀਐਫ ਆਪਸ਼ਨ ਅਵੇਲੇਬਲ ਆ? ਹਾਂਜੀ, ਸਾਰਾ ਕੁਝ ਹੈ ਇਹਦੇ ਵਿੱਚ ਜੀ, ਆਰਡਰ ਨੂੰ ਲੈ ਕੇ ਮਤਲਬ ਕਿ ਆਰਡਰ ਦਾ ਸਾਰਾ ਕੁਝ ਅਵੇਲੇਬਲ ਹੈ ਜੀ। ਠੀਕ ਹੈ, ਔਰ ਇੱਕ ਚੀਜ਼ ਹੋਰ ਦੱਸੋ, ਆਪਣਾ ਕਲਾਸ ਕਿੰਨੇ ਟਾਈਮ ਦੀ ਹੈ ਇਹ? ਮਤਲਬ 1 ਮਹੀਨੇ ਦੀ ਆ ਜਾਂ 15 ਦਿਨ ਜਾਂ ਕਿੰਨਾ? ਸਰ ਥੋੜਾ ਸ਼ੋਰ ਜ਼ਿਆਦਾ ਆ ਰਿਹਾ ਜੀ, ਮਤਲਬ ਕਿ ਕੀ ਕੁਝ ਕਲੀਅਰ ਨਹੀਂ ਸੁਣਿਆ ਮੈਨੂੰ। ਮੈਂ ਕਿਹਾ ਆਪਾਂ ਜਿੱਥੇ ਇਹ ਕਲਾਸ ਰਨ ਕਰ ਰਹੇ ਹਾਂਜੀ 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 ਹਾਂ, ਇਹ ਕਿੰਨੇ ਟਾਈਮ ਦੀ ਹੈ? 1 ਮਹੀਨੇ ਦੀ, 15 ਦਿਨ ਦੀ? ਹਾਂਜੀ, ਇਹ ਆਪਣੀ 1 ਮਹੀਨੇ ਦੀ ਹੈ, ਮਤਲਬ ਕਿ ਮੰਡੇ ਟੂ ਫਰਾਈਡੇ ਆਪਣਾ ਮਤਲਬ ਕਿ ਜਿਹੜਾ ਬੈਚ ਚੱਲਦਾ ਹੈ, ਸੈਟਰਡੇ ਸੰਡੇ ਆਫ ਹੈ। 1 ਮਹੀਨੇ ਦੇ ਵਿੱਚ ਮਤਲਬ ਕਿ ਪੂਰੇ ਦਾ ਪੂਰਾ ਆਪਾਂ ਇਹਨੂੰ ਕੰਪਲੀਟ ਕਰ ਦਾਂਗੇ ਜੋ ਵੀ ਕੋਰਸ ਹੈ ਆਪਣਾ। ਆਪਾਂ ਚਾਰਟ, ਕੈਂਡਲ ਰੀਡਿੰਗ, ਆਪਸ਼ਨ ਟ੍ਰੇਡਿੰਗ ਸਾਰਾ ਸਿਖਾਉਂਗੇ ਨਾ? ਹਾਂਜੀ, ਐਵਰੀਥਿੰਗ ਹੈ ਜੀ। ਠੀਕ ਹੈ, ਕਿਉਂਕਿ ਸਰ ਮੈਂ ਵੈਸੇ ਤਾਂ ਆਲਰੇਡੀ ਕਰਦਾ ਸੀ, ਬਟ ਕੈਂਡਲ ਰੀਡਿੰਗ ਜਾਂ ਇਹ ਚੀਜ਼ਾਂ ਮੈਨੂੰ ਡੀਪ ਨਹੀਂ ਪਤਾ। ਸਰ ਥੋੜਾ ਸ਼ੋਰ ਬਹੁਤ ਜ਼ਿਆਦਾ ਆ ਰਿਹਾ ਜੀ, ਮਤਲਬ ਕਿ ਆਵਾਜ਼ ਕਲੀਅਰ ਘੱਟ ਆ ਰਹੀ ਹੈ। कह रहे हैं कि मैं ऑलरेडी यूज करता हूँ, बट कैंडल रीडिंग वगैरह बारे में ਇੱਕ ਮਿੰਟ नॉलेज ਸਰ, ਤਲਵਿੰਦਰ ਕੁਮਾਰ ਜੀ ਆਪਣਾ ਮਾਈਕ ਬੰਦ ਕਰੋ ਇੱਕ ਵਾਰ। ਹਾਂਜੀ ਸਰ, ਹੁਣ ਬੋਲੋ ਜੀ। मैं कह रहा सर ऑलरेडी मैं 2-4 साल तो स्टॉक्स परचेज कर रहा, बट कैंडल रीडिंग वगैरह ना, जिदा कैंडल रीडिंग हो गई या ऑप्शन की नॉलेज नहीं हैगी मैनू, ਹਾਂਜੀ, करके ही मैं फिर क्लास ज्वाइन की। ਤੇ ਸਰ ਜਿਹੜੀ ਆਪਣੀ ਨੈਕਸਟ ਕਲਾਸ ਹੈ ਉਹ ਕੈਂਡਲ ਨੂੰ ਲੈ ਕੇ ਰਹਿਣ ਵਾਲੀ ਹੈ, ਤੇ ਕੱਲ ਨੂੰ ਵੀ ਕੈਂਡਲ ਨੂੰ ਆਪਾਂ ਨੇ ਡੀਪਲੀ ਪਹਿਲਾਂ ਤਾਂ ਇਕੱਲੀ ਕੈਂਡਲ ਨੂੰ ਸਟੱਡੀ ਕਰਨਾ ਹੈ ਕਿ ਕੈਂਡਲ ਬਣਦੀ ਕਿਵੇਂ ਹੈ, ਕੈਂਡਲ ਦੇ ਸਟਾਰਟਿੰਗ ਵਿੱਚ ਕਿਵੇਂ ਬਣਦੀਆਂ ਨੇ, ਔਰ ਰੈੱਡ ਤੇ ਗ੍ਰੀਨ ਕਿਵੇਂ ਹੁੰਦੀ ਹੈ, ਤੇ ਇਹਨੂੰ ਪ੍ਰੋਪਰ ਤਰੀਕੇ ਨਾਲ ਸਟੱਡੀ ਕਿਵੇਂ ਕਰਨਾ। ਉਸ ਤੋਂ ਬਾਅਦ ਦੇ ਵਿੱਚ ਆਪਾਂ ਚੱਲਾਂਗੇ ਕੈਂਡਲਸ ਦੇ ਬਾਰੇ, ਕਿ ਜਿਵੇਂ ਆਪਾਂ ਕਹਿ ਦਈਏ ਕਿ ਸ਼ੂਟਿੰਗ ਸਟਾਰ, ਹੈਮਰ, ਇਨਗਲਫਿੰਗ, ਜੋ ਵੀ ਹੈਗੇ ਨੇ ਨਾ ਸਾਰੇ ਦੇ ਸਾਰੇ। ਉਸ ਤੋਂ ਬਾਅਦ ਦੇ ਵਿੱਚ ਆਪਾਂ ਚਾਰਟ ਪੈਟਰਨ ਬਾਰੇ, ਮਤਲਬ ਕਿ ਸਟੈਪ ਬਾਏ ਸਟੈਪ ਆਪਾਂ ਕੋਸ਼ਿਸ਼ ਕਰਾਂਗੇ 1 ਮਹੀਨੇ ਦੇ ਵਿੱਚ ਆਪਣਾ ਪੂਰੇ ਦਾ ਪੂਰਾ ਕੰਪਲੀਟ ਹੋ ਜੇ। ठीक है सर। ਹਾਂਜੀ, ਤੁਸੀਂ ਕਿੱਥੋਂ ਸਰ? ਬਠਿੰਡੇ? ਨਹੀਂ ਸਰ, ਸੰਗਰੂਰ ਤੋਂ ਜੀ। ਠੀਕ ਹੈ ਸਰ। ਹਾਂਜੀ, ਤੁਸੀਂ ਸਰ ਕਿਹੜੀ ਜਗ੍ਹਾ ਤੋਂ? ਮੈਂ ਸਰ ਲੁਧਿਆਣਾ। ਓਕੇ ਸਰ ਕੁਝ ਹੋਰ ਆਪਣਾ ਕਲੀਅਰ ਕਰਨਾ ਹੋਵੇ ਜੀ, ਕੋਈ ਕੁਐਰੀ ਹੋਵੇ? ਸਰ ਇਹ ਤਾਂ ਚਲੋ ਬਿਗਨਿੰਗ ਦਾ ਤਾਂ ਮੈਨੂੰ ਆਈਡੀਆ ਹੈ ਹੀ, ਬਟ ਉਹੀ ਮੇਜਰਲੀ ਤਾਂ ਉਹ ਡੀਪ ਡਾਊਨ ਨੌਲੇਜ ਲਈ ਆਇਆ ਸੀ, ਉਹ ਤੁਸੀਂ ਕਲੀਅਰ ਕਰਤਾ ਆ। ਉਹ ਬਸ ਅੱਗੇ ਦੀ ਕਲਾਸ ਅਟੈਂਡ ਕਰਾਂਗੇ, ਉਹਦੇ ਚ ਕਲੀਅਰ ਹੁੰਦਾ ਜਾਏਗਾ, ਹੈ ਨਾ? ਹਾਂਜੀ, ਸਟੈਪ ਬਾਏ ਸਟੈਪ ਕਲੀਅਰ ਹੁੰਦਾ ਜਾਊਗਾ। ਔਰ ਮੈਂ ਸਾਰਿਆਂ ਨੂੰ ਇੱਕੋ ਰਿਕੁਐਸਟ ਇਹੀ ਕਰਦਾ ਜੀ ਵੀ ਜੇ ਚਲੋ ਸਪੋਜ਼ ਕਰੋ ਤੁਹਾਨੂੰ ਹੈ ਨਾ, ਮਤਲਬ ਕਿ ਬੇਸਿਕ ਆਪਣੇ ਕਹਦੇ ਵੀ ਨੌਲੇਜ ਹੈਗੀ ਆ, ਕੁਝ ਵੀ ਹੈ ਵੀ ਆਪਾਂ ਬਿਲਕੁਲ ਜੇ ਸਕਰੈਚ ਤੋਂ ਕਰਾਂਗੇ, ਆਪਾਂ ਉਹਦੇ ਅਕੋਰਡਿੰਗ ਸਟੈਪ ਬਾਏ ਸਟੈਪ ਚੱਲੀ ਜਾਵਾਂਗੇ ਨਾ, ਤਾਂ ਆਪਣੇ ਮਤਲਬ ਕਿ ਦਿਮਾਗ ਦੇ ਵਿੱਚ ਇੱਕ ਤਾਂ ਆਪਣਾ ਬੌਂਡ ਵਧੀਆ ਬਣੂਗਾ ਜੀ, ਹੈ ਨਾ, ਤੇ ਇੱਕ ਦੂਜੇ ਨੂੰ ਅੰਡਰਸਟੈਂਡ ਕਰਕੇ ਸਾਰਾ ਕੁਝ ਕਰੋ ਇਹਦੇ ਚ, ਕਿਉਂਕਿ ਨਿਊ ਕਮਰ ਵੀ ਹੋਊਗੇ ਨਾ ਜਿਨ੍ਹਾਂ ਨੂੰ ਨੌਲੇਜ ਹੈ ਹੀ ਨਹੀਂ ਕੁਝ ਵੀ। ਹਾਂਜੀ, ਤਾਂ ਕਰਕੇ ਆਪਾਂ ਨੇ ਮਤਲਬ ਕਿ ਬਿਲਕੁਲ ਬੇਸ ਤੋਂ ਸਟਾਰਟ ਕੀਤਾ ਜੀ, ਤਾਂ ਕਿ ਕੋਈ ਵੀ ਛੋਟਾ ਜਿਹਾ ਡਾਟ, ਕਿਉਂਕਿ ਇਹ ਚੀਜ਼ਾਂ ਜਿਹੜੀ ਮੇਰੀ ਹੈਗੀ, ਮੇਰੀ ਸੈਲਫ ਸਟੱਡੀ ਹੈ ਜੀ। ਹਾਂਜੀ ਹਾਂਜੀ। ਜਿੰਨਾ ਕੁਝ ਵੀ ਹੈਗਾ ਤੇ ਖੁਦ ਤੋਂ ਹੀ ਮਤਲਬ ਕਿ ਸਾਰਾ ਕੁਝ ਆਪੇ ਸਿੱਖਿਆ ਹੋਇਆ ਆਪਾਂ ਨੇ, ਸੈਲਫ ਸਟੱਡੀ। ਤਾਂ ਕਰਕੇ ਮੈਨੂੰ ਇਹ ਲੱਗਦਾ ਹੈ ਵੀ ਜਦੋਂ ਕੋਈ ਛੋਟਾ ਜਿਹਾ ਪੁਆਇੰਟ ਵੀ ਕਿਤੇ ਸਟਕ ਹੋ ਜਾਏ ਨਾ ਬੰਦੇ ਦੇ ਦਿਮਾਗ ਦੇ ਵਿੱਚ, ਉਹ ਅੱਗੇ ਨਹੀਂ ਵਧਣ ਦਿੰਦਾ ਉਹ, ਤੇ ਹੋ ਸਕਦਾ ਹੈ ਆਪਾਂ ਅੱਗੇ ਕਿਤੇ ਵੀ ਪਹੁੰਚ ਜਾਈਏ, ਬਟ ਉਹ ਕਿਤੇ ਨਾ ਕਿਤੇ ਖੜਾ ਰਹਿੰਦਾ ਹੈ। ਤਾਂ ਕਰਕੇ ਸਾਡਾ ਉਹਦੇ ਉਧਰ ਜਿਹੜਾ ਮਾਈਂਡ ਹੈ ਉਧਰ ਵੀ ਸਹੀ ਨਹੀਂ ਉਹ ਕੰਮ ਕਰਦਾ ਸਾਡਾ ਉਸੇ ਸਟਾਰਟਿੰਗ ਤੋਂ ਬੈਟਰ ਹੈ, ਉਹ ਜ਼ਿਆਦਾ ਅੱਛਾ ਆ, ਸਾਰਿਆਂ ਨੂੰ ਦੁਬਾਰਾ ਰਿਵਾਈਜ਼ਨ ਹੋ ਜਾਏਗੀ। ਹਾਂਜੀ ਸਰ, ਠੀਕ ਹੈ ਸਰ, ਥੈਂਕ ਯੂ। ਓਕੇ ਸਰ, ਥੈਂਕ ਯੂ ਜੀ। ਤੇ ਇਹਦੇ ਵਿੱਚੋਂ ਕਿਸੇ ਨੂੰ ਕੋਈ ਡਾਊਟ ਹੋਵੇ ਤੇ ਚਲੋ ਆਪਾਂ ਅੱਗੇ ਥੋੜ੍ਹਾ ਜਿਹਾ ਚਾਰਟ ਨੂੰ ਸਟੱਡੀ ਕਰ ਦਿਆਂਗੇ, ਕਿ ਚਾਰਟ ਨੂੰ ਜਿਵੇਂ ਹੁਣ ਸਪੋਜ਼ ਕਰੋ ਸਾਡੇ ਕੋਲ ਅਕਾਊਂਟ ਅਜੇ ਤੱਕ ਓਪਨ ਨਹੀਂ ਹੋਇਆ, ਔਰ ਆਪਾਂ ਨੂੰ ਸਾਰਿਆਂ ਨੂੰ ਇਹ ਹੁੰਦਾ ਵੀ ਹਾਂ ਇੱਦਾਂ ਕਰਕੇ ਚਾਰਟ ਨੂੰ ਅਸੀਂ ਦੇਖਣਾ ਕਿਵੇਂ ਸਿੱਖੀਏ, ਖੋਲੀਏ ਕਿੱਦਾਂ, ਉਹਦੇ ਵਿੱਚ ਕੀ ਚੀਜ਼ ਹੈ, ਕੀ ਗੱਲਬਾਤ ਹੈ ਨਾ, ਉਹ ਸਾਰਾ ਕੁਝ ਕੀ ਹੈ ਇੱਕ ਵਾਰ ਆਪਾਂ ਗੋ ਥਰੂ ਹੋ ਜਾਂਦੇ ਹੈਗੇ ਵੀ ਚਾਰਟ ਨੂੰ ਅਸੀਂ ਨੇ ਸਟੱਡੀ ਕਿਵੇਂ ਕਰਨਾ ਹੈ, ਦੇਖਣਾ ਕੀ ਹੈ, ਉਹਦੇ ਵਿੱਚੋਂ ਆਪਾਂ ਕਹਿੰਦੇ ਕੈਂਡਲਸ ਨੂੰ ਚੇਂਜ ਕਿਵੇਂ ਕਰਨਾ ਹੈ, ਉਹਨਾਂ ਦੇ ਟਾਈਪਸ ਕੀ ਨੇਗੀਆਂ, ਉਹ ਅਲੱਗ-ਅਲੱਗ ਚੀਜ਼ਾਂ ਆਪਾਂ ਮਤਲਬ ਕਿ ਜਿਵੇਂ ਆਪਾਂ ਇੱਥੇ ਕੀ ਸਰਚ ਕਰਾਂਗੇ, ਟ੍ਰੇਡਿੰਗ ਵਿਊ, ਤੇ ਟ੍ਰੇਡਿੰਗ ਵਿਊ 'ਤੇ ਜਾਵਾਂਗੇ ਤਾਂ ਪਹਿਲੀ ਵੈਬਸਾਈਟ ਹੈ ਸਾਡੀ tradingview.com ਕਰਕੇ, ਤੇ ਇਹਦੇ ਉੱਪਰ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਦੇ ਵਿੱਚ ਕੀ ਹੈ, ਇੱਥੇ ਤੁਹਾਡੇ ਕੋਲ ਲੌਗਇਨ ਦੀ ਆਪਸ਼ਨ ਆ ਰਹੀ ਹੋਣੀ, ਤੇ ਉਹਨੂੰ ਤੁਸੀਂ ਆਪਣੀ ਈਮੇਲ ਦੇ ਨਾਲ ਜਸਟ ਮਤਲਬ ਕਿ ਲੌਗਇਨ ਕਰ ਲਿਓ, ਤੇ ਜਿਹੜਾ ਤੁਹਾਡਾ ਇਹ ਅਕਾਊਂਟ ਹੈਗਾ
ਇੱਕ ਵਾਰ ਕਿ ਮਤਲਬ ਕਿ ਪੂਰੇ ਦਾ ਪੂਰਾ ਇੰਟਰਫੇਸ ਖੁੱਲ੍ਹ ਜੂਗਾ। ਇਹਦੇ ਵਿੱਚ ਤੁਸੀਂ ਚਾਰਟ ਵਗੈਰਾ ਸਾਰਾ ਦੇਖ ਵੀ ਸਕਦੇ ਹੋ, ਪ੍ਰੋਪਰ ਸਟੱਡੀ ਵੀ ਕਰ ਸਕਦੇ ਹੋ ਔਰ ਮਾਰਕੀਟ ਵੀ ਦੇਖ ਸਕਦੇ ਹੋ। ਜਿਵੇਂ ਆਪਾਂ ਕਹਿ ਦਈਏ ਇਹ ਜਿਹੜਾ ਟ੍ਰੇਡਿੰਗ ਵਿਊ ਹੈ, ਜਿਵੇਂ ਆਪਾਂ ਕਹਿ ਦਈਏ ਕਿ ਜਿਹੜਾ ਆਪਣਾ ਇੰਡੀਅਨ ਮਾਰਕੀਟ ਦੇ ਜਿਹੜੇ ਆਪਣੇ ਐਕਸਚੇਂਜਸ ਨੇ ਜਾਂ ਉਹਦੇ ਬ੍ਰੋਕਰ ਨੇ, ਜਿਵੇਂ ਆਪਾਂ ਪਹਿਲਾਂ ਗੱਲ ਹੋਈ ਆ ਧਨ ਹੈ, ਐਂਜਲ ਵਨ ਹੈ, ਜਰੋਦਾ ਹੈ, ਕੋਈ ਵੀ ਹੈ, ਉਹਨਾਂ ਦੇ ਵਿੱਚ ਕੀ ਹੈ ਸਿਰਫ ਆਪਣੇ ਇੰਡੀਅਨ ਸਟਾਕ ਹੁੰਦੇ ਆ, ਜਾਂ ਆਪਾਂ ਕਹਿ ਦਈਏ ਇੰਡੈਕਸ ਜਿਵੇਂ ਬੈਂਕ ਨਿਫਟੀ ਹੋ ਗਿਆ, ਸਨਸੈਕਸ ਹੋ ਗਿਆ, ਇਹ ਚੀਜ਼ਾਂ ਮਤਲਬ ਕਿ ਉਹਦੇ ਵਿੱਚ ਹੁੰਦੀਆਂ। ਬਟ ਜਿਹੜਾ ਟ੍ਰੇਡਿੰਗ ਵਿਊ ਹੈ ਇਹਦੇ ਵਿੱਚ ਯੂਨੀਵਰਸਲ ਜਿੰਨੇ ਵੀ ਸਟਾਕ ਨੇ, ਜਿੰਨੇ ਵੀ ਕ੍ਰਿਪਟੋ ਕਰੰਸੀਜ਼ ਨੇਗੀਆਂ, ਜਿੰਨੇ ਵੀ ਆਪਾਂ ਕਹਿ ਦਈਏ ਕਿ ਦੂਜੀਆਂ ਕਰੰਸੀਜ਼ ਨੇਗੀਆਂ, ਬਿਟਕੋਇਨ ਵਗੈਰਾ, ਸਾਰੇ ਦਾ ਸਾਰਾ ਇਹਦੇ ਵਿੱਚ ਅਵੇਲੇਬਲ ਹੈ। ਅਤੇ ਤਾਂ ਕਰਕੇ ਅਸੀਂ ਕੀ ਕਰਨਾ, ਜਦੋਂ ਇਹ ਸਕਰੀਨ 'ਤੇ ਆ ਗਏ ਤਾਂ ਉਸ ਤੋਂ ਬਾਅਦ ਜਾ ਕੇ ਪ੍ਰੋਡਕਟ ਦੇ ਉੱਪਰ ਜਾ ਕੇ ਅਤੇ ਸੁਪਰ ਚਾਰਟ ਦੇ ਉੱਪਰ ਕਲਿੱਕ ਕਰਨਾ। ਸ਼ਾਇਦ ਸਾਰਿਆਂ ਨੂੰ ਦਿਖ ਰਿਹਾ ਹੋਊਗਾ। ਅਤੇ ਇਹਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਦੇ ਵਿੱਚ ਸਾਡੇ ਕੋਲ ਕੁਛ ਇੱਦਾਂ ਦਾ ਇੰਟਰਫੇਸ ਖੁੱਲ੍ਹ ਜੂਗਾ। ਹੁਣ ਜਿਵੇਂ ਇੱਥੇ ਸਾਡੇ ਕੋਲ ਬਿਟਕੋਇਨ ਖੁੱਲ੍ਹਿਆ ਹੋਇਆ ਤਾਂ ਇਹਨੂੰ ਚੇਂਜ ਕਰਨਾ, ਇਹਦੇ ਉੱਪਰ ਕਲਿੱਕ ਕਰਕੇ ਜਿਵੇਂ ਆਪਾਂ ਨੇ ਮੰਨ ਕੇ ਚੱਲੋ ਕੋਈ ਵੀ ਖੋਲ੍ਹਣਾ ਹੈ, ਅਸੀਂ ਇੱਥੇ ਉਹਦੀ ਸਰਚ ਕਰ ਸਕਦੇ ਹਾਂਗੇ। ਅਤੇ ਹੁਣ ਆਹ ਚੀਜ਼ ਦੇਖੋ, ਆਹ ਚਾਰਟ ਤੁਸੀਂ ਨੇ ਆਮ ਦੇਖਿਆ ਹੋਊਗਾ ਕਿ ਆਹ ਐਵੇਂ ਦੀਆਂ ਚਾਰਟ ਐਵੇਂ ਚੱਲਦਾ ਅਤੇ ਕੈਂਡਲਾਂ ਬਣੀਆਂ ਹੁੰਦੀਆਂ ਨੇ। ਇਹ ਕੰਮ ਕਿਵੇਂ ਕਰਦਾ ਇਹਨਾਂ ਨੂੰ ਹੌਲੀ ਹੌਲੀ ਆਪਾਂ ਅੱਗੇ ਜਾ ਕੇ ਐਕਸਪਲੇਨ ਕਰਾਂਗੇ ਕਿ ਇਹ ਕੈਂਡਲ ਨੇ ਜਿਹੜੀਆਂ ਗ੍ਰੀਨ ਕਿਉਂ ਬਣੀਆਂ ਨੇ, ਰੈੱਡ ਕਿਉਂ ਬਣੀਆਂ ਨੇ। ਜਿਵੇਂ ਅਲੱਗ-ਅਲੱਗ ਇਹਨਾਂ ਦੇ ਕੈਂਡਲ ਜਿਹਦੇ ਵੀ ਅਲੱਗ-ਅਲੱਗ ਨਾਮ ਨੇ, ਕੋਈ ਛੋਟੀ ਕੈਂਡਲ ਹੈ ਉਹਨੂੰ ਕੀ ਕਹਿੰਦੇ ਨੇ, ਵੱਡੀ ਨੂੰ ਕੀ ਕਹਿੰਦੇ ਨੇ, ਅਤੇ ਆਪਾਂ ਨੇ ਕੀ ਦੇਖ ਕੇ ਟਰੇਡ ਕਰਨੀ ਹੈ, ਉਹ ਸਾਰੇ ਦਾ ਸਾਰਾ ਕੁਛ ਆਪਾਂ ਅੱਗੀਆਂ ਕਲਾਸਾਂ ਦੇ ਵਿੱਚ ਮਤਲਬ ਕਿ ਕਲੀਅਰ ਕਰਾਂਗੇ, ਹੈ ਨਾ। ਅਤੇ ਥੋੜ੍ਹਾ ਜਿਹਾ ਆਪਾਂ ਚਾਰਟ ਨੂੰ ਸਮਝ ਦਿਆਂਗੇ। ਜੇ ਚਾਰਟ ਨੂੰ ਇਹਨੂੰ ਵੱਡਾ ਛੋਟਾ ਕਰਨਾ ਹੈ ਤਾਂ ਸਾਈਡ 'ਤੇ ਜਾ ਕੇ ਇੱਥੋਂ ਆਪਾਂ ਇਹਨੂੰ ਡਰਾ ਕਰਕੇ ਇੱਦਾਂ ਕਰਕੇ ਵੱਡਾ ਛੋਟਾ ਕਰ ਸਕਦੇ ਹਾਂ, ਜਾਂ ਫਿਰ ਸਕਰੋਲ ਦੇ ਨਾਲ ਵੀ ਇਹਨੂੰ ਵੱਡਾ ਛੋਟਾ ਕਰ ਸਕਦੇ ਹਾਂ, ਅਤੇ ਕਲਿੱਕ ਕਰਕੇ ਇੱਧਰ ਉੱਧਰ ਮੂਵ ਕਰਨਾ ਉਹ ਵੀ ਹੋ ਜਾਂਦਾ। ਅਤੇ ਹੁਣ ਪਹਿਲਾਂ ਕੀ ਹੈ, ਸਭ ਤੋਂ ਇੱਥੇ ਕੀ ਹੈ, ਇੱਥੇ ਚਾਰਟ ਦਾ ਟਾਈਮ ਫਰੇਮ ਹੈ। ਮੀਨਜ਼ ਕਿ ਇੱਥੇ ਕੀ ਹੈ, ਜੇ 3 ਮਿੰਟ ਆ ਰਹੇ ਹੈ, ਇੱਥੇ ਜਿੰਨੀਆਂ ਕੈਂਡਲਸ ਨੇ ਉਹ 3 ਮਿੰਟ ਦੇ ਅਕੋਰਡਿੰਗ ਦਿਖਾ ਰਿਹਾ। ਇਹ ਅਸਲ ਦੇ ਵਿੱਚ ਜਿਹੜਾ ਇਹ ਕਨਸੈਪਟ ਹੈ ਤੁਹਾਡਾ ਕੱਲ੍ਹ ਨੂੰ ਪੂਰਾ ਕਲੀਅਰ ਹੋ ਜਾਊਗਾ, ਜਦੋਂ ਆਪਾਂ ਨੇ ਕੈਂਡਲ ਵਾਲਾ ਮਤਲਬ ਕਿ ਕੈਂਡਲ ਦੀ ਪੂਰੀ ਡੀਪ ਸਟੱਡੀ ਕੀਤੀ ਕਿ ਅੱਛਾ ਵੀ ਇਹ ਕੈਂਡਲ ਬਣਦੀ ਕਿਵੇਂ ਹੈ। ਫਿਰ ਬਟ ਥੋੜ੍ਹਾ ਜਿਹਾ ਫਿਰ ਵੀ ਅੱਜ ਆਪਾਂ ਇਹਦਾ ਓਵਰਵਿਊ ਲੈ ਲੈਂਦੇ ਹਾਂ। ਅਤੇ ਇਹ ਮੰਨ ਕੇ ਚਲੋ ਜਿਹੜੀ ਇੱਕ ਕੈਂਡਲ ਬਣੀ ਆ, ਜਿਵੇਂ ਇਹ ਵਾਲੀ ਗ੍ਰੀਨ ਲਾ ਲਓ ਜਾਂ ਰੈੱਡ ਲਾ ਲਓ, ਇਹ ਲਾ ਲਓ, ਜੇ ਇੱਥੇ ਇਹ ਜਗ੍ਹਾ 'ਤੇ 3 ਮਿੰਟ ਆ ਰਿਹਾ, ਇਟ ਮੀਨਸ ਕਿ ਜਿਹੜਾ ਕੈਂਡਲ ਦਾ ਟਾਈਮ ਹੈ ਉਹ 3 ਮਿੰਟ ਦੀ ਮੂਵਮੈਂਟ ਹੈ ਕਿ ਮਾਰਕੀਟ ਦੇ ਵਿੱਚ 3 ਮਿੰਟ ਦੇ ਵਿੱਚ ਕੀ ਹੋਇਆ। ਜੇ ਰੈੱਡ ਹੈ ਇਟ ਮੀਨਸ ਕਿ ਮਾਰਕੀਟ 3 ਮਿੰਟ ਦੇ ਵਿੱਚ ਇੱਥੇ ਆ, ਜਿਹੜੀ ਇੰਨਾ ਟਾਈਮ ਹੈ ਜਿਹੜਾ ਇੱਥੇ ਇੰਨੀ ਨੀਚੇ ਗਿਰੀ। ਜੇ ਗ੍ਰੀਨ ਹੈ ਤਾਂ ਇਟ ਮੀਨਸ ਕਿ ਉਨਾ ਚਿਰ ਮਾਰਕੀਟ ਕੀ ਹੈ, ਉੱਪਰ ਗਈ। ਔਰ ਇਸੇ ਤਰ੍ਹਾਂ ਇੱਥੋਂ ਅਸੀਂ ਜਿਹੜਾ ਟਾਈਮ ਹੈ ਉਹ 1 ਮਿੰਟ ਦਾ ਵੀ ਕਰ ਸਕਦੇ ਹਾਂ, ਠੀਕ ਹੈ। ਈਵਨ ਕਿ ਇੱਥੇ ਜਿਵੇਂ ਲਿਖਿਆ ਹੋਇਆ ਹੈ ਅਤੇ 10 ਮਿੰਟ ਦਾ, 15 ਦਾ, 1 ਘੰਟੇ ਦਾ, 1 ਦਿਨ ਦਾ, ਮਤਲਬ ਕਿ 12 ਮਹੀਨਿਆਂ ਦਾ। ਇਹਦੇ ਅਕੋਰਡਿੰਗ ਕੀ ਹੈ, ਜਿਹੜੀ ਕੈਂਡਲਾਂ ਉਹੀ ਰਹਿਣਗੀਆਂ। ਦੇਖੋ ਜਿਵੇਂ ਆਪਾਂ ਨੇ ਇੱਥੇ ਕੀ ਕੀਤਾ, 1 ਘੰਟੇ ਦਾ ਕਰਤਾ, ਠੀਕ ਹੈ, ਕੈਂਡਲਾਂ ਉਹੀ ਨੇ। ਬਟ ਇੱਥੇ ਕੀ ਹੋਇਆ, ਇੱਥੇ 1 ਘੰਟੇ ਦਾ ਹਿਸਾਬ ਕਿਤਾਬ ਦੱਸ ਰਹੀ ਹੈ ਕੈਂਡਲ ਵੀ 1 ਘੰਟੇ ਦੇ ਵਿੱਚ ਜਿਹੜਾ ਹੈਗਾ ਮਾਰਕੀਟ ਦੇ ਵਿੱਚ ਕੀ ਹੋਇਆ, ਵੀ 1 ਘੰਟੇ ਦੇ ਵਿੱਚ ਮਾਰਕੀਟ ਅਪ ਗਈ ਜਾਂ ਡਾਊਨ ਗਈ। ਐਵੇਂ ਕਰਕੇ ਇੱਥੋਂ ਅਸੀਂ ਕੈਂਡਲ ਦਾ ਜਿਹੜਾ ਟਾਈਮ ਫਰੇਮ ਆ ਉਹ ਚੇਂਜ ਕਰ ਸਕਦੇ ਹਾਂ ਅਤੇ ਸੈੱਟ ਕਰ ਸਕਦੇ ਹਾਂ। ਅਤੇ ਨਾਲ ਇੱਥੇ ਕੀ ਆ ਗਿਆ, ਕੈਂਡਲ ਦੀਆਂ ਟਾਈਪਸ, ਇਹ ਵਾਲਾ ਜਿਹੜਾ ਸੈਕੰਡ ਸਟੈਪ ਹੈ। ਹੁਣ ਜਿਹੜਾ ਸਟੈਂਡਰਡ ਕੈਂਡਲਸ ਨੇ, ਜਿਹੜੀਆਂ ਤੁਸੀਂ ਨੇ ਰੈਗੂਲਰ ਮਤਲਬ ਮੀਨਸ ਕਿ ਆਪਾਂ ਨੇ ਮਾਰਕੀਟ ਦੇ ਵਿੱਚ ਦੇਖੀਆਂ ਹੋਣੀਆਂ, ਉਹ ਇਹੀ ਹੁੰਦੀਆਂ ਨੇ, ਆਹ ਵਾਲੀਆਂ ਜਿਹੜੀਆਂ ਆਪਾਂ ਹੁਣ ਦੇਖ ਰਹੇ ਹਾਂਗੇ। ਅਤੇ ਹੁਣ ਜੇ ਆਪਾਂ ਇੱਥੇ ਬਾਰ 'ਤੇ ਕਲਿੱਕ ਕਰਦੇ ਹਾਂ ਤਾਂ ਸਾਡੀਆਂ ਕੈਂਡਲਸ ਇੱਦਾਂ ਬਣ ਜਾਣਗੀਆਂ। ਅਤੇ ਇੱਦਾਂ ਜੇ ਇੱਥੇ ਆਪਾਂ ਲਾਈਨ 'ਤੇ ਕਲਿੱਕ ਕਰਦੇ ਹਾਂ ਤਾਂ ਮਾਰਕੀਟ ਸਾਨੂੰ ਇੱਦਾਂ ਸ਼ੋਅ ਹੋਣ ਲੱਗ ਜੂਗੀ। ਅਤੇ ਬਟ ਜਿਹੜਾ ਸਟੈਂਡਰਡ ਹੈ, ਕੰਮ ਅਸੀਂ ਇਹਦੇ ਕਿਤੇ 'ਤੇ ਵੀ ਕਰ ਸਕਦੇ ਹਾਂ। ਦੱਸਣਾ ਇਹਨੇ ਸਾਰੇ ਦਾ ਸਾਰਾ ਮਾਰਕੀਟ ਦਾ ਬਿਹੇਵੀਅਰ ਹੀ ਹੈ ਕਿ ਮਾਰਕੀਟ ਅਪ ਜਾ ਰਹੀ ਹੈ ਜਾਂ ਡਾਊਨ ਜਾ ਰਹੀ ਹੈ। ਅਸੀਂ ਆਪਣਾ ਟਾਈਮ ਫਰੇਮ ਕੋਈ ਵੀ ਚੂਜ਼ ਕਰ ਸਕਦੇ ਹਾਂ ਅਤੇ ਕੈਂਡਲ ਦਾ ਸਟਾਈਲ ਕੋਈ ਵੀ ਚੂਜ਼ ਕਰ ਸਕਦੇ ਹਾਂ। ਬਟ ਜਿਹੜੀ ਮੇਨ ਆਪਾਂ ਇਸ ਕੈਂਡਲ ਨੂੰ ਚੂਜ਼ ਕਰਕੇ ਇਹਦੇ ਅਕੋਰਡਿੰਗ ਕੰਮ ਕਰਦੇ ਹਾਂ। ਅਤੇ ਜਿਹੜਾ ਮੇਨ ਅੱਗੇ ਆਪਾਂ ਕਹਿੰਦੇ ਟ੍ਰੇਡਿੰਗ ਵਾਲੇ ਪਾਸੇ, ਜੇ ਆਪਾਂ ਸਟਾਕ ਬਾਰੇ ਕਰ ਰਹੇ ਹਾਂ, ਸਟੱਡੀ ਕੁਛ ਵੀ ਕਰ ਰਹੇ ਹਾਂ, ਉਹਨਾਂ ਨੂੰ 15 ਮਿੰਟ, ਘੰਟਾ ਜਾਂ ਵੱਡੇ ਟਾਈਮ ਫਰੇਮ 'ਤੇ ਦੇਖ ਕੇ, ਜਿਵੇਂ ਲੌਂਗ ਟਰਮ ਵਾਸਤੇ ਕਰ ਰਹੇ ਹਾਂਗੇ ਉਹਨੂੰ ਵੱਡੇ ਟਾਈਮ ਫਰੇਮ 'ਤੇ ਦੇਖਾਂਗੇ ਅਸੀਂ। ਜੇ ਆਪਾਂ ਆਪਸ਼ਨ ਦੇ ਵਿੱਚ ਆ ਰਹੇ ਹਾਂਗੇ ਤਾਂ ਟਾਈਮ ਫਰੇਮ ਸਾਡਾ ਕੀ ਕਰ ਲਾਂਗੇ, ਥੋੜ੍ਹਾ ਛੋਟਾ ਕਰ ਲਾਂਗੇ। ਮੀਨਸ ਕਿ ਅਸੀਂ ਜਿਵੇਂ 5 ਮਿੰਟ ਵਾਲਾ ਟਾਈਮ ਫਰੇਮ ਜਿਹੜਾ ਆਪਸ਼ਨ ਵਾਸਤੇ ਉਹ ਸਹੀ ਰਹਿੰਦਾ, ਠੀਕ ਹੈ। ਅਤੇ ਅੱਗੇ ਜਿਵੇਂ ਕੱਲ੍ਹ ਨੂੰ ਆਪਣਾ ਕੀ ਹੈ, ਨਾਲ ਵੀ ਟ੍ਰੇਡਿੰਗ ਦੀਆਂ ਟਾਈਪਸ ਕੀ ਨੇਗੀਆਂ, ਕਿੰਨੇ ਤਰ੍ਹਾਂ ਦੀ ਟ੍ਰੇਡਿੰਗ ਹੁੰਦੀ ਹੈ, ਟ੍ਰੇਡਿੰਗ ਅਤੇ ਇਨਵੈਸਟਮੈਂਟ ਦੇ ਵਿੱਚ ਫ਼ਰਕ ਕੀ ਹੈ, ਜਿਵੇਂ ਕੈਂਡਲ ਬਣਦੀ ਕਿਵੇਂ ਹੈ, ਔਰ ਕਲਾ ਸਟੈਪ ਕੈਂਡਲ ਦਾ ਆਪਾਂ ਉਹ ਕਲੀਅਰ ਕਰਾਂਗੇ। ਸੋ ਅੱਜ ਵਾਸਤੇ ਆਪਣਾ ਇੰਨਾ ਕੀ ਹੈ। ਅਤੇ ਜੇ ਕਿਸੇ ਨੂੰ ਕੋਈ ਡਾਊਟ ਹੋਵੇ ਤਾਂ ਹੁਣ ਜਾਂਦੇ ਆਪਣਾ ਕਲੀਅਰ ਕਰ ਸਕਦੇ ਹੋ। ਅਤੇ
ਅਤੇ ਜਿਹੜਾ ਧਨ ਦਾ ਲਿੰਕ ਹੈ ਉਹ ਸ਼ਾਮ ਤੱਕ ਨਾਲੇ ਮੈਂ ਵੀਡੀਓ ਅਪਲੋਡ ਕਰ ਦੂੰਗਾ ਜਿਹੜੀ ਹੁਣ ਵਾਲਾ ਆਪਣਾ ਪੂਰੇ ਦਾ ਪੂਰਾ ਇਹ, ਅਤੇ ਨਾਲੇ ਧਨ ਦਾ ਲਿੰਕ ਹੈ ਜਿਹੜਾ ਉਹ ਉਹਦੇ ਉੱਪਰ ਸ਼ੇਅਰ ਕਰ ਦੂੰਗਾ। ਕਿਸੇ ਨੂੰ ਕੋਈ ਵੀ ਡਾਊਟ ਹੋਵੇ ਤਾਂ ਤੁਸੀਂ ਕਲੀਅਰ ਕਰ ਸਕਦੇ ਹੋ। ਅਤੇ ਬਾਕੀ ਜਿਹੜਾ ਆਪਣਾ ਸੈਸ਼ਨ ਹੈ ਉਹ ਕਲੋਜ਼ ਕਰਨ ਲੱਗੇ ਆਪਾਂ, ਠੀਕ ਹੈ। ਹੌਲੀ ਹੌਲੀ ਜਿਹੜੀ ਕਲਾਸ ਹੈ ਆਪਾਂ ਟਾਈਮਿੰਗ ਦੇ ਅਕੋਰਡਿੰਗ ਆਪਾਂ ਕਹਿੰਦੇ ਜਿਵੇਂ ਜਿਵੇਂ ਤੁਹਾਡੇ ਅਸਲ ਦੇ ਵਿੱਚ ਕੀ ਹੈ, ਹੁਣ ਇਕੱਲੇ ਨੂੰ ਥੋੜ੍ਹਾ ਜਿਹਾ ਮੈਨੂੰ ਗੌਤਮ ਕੁਮਾਰ ਜੀ ਹੁਣ ਜੁੜ ਰਹੇ ਨੇ, ਅਤੇ ਜਦੋਂ ਤੁਹਾਡੇ ਕੁਐਸਚਨ ਆਉਣਗੇ ਉਹਦੇ ਬਾਅਦ ਵਿੱਚ ਕੀ ਹੈ ਮੈਨੂੰ ਵੀ ਪਤਾ ਲੱਗਦਾ ਕਿ ਹਾਂ ਠੀਕ ਹੈ ਬੰਦੇ ਇੰਟਰਸਟ, ਹੁਣ ਸਾਰੇ ਦੇ ਸਾਰੇ ਜਿਵੇਂ ਚੁੱਪ ਆ ਤਾਂ ਇਕੱਲੇ ਨੂੰ ਥੋੜ੍ਹਾ ਜਿਹਾ ਉਹ ਵੀ ਪ੍ਰੋਬਲਮ ਆਉਂਦੀ ਹੈ ਬੋਲਣ ਦੇ ਵਿੱਚ, ਹੈ ਨਾ। ਅਤੇ ਤਾਂ ਕਰਕੇ ਜਿਵੇਂ ਜਿਵੇਂ ਆਪਾਂ ਅੱਗੇ ਕਲਾਸ ਲੈ ਕੇ ਜਾਵਾਂਗੇ ਹੌਲੀ ਹੌਲੀ ਇੱਕ ਦੂਜੇ ਨੂੰ ਅੰਡਰਸਟੈਂਡ ਕਰਾਂਗੇ। ਅਤੇ ਮੈਂ ਇਹ ਕਹਿਣਾ ਵੀ ਮੇਰੇ ਕੋਲ ਵੱਧ ਤੋਂ ਵੱਧ ਕੁਐਸਚਨ ਲੈ ਕੇ ਆਓ ਅਤੇ ਮੈਂ ਤੁਹਾਡੇ ਹੱਲ ਕਰੂੰਗਾ, ਔਰ ਜਿੰਨਾ ਹੁਣ ਤੱਕ ਕਰਵਾਇਆ ਉਹਦੇ ਵਿੱਚੋਂ ਡਾਊਟ ਕਲੀਅਰ ਕਰਕੇ ਜਾਓ। ਅਤੇ ਤਾਂ ਕਿ ਮਤਲਬ ਕਿ ਮੈਂ ਤੁਹਾਨੂੰ ਲਾਸਟ ਦੇ ਵਿੱਚ ਇੱਕੋ ਚੀਜ਼ ਕਹਿਣਾ ਵੀ ਇਸ ਕੋਰਸ ਨੂੰ ਤੁਸੀਂ ਫ੍ਰੀ ਵਾਲਾ ਤਾਂ ਬਿਲਕੁਲ ਨਾ ਮੰਨੋ। ਮੈਂ ਗਰੰਟੀ ਨਾਲ ਕਹਿ ਸਕਦਾ ਸ਼ਾਇਦ ਆਪਣੇ ਵਿੱਚੋਂ ਕਿਸੇ ਨੇ ਕੋਰਸ ਕੀਤਾ ਵੀ ਹੋਵੇ ਜਾਂ ਹੋ ਸਕਦਾ ਇਨ ਫਿਊਚਰ ਤੁਸੀਂ ਕਰੋ ਵੀ, ਠੀਕ ਹੈ ਨਾ। ਔਰ ਇਹ ਪੇਡ ਦੇ ਨਾਲੋਂ ਬਹੁਤ ਜ਼ਿਆਦਾ ਵਧੀਆ ਹੋਊਗਾ, ਤੁਹਾਡੇ ਵਾਸਤੇ ਬਹੁਤ ਲਾਹੇਵੰਦ ਹੋਊਗਾ, ਠੀਕ ਹੈ। ਅਤੇ ਤਾਂ ਕਰਕੇ ਜੇ ਆਪਾਂ ਇਹ ਮੰਨ ਕੇ ਚੱਲਾਂਗੇ ਕਿ ਚਲੋ ਫ੍ਰੀ 'ਚ ਹੀ ਆ ਨਾ ਕੋਈ ਚੱਕਰ ਨਹੀਂ ਜੇ ਉਹ ਚੀਜ਼ਾਂ ਸਾਨੂੰ ਡੀਮੋਟੀਵੇਟ ਕਰਨਗੀਆਂ, ਕਿਉਂਕਿ ਜੇ ਇੱਕ ਕਲਾਸ ਮਿਸ ਹੋ ਗਈ ਕੱਲ੍ਹ ਨੂੰ ਦੂਜੀ ਵੀ ਹੋਊਗੀ। ਤਾਂ ਕਰਕੇ ਕੀ ਹੈ ਵੱਧ ਤੋਂ ਵੱਧ ਕੋਸ਼ਿਸ਼ ਕਰੋ ਕਿ ਕਲਾਸ ਦੇ ਨਾਲ ਜੁੜੇ ਰਹੋ। ਅਤੇ ਸੈਕੰਡਲੀ ਜੇ ਬਾਏ ਦਾ ਵੇ ਸਾਡੀ ਜਿਹੜੀ ਕਲਾਸ ਹੈ ਮਿਸ ਵੀ ਹੁੰਦੀ ਹੈ ਤਾਂ ਜਿਵੇਂ ਤੁਹਾਨੂੰ ਦੱਸਿਆ ਕਿ ਆਪਣੀ ਵੀਡੀਓ ਹੈ ਜਿਹੜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਅਤੇ ਉਹ ਵੀਡੀਓ ਦੇਖ ਕੇ ਉਹਦੇ ਅਕੋਰਡਿੰਗ ਜੇ ਕੋਈ ਡਾਊਟ ਰਹਿੰਦਾ ਤਾਂ ਨੈਕਸਟ ਡੇ ਸਭ ਤੋਂ ਪਹਿਲਾਂ ਆਪਾਂ ਡਾਊਟ ਸੈਸ਼ਨ ਰੱਖਾਂਗੇ, ਉਹਦੇ ਵਿੱਚ ਆਪਣੇ ਜਿੰਨੇ ਵੀ ਡਾਊਟ ਨੇ ਉਹ ਡਾਊਟ ਕਲੀਅਰ ਕਰੋ, ਠੀਕ ਹੈ। ਅਤੇ ਨਾਲ ਜਿਹੜਾ ਮੈਂ ਤੁਹਾਨੂੰ ਲਿੰਕ ਸ਼ੇਅਰ ਕਰੂੰਗਾ ਆਪਣੇ ਚੈਨਲ ਦਾ ਜਿਹਦੇ ਵਿੱਚ ਆਪਾਂ ਵੀਡੀਓ ਪਾਵਾਂਗੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਅੱਗੇ ਲਾਈਕ ਅਤੇ ਸ਼ੇਅਰ ਕਰ ਦਿਓ, ਠੀਕ ਹੈ। ਅਤੇ ਹੁਣ ਆਪਾਂ ਐਂਡ ਕਰਨ ਲੱਗੇ ਹਾਂ ਜੀ ਕਲਾਸ ਦਾ ਅੱਜ। ਅਤੇ ਸੋ ਕਿਸੇ ਨੂੰ ਕੋਈ ਕੁਐਰੀ ਹੋਵੇ ਫਿਰ ਆਪਾਂ ਆਫਲਾਈਨ ਕਲਾਸ ਵੀ ਲੈ ਸਕਦੇ ਹਾਂ? ਨਹੀਂ, ਆਫਲਾਈਨ ਦਾ ਨੈਕਸਟ ਮੰਥ ਤੋਂ ਸਟਾਰਟ ਕਰਾਂਗੇ ਜੀ। ਠੀਕ ਹੈ, ਮਤਲਬ ਜੇ ਮੈਂ ਹੁਣ ਸੰਗਰੂਰ ਤੋਂ ਆ ਮੈਨੂੰ ਆਫਲਾਈਨ ਵੀ ਲੈਣੀ ਹੁੰਦੀ ਤੇ ਤੁਹਾਡੇ ਕੋਲ ਕੁਐਸਚਨ ਲੈ ਕੇ ਆ ਸਕਦਾ? ਦੇਖੋ ਜੀ ਆਫਲਾਈਨ ਜਿਹੜੀ ਉਹ ਪੇਡ ਹੋਏਗੀ, ਓਕੇ। ਇੱਕ ਤਾਂ ਨੈਕਸਟ ਮੰਥ ਤੋਂ ਹੋਏਗੀ ਅਤੇ ਇੱਕ ਪੇਡ ਹੋਏਗੀ, ਔਰ ਉਹਦਾ ਜਿਹੜਾ ਫੀਸ ਹੈ ਉਹ ਅਜੇ ਕਲੀਅਰ ਕੀਤੀ ਨਹੀਂ। ਅਤੇ ਬਾਕੀ ਮਤਲਬ ਕਿ ਅਜੇ ਮੈਂ ਕੁਝ ਕਹਿ ਨਹੀਂ ਸਕਦਾ ਉਹਦੇ ਬਾਰੇ ਵੀ, ਤੁਹਾਨੂੰ ਕਲੈਰੀਫਾਈ ਨਹੀਂ ਕਰ ਸਕਦਾ ਕਿ ਸਟਾਰਟਿੰਗ ਕਰਨੀ ਹੈ ਜਾਂ ਨਹੀਂ ਕਰਨੀ। ਔਰ ਜੇ ਮੰਨ ਕੇ ਚੱਲੋ ਵੀ ਮੇਰਾ ਇੱਦਾਂ ਔਨਲਾਈਨ ਦੇ ਵਿੱਚ ਸਟੂਡੈਂਟ ਵਧੀਆ ਜੁੜੀ ਗਏ, ਸਪੋਰਟ ਮਿਲਦੀ ਰਹੀ, ਤਾਂ ਮੈਂ ਔਨਲਾਈਨ ਵਾਲਾ ਤਾਂ ਸੋਚੂੰਗਾ ਮੈਂ ਫ੍ਰੀ ਰੱਖੂੰਗਾ ਸ਼ਾਇਦ, ਠੀਕ ਹੈ। ਬਾਕੀ ਜੇ ਸਾਰਿਆਂ ਦੀ ਸਪੋਰਟ ਰਹੀ ਜਿਵੇਂ ਅੱਜ ਵਾਲੀ ਕਲਾਸ ਹੈ ਵਧੀਆ ਰਹੀ ਹੈ ਆਪਣੀ, ਅਤੇ ਕੋਆਪਰੇਟਿਵ ਰਹੀ ਹੈ ਨਾ, ਅਤੇ ਔਰ ਇਹ ਚੀਜ਼ ਜੇ ਮੈਨੂੰ ਇੱਦਾਂ ਹੀ ਮਿਲਦੀ ਰਹੀ ਤਾਂ ਅੱਗੇ ਜਾ ਕੇ ਆਪਾਂ ਇਹ ਚੀਜ਼ ਨੂੰ ਇੱਦਾਂ ਹੀ ਕੰਟੀਨਿਊ ਰੱਖਾਂਗੇ, ਔਰ ਹੋ ਸਕਦਾ ਮੈਂ ਆਫਲਾਈਨ ਨਾ ਹੀ ਕਰਾਂ। ਹਾਂ ਬਾਕੀ ਕੋਈ ਗੱਲ ਨਹੀਂ, ਜੇ ਕਿਸੇ ਨੇ ਕੁਝ ਕਰਨਾ ਹੁੰਦਾ ਮਿਲਣਾ ਵੈਸੇ ਆਪਾਂ ਬੇਸਿਕਲੀ ਪੁੱਛ ਸਕਦੇ ਹਾਂ, ਔਰ ਪੇਡ ਵਾਲਾ ਮੈਂ ਰੱਖਣਾ ਹੀ ਕੋਈ ਨਹੀਂ ਫਿਰ ਵੀ। ਅਤੇ ਹੁਣ ਥੋੜ੍ਹਾ ਜਿਹਾ ਮਹੀਨਾ ਘਰ ਦੇ ਕੰਮਾਂ ਕਰਕੇ ਘਰੇ ਸੀ ਮੈਂ, ਅਤੇ ਉਦੋਂ ਬਾਅਦ ਦੇ ਵਿੱਚ ਨੈਕਸਟ ਮੰਥ ਤੋਂ ਸੰਗਰੂਰ ਸਟਾਰਟ ਕਰ ਦਾਂਗੇ ਆਪਾਂ, ਉਹਦਾ ਵੀ ਕੋਈ ਇਸ਼ੂ ਨਹੀਂ ਆਪਾਂ ਨੂੰ। ਜੇ ਕਿਸੇ ਨੂੰ ਕੋਈ ਪਰਸਨਲੀ ਡਾਊਟ ਹੈ ਮਤਲਬ ਕਿ ਮਿਲ ਕੇ ਆਪਾਂ ਕਹਿ ਦਈਏ ਨਾ, ਕਿਉਂਕਿ ਸਭ ਤੋਂ ਵੱਡੀ ਗੱਲ ਹੁੰਦੀ ਹੈ ਟਰਸਟ ਦੀ। ਅਤੇ ਚਾਹੇ ਆਪਣਾ ਕੋਰਸ ਫ੍ਰੀ ਹੈ ਚਾਹੇ ਪੇਡ ਹੈ, ਜਿੰਨਾ ਚਿਰ ਆਪਾਂ ਹੁਣ ਮੰਨ ਕੇ ਚੱਲੋ ਆਪਣਾ ਤੁਸੀਂ ਕਲਾਸ ਜੁਆਇਨ ਕੀਤੀ ਹੈ ਸਾਰਿਆਂ ਨੇ ਨਾ, ਅਤੇ ਹੋ ਸਕਦਾ ਤੁਹਾਨੂੰ 50% ਮੇਰੇ 'ਤੇ ਟਰਸਟ ਹੋ ਗਿਆ ਹੋਵੇ, 10% ਹੋ ਗਿਆ ਹੋਵੇ, 1%, ਬਟ ਗੱਲ ਕੀ ਹੈ ਜਦੋਂ ਆਪਾਂ ਕਿਸੇ ਦੇ ਟੱਚ 'ਚ ਆਉਂਦੇ ਹਾਂ ਥੋੜ੍ਹਾ ਥੋੜ੍ਹਾ ਟਰਸਟ ਗੇਨ ਹੋਣ ਲੱਗ ਜਾਂਦਾ ਨਾ। ਔਰ ਸਟਾਰਟਿੰਗ ਦੇ ਵਿੱਚ ਕੀ ਸੀ, ਦੇਖੋ ਹੁਣ ਆਪਣੀ ਜਿਹੜੀ ਜਿਵੇਂ ਤੁਹਾਨੂੰ ਪਤਾ ਹੈ ਕਿ ਕਲਾਸ ਫ੍ਰੀ ਹੈ ਨਾ, ਔਰ ਫ੍ਰੀ ਰਹਿਣ ਵਾਲੀ ਨੇ ਅੱਗੇ ਵੀ, ਔਰ ਫ੍ਰੀ ਵੀ ਜੁਆਇਨ ਕਰਨ ਤੋਂ ਡਰਦੇ ਨੇ ਲੋਕ, ਪਤਾ ਨਹੀਂ ਕਿਉਂ, ਠੀਕ ਹੈ। ਉਹਨਾਂ ਨੂੰ ਇਹ ਹੁੰਦਾ ਵੀ ਪਤਾ ਨਹੀਂ ਜੇ ਮੈਂ ਗਰੁੱਪ ਫੋਲੋ ਕਰ ਲਿਆ ਵੀ ਉਹਦੇ ਵਿੱਚੋਂ ਪਤਾ ਨਹੀਂ ਕੀ ਸਾਡੇ ਨਾਲ ਫਰੋਡ ਨਾ ਹੋ ਜਾਏ, ਐ ਨਾ ਹੋ ਜਾਏ, ਐ ਨਾ ਹੋ ਜਾਏ ਨਾ। ਅਤੇ ਉਹ ਚੀਜ਼ਾਂ ਦਾ ਮੈਨੂੰ ਕਿਤੇ ਨਾ ਕਿਤੇ ਮੈਨੂੰ ਇਹ ਹੈ ਵੀ ਲੋਕਾਂ ਨੂੰ ਮੇਰੇ 'ਤੇ ਵਿਸ਼ਵਾਸ ਬਣੇ, ਬਸ ਗੱਲ ਇੰਨੀ ਕੁ ਹੈ ਮੇਰੀ, ਇਹੀ ਮੇਰਾ ਮਕਸਦ ਹੈ ਮੇਨ, ਕਿ ਲੋਕਾਂ ਨੂੰ ਵੱਧ ਤੋਂ ਵੱਧ ਪੈਸੇ ਖਰਾਬ ਨਾ ਹੋਣ, ਵਧੀਆ ਸਿੱਖਣ, ਠੀਕ ਹੈ। ਅਤੇ ਬਾਕੀ ਚਲੋ ਉਹ ਜਿਵੇਂ ਅਗਲੇ ਦੀ ਮਰਜ਼ੀ, ਆਪਾਂ ਕਿਸੇ ਨੂੰ ਕੁਛ ਕਰ ਨਹੀਂ ਸਕਦੇ। ਤਾਂ ਕਰਕੇ ਮੈਂ ਤੁਹਾਡੇ ਤੋਂ ਬਾਰ-ਬਾਰ ਪੁੱਛ ਰਿਹਾ ਵੀ ਕੁਛ ਨਹੀਂ ਕਲੀਅਰ ਹੁੰਦਾ ਤਾਂ ਇਹ ਨਾ ਸੋਚੋ ਕਿ ਫ੍ਰੀ ਹੈ, ਬੇਝਿਜਕ ਹੋ ਕੇ ਪੁੱਛੋ, ਮੈਂ ਤੁਹਾਡੇ ਵਾਸਤੇ ਰੈਡੀ ਹਾਂ। ਬਾਕੀ ਇੱਕ ਗੱਲ ਹੋਰ ਵੀ ਹੈ, ਜੇ ਕਈ ਵਾਰ ਆਪਣੇ ਮਾਈਂਡ ਦੇ ਵਿੱਚ ਵੈਸੇ ਵੀ ਡਾਊਟ ਆ ਜਾਂਦਾ ਨਾ, ਤਾਂ ਤੁਹਾਡੇ ਕੋਲ ਸਾਰਿਆਂ ਕੋਲ ਨੰਬਰ ਹੈ ਮੇਰਾ, ਉਸ ਨੰਬਰ ਦੇ ਉੱਪਰ ਤੁਸੀਂ ਆਪਣਾ ਮੈਨੂੰ ਮੈਸੇਜ ਵਗੈਰਾ ਕਰ ਦਿਆ ਕਰੋ, ਅਤੇ ਨੈਕਸਟ ਡੇ ਆਪਾਂ ਉਹਨਾਂ ਨੂੰ ਕਲੀਅਰ ਕਰਿਆ ਕਰਾਂਗੇ ਜਿਹੜੇ ਤੁਹਾਡੇ ਡਾਊਟ ਨੇ, ਠੀਕ ਹੈ ਨਾ। ਅਤੇ ਚਲੋ ਓਕੇ ਜੀ ਫਿਰ ਹੁਣ ਸਾਰਿਆਂ ਵਾਸਤੇ, ਚਲੋ ਬਾਕੀ ਮਿਲਦੇ ਹਾਂ ਜੀ, ਥੈਂਕ ਯੂ।